वेरी गुड इवनिंग टू ऑल ऑफ यू। फेसबुक लाइव सैशन च सारयां दा निघा स्वागत। वादे मुताबक मंडे लाइव सैशन दा जो तुहाडे नाल प्रोमिस किया जाता वो अज नभाउण दे लई फिर तुहाडे नाल हाजिर आ तुहाडा अपना सुखचैन राही। जनरल डिस्कशनस लैके अज किसी पर्टिकुलर टॉपिक नूं नहीं चूण की कोशिश की जाएगी। अज जनरल क्वायरीज लईयां जाणगीआं एंड नाल दी नाल थोड़ा चिर गल की जाएगी यूके स्टूडेंट वीज़ा दे चल रहे करंट सनैरी नूं लैके। सो यूके दी हवावां फिर थोड़ी जी तेजी फड़ रही ने, एडवरटिजमेंट दे विच फिर होर्डिंग्स दे विच फेसबुक ते हैं जोरां शोरां नाल बैनरां ते स्टडी इन यूके विदाउट आइल्स फीस आफ्टर वीज़ा गैप असैप्टेबल 10 ईयर गैप असैप्टेबल इहो जिहियां एडवरटिजमेंट देखण नूं मिल रही ने। तो जिहड़ियां कुछ ना कुछ चंगियां भी ने किसी हद तक नुकसान भी पहुँचाउणगियां पंजाब दे उन्हां विद्यार्थियों जो यूके जाके सैटल होना चाहुंदे ने। सो 2009 तो 2012 तक का जिहड़ा वाकया बीतिया पंजाब दे बच्चों नाल होया, कॉलेज बंद होए, रातों रात ब्लैकलिस्ट होए, हज़ारा की तादाद में बच्चों नूं उत्थों वापस आना पिया, वो दोबारा हिस्टरी रिपीट ना होवे, उत्तों बचण लई कुछ एक जिहड़ियां गल्लां कुछ एक सावधानियां जो वरतनियां चाहीदियां उहदे बारे अज इस लाइव सैशन दस्सांगा कि यूके विदाउट आल्स पढ़न जाना चाहुंदे हो जियो जम जम जाओ कोई समस्या नहीं, बट किन्ना गल्लां दा ख्याल रख के जाना, डूज एंड डोंट्स मैं अपने फेसबुक लाइव सैशन च समझा देने। बाकी रब ने बुद्धि दिमाग तुहानू आप नूं बख्शिया, उहदे मुताबिक जिन्नी क रब ने समझ दित्ती होएगी उहदे मुताबिक अपना दिमाग चला के देख लिओ। जनरल डिस्कशन करांगे किसी भी कंट्री दे स्टूडेंट वीज़ा नूं लैके, किसी भी कंट्री दे टूरिस्ट विजिटर वीज़ा नूं लैके, कैनेडा और आस्ट्रेलिया दी PR नूं लैके, ते जिहड़े दुबई च बैठे ने ट्राला ड्राइवर जां शेफ ने, या इंडिया च जिहड़ी GNM BSc नर्स है 2000 साल का एक्सपीरियंस उहदे कोल है, उन्हां लई PR दीआं की ऑप्शनस ने, उन्हां लई सैटलमेंट दीआं कैनेडा विच की ऑप्शनस ने, जो मेरे मिसी सागा मेरे कैनेडा ऑफिस का मेन जिहड़ी स्पैशलाइजेशन है उहदे बारे डिस्कशन करांगे। बड़ियां इंपोर्टेंट गल्लां अज तुहाडे नाल करांगे, चंगीआं लगण तां शेयर कर दिओ, गल्लां ना चंगीआं लगण तां प्लीज़ हाथ जोड़ के माफ़ी, कोई होर काम कर लिओ, फेसबुक ते टाइम खराब ना करो अपना। यह सैशनस केवल उन्हां लोकां दे लई है जो जिंदगी च सीरीयस स्टैप ते आना चाहते हैं, सीरीयस एक कदम चुकना चाहते हैं अपने फ्यूचर नूं लैके। टाइम पास करन लई वेलियां मारन लई फेसबुक का यूज़ ना करो, चंगे परपज़ लई फेसबुक नूं यूज़ करना चाहते हो तो यह लाइव सैशन तुहाडे लई है। अगर अपने भविख नूं एक चंगे मुकाम ते लैके जाना चाहते हो तो यह लाइव सैशन तुहाडे लई है। अगर एक बार दो बार या तीन बार किसी कंट्री तो किसी कंसल्टेंट की गल्लां चाह के दावे चाह के रिफ्यूज़ हो चुके हो तो यह लाइव सैशन तुहाडे लई है। अपने माँ प्यो की मेहनत की खून पसीने की कमाई अगर तुम फर्जी दावे चाह के खराब कर चुके हो तो भी यह लाइव सैशन तुहाडे लई है। अगर किसी कंट्री पढ़न जाना चाहते हो, प्रोफाइल एलिजिबल नहीं हैगी, कोई कंसल्टेंट कह रहा हो जाएगा कोई कंसल्टेंट कहता नहीं होएगा, कन्फ्यूज़ होकर सच की है तो झूठ की है, तो भी यह लाइव सैशन तुहाडे लई है। वर्क परमिट ते जाना चाहते हो कैनेडा अमेरिका वर्गे मुल्कां च, बट सही रस्ता नहीं देखने को मिल रहा क्योंकि किसी कंसल्टेंट कोई कहता मेरे वर्गे कंसल्टेंट कहता वर्क परमिट हैगा, दूजा कहता नहीं हैगा, अज फिर मैं कहता जी वर्क परमिट नहीं हैगा तो कल नूं कहता हैगा। सो बच्चा कन्फ्यूज है कि वर्क परमिट है किन्ना लई है, तो भी यह लाइव सैशन तुहाडे लई है। अपने परिवार नाल पक्के तौर पर इनवैसटमेंट कैटागरी PR ते या पॉइंट बेसिस ते स्किल असैसमेंट के बेसिस ते एक्सप्रेस एंट्री के बेसिस ते प्रोविंशनल नोमीनेशन प्रोग्राम PNP प्रोग्राम के बेसिस ते जाना चाहते हो, या फिर आस्ट्रेलिया सब क्लास 189/190 के PR अपलाई करना चाहते हो परिवार लिए, तो भी यह लाइव सैशन तुहाडे लिए है। सो किसी भी तरह का इंडिया तो बाहरले मुल्कां च जाण दा प्रवास करन दा, चाहे वह पढ़ाई दे वीज़े ते, चाहे वह घूमण फिरन दे वीज़े ते जाके वीज़ा चेंज कराउण दी गल होवे, या फिर वर्क परमिट दी गल होवे, या फिर उत्थे पक्के तौर ते PR लैण दी गल होवे, सारियां गल्लां दा जवाब अज इस लाइव सैशन दित्ता जाएगा। तुसीं वीडियो अपने उन्हां फ्रेंड्स तक शेयर कर दिओ जो कि सच्ची सुची सलाह दी कमी च है या भाल च है, एंड अज तक उन्होंने कोई चंगी सलाह नहीं मिली है, एंड वो एक जैनुअन एक फेयर इनफॉर्मेशन लभण की कोशिश कर रहे जेडे इन्होंने एक भविख का एक चंगा डिसीजन लैन च हेल्प कर सके। सो ये वीडियो ना सारे तमाम हिंदुस्तान पंजाब या हिंदुस्तान तो बाहरले बैठे उन्होंने मुल्कों के लोगों के लिए जेडे अपने भविख में चंगे लैवल पर लैके जाना चाहते हैं एक चंगे करियर काउंसलर की हैल्प के नाल। सो मैं अपने आप में एक इमीग्रेशन कंसल्टेंट या वीज़ा कंसल्टेंट या स्टूडेंट कंसल्टेंट नहीं कहाना पसंद करता, एक करियर काउंसलर होना पसंद करता क्योंकि मैं खुद 13-14 साल तो इस तजर्बे इस स्ट्रगल इस फील्ड अप्स एंड डाउन देखे ने,
ਬਥੇਰੇ ਵੀਜ਼ੇ ਲਵਾਏ, ਬਥੇਰੇ ਰਿਫਿਊਜ਼ਲਾਂ ਲਵਾਈਆਂ, ਬਥੇਰਾ ਕੁਛ ਚੰਗਾ ਮਾੜਾ ਸਮਾਂ ਇਸ ਇੰਡਸਟਰੀ 'ਚ ਵੇਖਿਆ, ਯੂਕੇ ਵਿਦਾਊਟ ਟਾਇਲਸ ਤੋਂ ਲੈ ਕੇ ਨਿਊਜ਼ੀਲੈਂਡ ਵਿਦਾਊਟ ਟਾਇਲਸ ਤੱਕ, ਅਤੇ ਆਸਟ੍ਰੇਲੀਆ ਜਾਲੀ ਕੰਟਰੈਕਟ ਮੈਰਿਜਾਂ ਦਾ ਕੇਸ, ਉਸ ਤੋਂ ਬਾਅਦ ਕੈਨੇਡਾ 5.5 ਵਾਲਾ ਅਤੇ ਵਿਦਾਊਟ ਟਾਇਲਸ ਵਾਲਾ ਦੌਰ, ਸੋ ਸਾਰੇ ਦੌਰ ਵੇਖ ਚੁੱਕੇ ਹਾਂ। ਯੂਕੇ 'ਚ WHM ਵਰਕਿੰਗ ਹੋਲੀਡੇ ਮੇਕਰ ਤੱਕ ਦਾ ਸਮਾਂ, SPP ਦੇ ਬਣਨ ਤੋਂ ਲੈ ਕੇ ਖਤਮ ਹੋਣ ਤੱਕ, SDS ਦੇ ਸ਼ੁਰੂ ਹੋਣ ਤੱਕ ਸਾਰਾ ਲੰਬਾ ਸਮਾਂ 13-13.5 ਸਾਲ ਇਸ ਇੰਡਸਟਰੀ ਲੰਘਾਈ ਹੈ। ਸੋ ਅੱਜ ਤਜਰਬਾ ਇੰਨਾ ਕੁ ਹੋ ਚੁੱਕਾ ਹੈ ਕਿ ਸ਼ਾਇਦ ਕਿਸੇ, ਚਲੋ ਸਾਰਿਆਂ ਦੀ ਤਰੀਕ ਕਿ ਕਿਸੇ ਇੱਕ ਬੰਦੇ ਦੀ ਜ਼ਿੰਦਗੀ ਚੰਗਾ ਸਲਾਹ ਉਹਨੂੰ ਦੇ ਸਕਾਂ, ਇੱਕ ਚੰਗਾ ਡਿਸੀਜ਼ਨ, ਇੱਕ ਚੰਗਾ ਉਹਨੂੰ ਮਸ਼ਵਰਾ ਦੇ ਸਕਾਂ, ਕਾਉਂਸਲਿੰਗ ਕਰ ਸਕਾਂ, ਤਾਂ ਆਈ ਫੀਲ ਵੈਰੀ ਓਨਰਡ। ਮੈਂ ਬੜਾ ਇੱਕ ਮਾਣ ਮਹਿਸੂਸ ਕਰਾਂਗਾ ਆਪਣੇ ਆਪ 'ਤੇ ਕਿ ਮੈਂ ਚੰਗਾ ਕੰਮ ਕਰ ਲਿਆ ਇਸ ਇੰਡਸਟਰੀ 'ਚ ਆ ਕੇ। ਠੀਕ ਆ, ਬ੍ਰੈਡ ਐਂਡ ਬਟਰ ਸਾਰਿਆਂ ਦਾ ਹੈ, ਪੈਸਾ ਕਮਾਉਣਾ ਸਾਰਿਆਂ ਦਾ ਮਕਸਦ ਆ, ਮੇਰਾ ਵੀ ਹੈ, ਮੇਰਾ ਵੀ ਪਰਿਵਾਰ ਆ, ਮੇਰੇ ਵੀ ਪਰਿਵਾਰ ਦੇ ਨਾਲ ਇੱਥੇ ਅੱਜ RS ਗੋਬਲ ਦੇ ਨਾਲ ਘੱਟੋ ਘੱਟ 100 ਬੰਦਿਆਂ ਦੀ ਟੀਮ ਹੈ, ਸਾਰੀਆਂ ਬ੍ਰਾਂਚਾਂ 'ਚ ਮਿਲਾ ਕੇ, ਤਾਂ 100 ਬੰਦਿਆਂ ਦੀ 100 ਟੀਮ ਮੈਂਬਰਾਂ ਦਾ ਘਰ ਪੈਸੇ ਨਾਲ ਹੀ ਚੱਲਣਾ, ਤਨਖਾਹਾਂ ਨਾਲ ਹੀ ਚੱਲਣਾ, ਖਰਚੇ ਜਿਹੜੇ ਸਭ ਪੈਸੇ ਨਾਲ ਹੀ ਪੂਰੇ ਹੋਣਗੇ, ਬਟ ਮਕਸਦ ਹਮੇਸ਼ਾ ਪੈਸੇ ਕਮਾਉਣਾ ਘੱਟ ਅਤੇ ਬੱਚੇ ਦੀ ਜ਼ਿੰਦਗੀ ਬਣਾਉਣਾ ਬਹੁਤਾ ਰਿਹਾ। ਕਿਉਂਕਿ ਇੱਕ ਗੱਲ ਮੈਨੂੰ ਕਿਸੇ ਸਿਆਣੇ ਨੇ ਸਮਝਾਈ ਸੀ ਕਿ ਪੈਸੇ ਤਾਂ ਹਰ ਕੋਈ ਕਮਾ ਲੈਂਦਾ, ਬਟ ਬੰਦੇ ਨਹੀਂ ਕਮਾ ਸਕਦਾ ਹਰ ਕੋਈ, ਬੰਦੇ ਕਮਾਉਂਗੇ ਤਾਂ ਪੈਸੇ ਆਪਣੇ ਪਾ ਦੇਣਗੇ। ਸੋ ਉਸ ਤੋਂ ਬਾਅਦ ਮੇਰਾ ਅਤੇ ਮੇਰੀ ਟੀਮ ਦੇ ਇੱਕੋ ਮਕਸਦ ਰਿਹਾ, ਬੰਦੇ ਕਮਾਓ, ਬੰਦੇ ਕਮਾਓ ਤੋਂ ਮੇਰਾ ਭਾਵ ਕਿ ਇੱਕ ਜਿਹੜਾ ਕਲਾਇੰਟ ਤੁਹਾਡੇ ਕੋਲ ਚੱਲ ਕੇ ਆ ਗਿਆ ਨਾ, ਉਹਦੇ ਕੋਲ ਇੰਨੀ ਕੁ ਸੋਭਾ ਕਮਾ ਲਓ, ਉਹਦੇ ਕੋਲ ਇੰਨੇ ਕੁ ਰੈਫਰੈਂਸ ਕਮਾ ਲਓ ਕਿ ਇੱਕ ਬੰਦਾ ਤੁਹਾਨੂੰ 20-25 ਕਲਾਇੰਟਸ ਹੋਰ ਰੈਫਰੈਂਸ ਤੁਹਾਨੂੰ ਦੇ ਜਾਂਦਾ। ਸੋ ਅੱਜ ਜਿਹੜੀਆਂ TV 'ਚ ਮੇਰੀਆਂ ਮਸ਼ਹੂਰੀਆਂ ਚੱਲਦੀਆਂ ਜਾਂ TV ਸ਼ੋਅ ਚੱਲਦੇ ਨੇ, ਫੇਸਬੁੱਕ 'ਤੇ ਯੂਟਿਊਬ 'ਤੇ ਰੋਲਾ ਪਾਉਂਦੇ ਦੇਖਦੇ ਹੋ, ਇਹ ਤੋਂ ਕਲਾਇੰਟਸ ਨਹੀਂ ਹੁੰਦੇ, ਕਲਾਇੰਟਸ ਹੁੰਦੇ ਆ ਚੰਗੀ ਦਿੱਤੀ ਹੋਈ ਸਰਵਿਸ ਤੋਂ। ਅੱਜ ਇੱਕ ਕਿਸੇ ਕੰਸਲਟੈਂਟ ਨੇ ਕਿਸੇ ਬੱਚੇ ਦਾ ਕੈਨੇਡਾ ਵੀਜ਼ਾ ਲਵਾ ਦਿੱਤਾ, ਬਟ ਵੀਜ਼ਾ ਲਵਾਉਣ ਵਿੱਚ ਨੱਕ ਨਾਲ ਲਕੀਰਾਂ ਨਿਕਲਦੀਆਂ ਬੱਚੇ ਦੀਆਂ, ਉਹਦੇ ਮਾਂ ਪਿਓ ਦੀਆਂ। ਆਫ ਲੈਟਰ ਆਈ 2 ਮਹੀਨਿਆਂ ਬਾਅਦ, GIC ਖੁੱਲਿਆ ਜਾ ਕੇ 1.5 ਮਹੀਨੇ ਬਾਅਦ, ਬੈਚ ਬੱਚੇ ਦਾ ਨਿਕਲ ਗਿਆ, ਡੈਫਰ ਹੋ ਕੇ ਅਗਲੇ ਬੈਚ ਪਾਉਣਾ ਪੈ ਗਿਆ, 1.5 ਸਾਲ ਲੱਗ ਗਿਆ ਬੱਚੇ ਨੂੰ ਵੀਜ਼ੇ ਆਉਂਦਿਆਂ, ਜਾਂ ਚਲੋ 7-8 ਮਹੀਨੇ ਵੀ ਲੱਗ ਗਏ, ਬੱਚਾ ਕਹੂਗਾ ਵੀਜ਼ਾ ਤਾਂ ਮੈਨੂੰ ਉਸ ਬੰਦੇ ਨੇ ਲਵਾ ਦਿੱਤਾ ਬਟ ਨੱਕ ਨਾਲ ਕੀ ਨਾ ਕਢਾਤੀਆਂ, ਤੁਸੀਂ ਰੈਫਰੈਂਸ ਨਹੀਂ ਕਮਾ ਪਾਓਗੇ, ਤੁਸੀਂ ਉਸ ਬੱਚੇ ਦੀ ਗੁੱਡਵਿਲ, ਉਸ ਬੱਚੇ ਕੋਲ ਹੋਰ ਨਵੇਂ ਜਿਹੜੇ ਕੇਸ ਤੁਹਾਨੂੰ ਆਉਣੇ ਸੀ, ਨਵੇਂ ਉਹਨੇ ਬੱਚੇ ਸਟੂਡੈਂਟਸ ਤੁਹਾਨੂੰ ਰੈਫਰ ਕਰਨੇ ਸੀ, ਨਹੀਂ ਕਮਾ ਪਾਓਗੇ। ਸਰਵਿਸ ਇੰਡਸਟਰੀ 'ਚ ਕੰਮ ਕਰ ਰਹੇ ਹਾਂ, ਸੋ ਸਰਵਿਸ ਚੰਗੀ ਦਿਓਗੇ ਤਾਂ ਅੱਗੇ ਬਿਜ਼ਨਸ ਚੱਲਣਾ, ਅੱਗੇ ਕੰਮ ਚੱਲਣਾ, ਨਹੀਂ ਤਾਂ ਨਹੀਂ। ਸੋ ਸਿਰਫ ਵੀਜ਼ੇ ਲਵਾਉਣਾ ਹੀ ਕਾਫੀ ਨਹੀਂ ਹੈ, ਸੋ ਵੀਜ਼ੇ ਲਵਾਉਣ ਤੋਂ ਪਹਿਲਾਂ ਤੋਂ ਲੈ ਕੇ ਵੀਜ਼ੇ ਲਵਾਉਣ ਤੋਂ ਬਾਅਦ ਤੱਕ ਚੰਗੀ ਸਰਵਿਸ ਦੇਣਾ, ਮੇਰੇ ਖਿਆਲ ਨਾਲ ਕਿ ਚੰਗੇ ਇਮੀਗ੍ਰੇਸ਼ਨ ਕੰਸਲਟੈਂਟ ਜਾਂ ਚੰਗੀ ਇਮੀਗ੍ਰੇਸ਼ਨ ਕੰਪਨੀ ਦਾ ਇੱਕ ਨੈਤਿਕ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ। RS ਗਲੋਬਲ ਇਮੀਗ੍ਰੇਸ਼ਨ ਦਾ ਕਦੇ ਵੀ ਇਹ ਮਕਸਦ ਨਹੀਂ ਰਿਹਾ ਕਿ ਬੱਚਾ ਆ ਗਿਆ, 10-20 ਹਜ਼ਾਰ ਦੀ ਪਰਚੀ ਕੱਟੋ ਅਤੇ ਵੀਜ਼ਾ ਲੱਗ ਗਿਆ, ਸਤਿ ਸ਼੍ਰੀ ਅਕਾਲ, ਤੂੰ ਆਪਣੇ ਘਰ, ਮੈਂ ਆਪਣੇ ਘਰ। ਸਾਡਾ ਮਕਸਦ ਇਹ ਰਿਹਾ ਹਰ ਇੱਕ ਬੱਚੇ ਨੂੰ ਹਰ ਇੱਕ ਕੰਟਰੀ ਵਿੱਚ ਪੋਸਟ ਲੈਂਡਿੰਗ ਸਰਵਿਸ ਨਾਲ ਦਿੱਤੀਆਂ ਜਾਣ, ਔਰ ਉਸੇ ਮਕਸਦ ਨੂੰ ਪੂਰਾ ਕਰਨ ਦੇ ਲੜੀ ਤਹਿਤ ਹੀ ਅੱਜ ਆਸਟ੍ਰੇਲੀਆ ਦੇ ਮੈਲਬਰਨ ਦੇ ਵਿੱਚ ਦਫ਼ਤਰ ਖੋਲ੍ਹਿਆ ਗਿਆ, ਕੈਨੇਡਾ ਦੇ ਮਿਸੀਸਾਗਾ ਦੇ ਵਿੱਚ ਦਫ਼ਤਰ ਖੋਲ੍ਹਿਆ ਗਿਆ, ਤਾਂ ਕਿ ਜਿੱਥੇ ਵੀ ਬੱਚਾ ਭੇਜੀਏ ਉੱਥੇ ਹਰ ਇੱਕ ਬੱਚੇ ਨੂੰ ਉੱਥੇ ਦੀ ਪੋਸਟ ਲੈਂਡਿੰਗ ਸਰਵਿਸ ਨਾਲ ਜ਼ਰੂਰ ਮਿਲੇ। ਸੋ ਬੱਚੇ ਨੂੰ ਸਿਰਫ ਵੀਜ਼ਾ ਲਵਾਉਣ ਤੱਕ ਹੀ ਨਹੀਂ, ਬੱਚੇ ਦੀ PR ਤੱਕ ਦੀ ਬਾਂਹ ਫੜੀ ਜਾਂਦੀ ਹੈ। ਅੱਜ ਹੀ ਮੇਰੇ ਦਫ਼ਤਰ ਇੱਕ ਕਲਾਇੰਟ ਆਇਆ ਸੀ, ਲੜਕੀ, ਮੈਂ ਨਾਮ ਨਹੀਂ ਦੱਸਾਂਗਾ ਉਹਦਾ, ਜੇ ਉਹਨੇ ਵੀਡੀਓ ਦੇਖੀ ਤਾਂ ਵਿਚਾਰੀ ਪਰੇਸ਼ਾਨ ਹੋਏਗੀ, ਉਹਦਾ ਵੀਜ਼ਾ ਸਾਡੇ ਕੋਲੋਂ ਆਸਟ੍ਰੇਲੀਆ ਦਾ ਰਿਫਿਊਜ਼ ਹੋਇਆ, ਅਤੇ ਉਹਦੇ ਮਾਪੇ ਕਹਿੰਦੇ ਕੋਈ ਗੱਲ ਨਹੀਂ, ਆਸਟ੍ਰੇਲੀਆ ਰਿਫਿਊਜ਼ ਹੋ ਗਿਆ, ਸਾਡੀ ਕਿਸਮਤ ਸੀ। ਹੁਣ ਦੱਸੋ ਬੱਚਾ ਕਿੱਥੇ ਕਰ ਸਕਦਾ, 2-5 2-6 ਸੀ, ਮੈਂ ਕਿਹਾ ਬੇਟਾ ਸਾਡੇ ਕੋਲ ਆਇਲਟਸ ਕਰੋ, ਪੈਸਾ ਕੋਈ ਨਹੀਂ ਲਊਗਾ, ਫ੍ਰੀ 'ਚ ਆਇਲਟਸ ਪੜੋ, ਮਹੀਨਾ ਪੜੋ, 2 ਮਹੀਨੇ ਪੜੋ, 6C 'ਚ ਆ ਕੇ ਕੈਨੇਡਾ ਭੇਜ ਦਾਂਗਾ। ਕਹਿੰਦੇ ਕੋਈ ਗੱਲ ਨਹੀਂ, ਬੇਟੀ ਤੁਹਾਡੀ ਹੈ, ਤੁਹਾਡੇ ਕੋਲ ਆਹ ਸੋਚ ਕੇ ਆਏ ਸੀ ਵੀਜ਼ਾ ਲੈਣਾ, ਕੋਈ ਗੱਲ ਨਹੀਂ, ਨਹੀਂ ਲੱਗਾ ਆਸਟ੍ਰੇਲੀਆ ਕੈਨੇਡਾ ਸੀ, ਉਹ ਬੱਚੇ ਨੂੰ ਆਇਲਟਸ ਕਰਾਵਾਂਗੇ, ਮਹੀਨੇ ਬਾਅਦ 2 ਮਹੀਨੇ ਬਾਅਦ 6 ਬੈਂਡੀ 'ਚ ਲੈ ਕੇ ਵੀਜ਼ਾ ਲਵਾ ਕੇ ਦੇਵਾਂਗੇ। ਇੱਕੋ ਵਾਅਦਾ ਸਾਰੇ ਬੱਚਿਆਂ ਨਾਲ ਹੁੰਦਾ, ਮੈਂ ਕੋਈ ਵੀਜ਼ਾ ਅਫਸਰ ਨਹੀਂ ਹੈਗਾ, ਮੈਂ ਵੀਜ਼ਾ ਲਵਾ ਕੇ ਨਹੀਂ ਦਿੰਦਾ, ਮੈਂ ਚੰਗੀ ਸਲਾਹ ਦਿੰਦਾ, ਮੇਰੀ ਚੰਗੀ ਸਲਾਹ ਨਾਲ ਵੀਜ਼ਾ ਮਿਲਦਾ, ਜੇ ਨਹੀਂ ਵੀ ਮਿਲਿਆ ਵੀਜ਼ਾ ਤਾਂ ਬਾਂਹ ਫਿਰ ਵੀ ਨਹੀਂ ਛੱਡਦਾ, ਅਨਟਿਲ ਅਨਲੈਸ ਤੁਹਾਨੂੰ ਕਿਸੇ ਕੰਟਰੀ 'ਚ ਭੇਜ ਕੇ ਨਾ ਛੱਡਾਂ। ਮੇਰੇ ਕੋਲ ਵੀ ਆਸਟ੍ਰੇਲੀਆ ਵੀਜ਼ੇ ਰਿਫਿਊਜ਼ ਹੁੰਦੇ ਨੇ, ਮੇਰੇ ਤੋਂ ਵੀ ਕੈਨੇਡਾ ਵੀਜ਼ੇ ਨੌਨ SDS ਕੈਟਾਗਰੀ 'ਚ ਰਿਫਿਊਜ਼ ਹੁੰਦੇ ਨੇ, ਮੈਂ ਵੀ ਕੋਈ ਵੀਜ਼ਾ ਆਫਿਸਰ ਨਹੀਂ ਹਾਂ, ਮੇਰੀ ਵੀ ਕੋਈ ਭੂਆ ਜਾਂ ਮੇਰਾ ਮਾਮਾ ਮੈਸੇਜ ਨਹੀਂ ਲੱਗਾ, ਜਾਂ ਮੇਰੀ ਕੋਈ ਸੈਟਿੰਗ ਨਹੀਂ ਹੈਗੀ ਮੈਸੇਜ ਕਿ ਮੈਂ ਵੀਜ਼ੇ, ਮੇਰੇ 100 ਕੇਸ ਲਾਇਆ ਅਤੇ 100 ਦੇ 100 ਵੀਜ਼ੇ ਲੱਗਣੇ ਆ। ਅੱਜ ਇਸ ਇੰਡਸਟਰੀ 'ਚ ਜੇ ਕੋਈ ਕੰਸਲਟੈਂਟ ਇਹ ਦਾਅਵਾ ਕਰ ਰਿਹਾ ਜੀ ਅੱਜ ਤੱਕ ਮੇਰਾ ਕਦੀ ਵੀਜ਼ਾ ਰਿਫਿਊਜ਼ ਨਹੀਂ ਹੋਇਆ, ਇਟ ਮੀਨਜ਼ ਉਸ ਬੰਦੇ ਤੋਂ ਵੱਡਾ ਝੂਠਾ ਬੰਦਾ ਦੁਨੀਆ 'ਤੇ ਕੋਈ ਹੈਗਾ। ਹਮੇਸ਼ਾ ਉਹੀ ਇਨਸਾਨ ਹਾਰਦਾ ਜੋ ਮੈਦਾਨ 'ਚ ਖੇਡਣ ਜਾਂਦਾ, ਅਤੇ ਜਿਹੜਾ ਬੰਦਾ ਮੈਦਾਨ 'ਚ ਖੇਡਣ ਜਾਂਦਾ ਹਰ ਵਾਰ ਜਿੱਤ ਕੇ ਆਉਂਦਾ, ਕਦੀ ਇਹ ਪੋਸੀਬਲ ਸੰਭਵ ਨਹੀਂ ਹੈਗਾ। ਹਰ ਵਾਰ ਸਚਿਨ ਸੈਂਚਰੀ ਨਹੀਂ ਮਾਰਦਾ, ਹਰ ਵਾਰ ਇੰਡੀਆ ਮਤਲਬ ਨਹੀਂ ਜਿੱਤਦਾ, ਹਰ ਵਾਰ ਕਈ ਵਾਰ ਬੰਦਾ ਜੋ ਖੇਡਣ ਜਾਂਦਾ ਹਾਰਦਾ ਵੀ ਹੈ, ਜਿੱਤਦਾ ਵੀ ਹੈ। ਸੋ ਜੇ ਬੰਦਾ ਕਹੇ ਜੀ ਮੈਂ ਕਦੀ ਵੀਜ਼ਾ ਰਿਫਿਊਜ਼ ਨਹੀਂ ਹੋਇਆ ਮੇਰੇ ਕੋਲੋਂ ਕਦੀ, ਤਾਂ ਇਟ ਮੀਨਜ਼ ਉਹ ਤੋਂ ਵੱਡਾ ਝੂਠਾ ਬੰਦਾ ਦੁਨੀਆ 'ਤੇ ਨਹੀਂ ਹੈਗਾ ਕੋਈ। ਸੋ ਪਰ ਇੱਕ ਸਿਆਣਾ ਕੰਸਲਟੈਂਟ ਹੋਊਗਾ ਜੋ ਇੱਕ ਇੱਕ ਰਿਫਿਊਜ਼ਲ ਤੋਂ ਕੁਛ ਲਰਨ ਕਰਦਾ, ਕੁਛ ਸਿੱਖਦਾ। ਜਦੋਂ ਨਵਾਂ ਨਵਾਂ ਕੰਮ ਅਸੀਂ ਵੀ 2006 'ਚ ਸ਼ੁਰੂ ਕੀਤਾ ਸੀ, ਤਾਂ ਸਾਡੇ ਵੀ ਵੀਜ਼ੇ ਰਿਫਿਊਜ਼ ਹੁੰਦੇ ਸੀ, ਉਦੋਂ ਤਜਰਬਾ ਘੱਟ ਸੀ, ਟੀਮ ਅਨਟ੍ਰੇਨਡ ਸੀਗੀ, ਮੈਂ ਵੀ ਅਨਟ੍ਰੇਨਡ ਸੀਗਾ। ਸੋ ਜਦੋਂ ਹੌਲੀ ਹੌਲੀ 2 4
12 13 ਸਾਲ ਤੋਂ ਇਸ ਮੁਕਾਮ ਤੇ ਪਹੁੰਚ ਗਏ ਆ ਕਿ ਅੱਜ ਜੇ ਮੇਰੇ ਦਫ਼ਤਰ 'ਚ 10 ਕੇਸ ਆ ਰਹੇ 10 ਨਵੀਆਂ ਐਪਲੀਕੇਸ਼ਨਸ ਆ ਰਹੀਆਂ ਉਹਨਾਂ 'ਚੋਂ 7 ਐਪਲੀਕੇਸ਼ਨਸ ਰਿਫਿਊਜ਼ ਹੋਏ ਬੱਚਿਆਂ ਦੀ ਆਉਂਦੀਆਂ ਪੜ੍ਹਾਈ 'ਚ ਗੈਪ ਵਾਲੇ ਬੱਚਿਆਂ ਦੀ ਆਉਂਦੀਆਂ ਆਇਲਟਸ ਦੇ ਬੈਂਡ ਘੱਟ ਵਾਲਿਆਂ ਦੀ ਆਉਂਦੀਆਂ ਜਾਂ ਨੰਬਰ ਘੱਟ ਵਾਲਿਆਂ ਦੀ ਆਉਂਦੀਆਂ ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਆਰ ਐਸ ਗੋਬਲ ਕੋਲ ਇਸ ਚੀਜ਼ ਦੀ ਐਕਸਪਰਟਾਈਜ਼ ਮੁਹਾਰਤ ਹੈਗੀ ਹੈ ਕਿ 20 ਕੇਸ ਨੂੰ ਵੀ ਕਿਵੇਂ ਜਾਣ ਪਾ ਕੇ ਉਹਨੂੰ ਜਿੰਦਾ ਕਰਨਾ ਉਹਨੂੰ ਵੀਜ਼ਾ ਲਵਾ ਕੇ ਦੇਣਾ ਮੇਰਾ ਅਤੇ ਮੇਰੀ ਜਿਹੜੀ ਡੈਡੀਕੇਸ਼ਨ ਟੀਮ ਐਡਮਿਸ਼ਨ ਟੀਮ ਫਾਈਲਿੰਗ ਟੀਮ ਸਾਰਾ ਕ੍ਰੈਡਿਟ ਉਹਨੂੰ ਜਾਂਦਾ ਜਿਹੜੇ ਲੋਕਾਂ ਨੇ ਸਾਡੇ ਕੋਲੋਂ ਵੀਜ਼ਾ ਲੱਗ ਚੁੱਕੇ ਨੇ ਸਾਡੀ ਇਸ ਗੱਲ ਦੀ ਨਾਲ ਹਾਮੀ ਵੀ ਭਰਦੇ ਹੋਣਗੇ ਅਤੇ ਜਿਹੜਾ ਵਿੱਚੋਂ ਇੱਕ ਅੱਧਾ ਬੰਦਾ 2 ਵੀਜ਼ੇ 4 ਵੀਜ਼ੇ ਰਿਫਿਊਜ਼ ਹੋਏ ਹੋਣਗੇ ਅਤੇ ਉਹ ਕਹਿਣਗੇ ਜੇ ਕੋਈ ਗੱਲ ਨਹੀਂ ਮੇਰੀ ਕਿਸਮਤ ਨਹੀਂ ਸੀ ਪਰ ਆਰ ਐਸ ਗੋਬਲ ਦੀ ਟੀਮ ਨੇ ਪੂਰੀ ਚੰਗੀ ਤਰ੍ਹਾਂ ਮਿਹਨਤ ਕੀਤੀ ਬਟ ਕਈ ਵਿੱਚ ਇਹੋ ਜਿਹੇ ਵੀ ਖੁੰਖਾਰ ਵਿਅਕਤੀ ਹੋਣਗੇ ਜਿਹੜੇ ਕੰਪੀਟੀਟਰ ਦੇ ਆਖੇ ਦੇ ਲੱਗ ਕੇ ਜਾਂ ਫੇਕ ਆਈ ਡੀ ਬਣਾ ਕੇ ਨੈਗੇਟਿਵ ਕਮੈਂਟ ਪਾਉਣਗੇ ਵੀ ਨਹੀਂ ਆਰ ਐਸ ਗੋਬਲ ਵਾਲੇ ਵੀ ਠੱਗ ਹੈਗੇ ਜੇ ਨਹੀਂ ਇਹ ਵੀ ਚੋਰ ਹੈਗੇ ਆ ਨਹੀਂ ਇਹ ਵੀ ਮਿਲਣ ਦਾ 500 ਰੁਪਈਆ ਲੈਂਦੇ ਆ ਉਹ ਭਲਿਆ ਮਾਨਸਾ ਜੇ ਮਿਲਣ ਦਾ 500 ਲੈਣਾ ਤੇ ਉਹਦਾ ਜਵਾਬ ਮੈਂ ਇਨਕਮ ਟੈਕਸ ਨੂੰ ਦਊਂਗਾ ਕਿ ਮੈਂ ਪੈਸੇ ਕਿੱਥੇ ਖਰਚਣਾ ਕਿੱਥੇ ਟੈਕਸ ਭਰ ਰਿਹਾ ਤੁਹਾਨੂੰ ਥੋੜੀ ਆਨਸਰੇਬਲ ਹੈਗਾ ਮੈਂ ਤੁਹਾਨੂੰ ਅਗਰ ਅੱਜ ਤੁਸੀਂ ਕਿਸੇ ਕੰਸਲਟੈਂਟ ਦੇ 13 ਸਾਲ ਦਾ ਤਜਰਬਾ ਲੈਣਾ ਚਾਹੁੰਦੇ ਹੋ ਤੁਸੀਂ ਉਹਨੂੰ ਮਿਲਣ ਲਈ ਅਗਰ 500 ਰੁਪਏ ਨਹੀਂ ਪੇ ਕਰ ਸਕਦੇ ਤਾਂ ਕੀ ਸੋਚ ਸਕਦੇ ਕਿ ਆਪਾਂ 5-10 ਲੱਖ ਰੁਪਏ ਲਾ ਕੇ ਕੈਨੇਡਾ ਜਾਂ ਆਸਟ੍ਰੇਲੀਆ ਜਾ ਸਕਦੇ ਹਾਂ ਸੋਚ ਆ ਸਿਰਫ ਆਪਾਂ ਸੋ ਕੰਪੀਟੀਟਰਾਂ ਦਾ ਕੰਮ ਹੈ ਜਿਹੜਾ ਬੰਦਾ ਕਿਤੇ ਚੰਗੀ ਰੋਟੀ ਖਾਣ ਡਿਆ ਥੱਲੇ ਸੁੱਟਣ ਦੀ ਕੋਸ਼ਿਸ਼ ਕਰੀਏ ਪਿਛਲੇ ਹਫ਼ਤੇ ਮੈਂ ਵੀਡੀਓ ਪਾਈ ਸੀ 10 ਕੁ ਦਿਨ ਹੋ ਗਏ ਇੱਕ ਫੀ ਸਾਫਟਵੇਅਰ ਵੀ ਜਿਹੜਾ ਸੱਚ ਕੀ ਹੈ ਮੇਰੇ ਖਿਆਲ 70-80 ਹਜ਼ਾਰ ਲੋਕਾਂ ਤੱਕ ਵੀਡੀਓ ਪਹੁੰਚ ਚੁੱਕੀ ਹੈ ਕਾਫੀ ਵਾਇਰਲ ਹੋਈ 250-300-400 ਕਮੈਂਟ ਵੀ ਆ ਚੁੱਕਾ ਵਿੱਚੋਂ 40-50 ਕਮੈਂਟ ਨੈਗੇਟਿਵ ਹੀ ਹੋਣਗੇ ਬਟ ਉਹਨਾਂ ਲੋਕਾਂ ਦਾ ਮੂੰਹ ਦਾ ਤੋੜਨ ਦਾ ਜਵਾਬ ਮੇਰੇ ਉਹਨਾਂ ਸਪੋਰਟਰ ਨੇ ਦੇ ਦਿੱਤਾ ਵੀ ਜੇ ਕੋਈ ਵੀਜ਼ਾ ਅਸੀਂ ਲਿਆ ਤੁਸੀਂ ਉਹਨੂੰ ਮਾੜਾ ਕਹਿਣ ਦਿਓ ਸੋ ਐਨੀਵੇਸ ਮੈਨੂੰ ਇਹਨਾਂ ਦੇ ਨੈਗੇਟਿਵ ਕਮੈਂਟਸ ਨਾਲ ਕੋਈ ਫਰਕ ਨਹੀਂ ਪੈਂਦਾ ਇੱਕ ਛੱਡ ਕੇ 4-4 ਫੇਕ ਆਈਡੀਆਂ ਬਣਾ ਕੇ ਕਮੈਂਟ ਪਾਓ ਰਾਹੀ ਦੀ ਰਫ਼ਤਾਰ ਨੂੰ ਰੋਕਣਾ ਕਿਸੇ ਦੇ ਵੱਸ ਦੀ ਗੱਲ ਨਹੀਂ ਇਹ ਉਦੋਂ ਰੁਕੂ ਜਦੋਂ ਰਾਹੀ ਖੁਦ ਚਾਹੂਗਾ ਇੱਕ ਘਮੰਡ ਨਾਲ ਨਹੀਂ ਕਹਿ ਰਿਹਾ ਤੁਹਾਡੇ ਲੋਕਾਂ ਦੇ ਸਾਰਿਆਂ ਦੇ ਪਿਆਰ ਵਿਸ਼ਵਾਸ ਮਾਣ ਸਾਰਿਆਂ ਦੀ ਸਪੋਰਟ ਦੇ ਨਾਲ ਕਹਿ ਰਿਹਾ ਜਦੋਂ ਮੈਨੂੰ ਪਤਾ ਕਿ ਮੈਂ 10 ਬੰਦਿਆਂ ਲਈ ਚੰਗਾ ਕੰਮ ਕਰ ਰਿਹਾ ਅਤੇ ਵਿੱਚੋਂ ਜੇ ਇੱਕ ਬੰਦਾ ਨਾਰਾਜ਼ ਵੀ ਹੁੰਦਾ ਨਾ ਤਾਂ ਮੈਨੂੰ 9 ਬੰਦੇ ਜਿਹੜੇ ਖੁਸ਼ ਆ ਮੈਨੂੰ ਉਹਨਾਂ ਦਾ ਸਾਥ ਚਾਹੀਦਾ ਕੋਈ ਫਰਕ ਨਹੀਂ ਪੈਂਦਾ ਜਦੋਂ ਦੁਨੀਆ 'ਤੇ ਸੋਸਾਇਟੀ 'ਚ ਕੁਝ ਗਲਤ ਹੋ ਰਿਹਾ ਤਾਂ ਉਹਨੂੰ ਅਵੇਅਰ ਕਰਨਾ ਲੋਕਾਂ ਲਈ ਮੇਰੀ ਇੱਕ ਨੈਤਿਕ ਜ਼ਿੰਮੇਵਾਰੀ ਬਣਦੀ ਹੈ ਬੀਇੰਗ ਅ ਕੰਸਲਟੈਂਟ ਉਹ ਮੈਂ ਕਰੀ ਜਾਣੀ ਜੋ 13 ਸਾਲ ਤੋਂ ਕਰਦਾ ਆ ਰਿਹਾ ਜਿਹਨੂੰ ਮਿਰਚਾਂ ਲੱਗਦੀਆਂ ਲੱਗੀ ਜਾਣ ਕੋਈ ਫਰਕ ਨਹੀਂ ਪੈਂਦਾ ਬਟ ਅੱਜ ਦੀ ਜਨਰਲ ਡਿਸਕਸ਼ਨ 'ਚ ਉਹਨਾਂ ਸਾਰੇ ਬੱਚਿਆਂ ਦਾ ਮੋਰ ਦੈਨ ਵੈਲਕਮ ਲਗਭਗ 85 ਜਣੇ 86 ਜਣੇ 90 ਜਣੇ ਵੀਡੀਓ ਵੇਖ ਰਿਹਾ ਜੇ ਤੁਸੀਂ ਸਾਰੇ 1-1-2-2 ਸ਼ੇਅਰ ਕਰਦੇ ਹੋ ਤਾਂ 180 ਵੇਖਣਗੇ 180 ਲੋਕ ਵੀਡੀਓ ਸ਼ੇਅਰ ਕਰਨਗੇ ਤਾਂ ਅੱਗੇ 360 ਜਣੇ ਵੇਖਣਗੇ ਸੋ ਜਿੰਨੇ ਜ਼ਿਆਦਾ ਲੋਕ ਇਹ ਵੀਡੀਓ ਵੇਖਣਗੇ ਉਹਨਾਂ ਤੱਕ ਇੱਕ ਚੰਗੀ ਆਵਾਜ਼ ਪਹੁੰਚੇਗੀ ਅਤੇ ਪੰਜਾਬ ਦੀ ਉਸ ਜਿਹੜੀ ਨੌਜਵਾਨ ਪੀੜ੍ਹੀ ਹੈ ਬਾਹਰ ਜਾਣ ਨੂੰ ਜਿਹੜੀ ਕਾਹਲੀ ਹੋਈ ਪੈਂਦੀ ਬਸ ਕਿਸੇ ਵੀ ਤਰ੍ਹਾਂ ਹੀਲਾ ਵਸੀਲਾ ਲਾ ਕੇ ਬਾਹਰ ਜਾਇਆ ਜਾਵੇ ਉਹਨੂੰ ਇੱਕ ਚੰਗੀ ਸਲਾਹ ਮਿਲ ਜਾਏਗੀ ਜੇ ਤੁਸੀਂ ਇਹ ਵੀਡੀਓ ਉਹਨਾਂ ਤੱਕ ਸ਼ੇਅਰ ਕਰ ਦੋਗੇ ਕਿਉਂਕਿ ਅੱਜ ਪੰਜਾਬ 'ਚ ਠੱਗੀਆਂ ਦੌਰ ਚੱਲਦਾ ਪਿਆ ਕੋਈ ਵੀ ਡਿਪਾਰਟਮੈਂਟ ਹੋਵੇ ਸਾਰਿਆਂ ਨੂੰ ਲੱਗਦਾ ਕਿ ਏਜੰਟ ਲੋਕ ਚੋਰ ਆ ਕਿਸੇ ਵੀ ਥਾਂ 'ਤੇ ਗੱਲ ਕਰੀਏ ਕਿ ਮੈਂ ਇਮੀਗ੍ਰੇਸ਼ਨ ਕੰਸਲਟੈਂਟ ਹਾਂ ਜਾਂ ਇਮੀਗ੍ਰੇਸ਼ਨ ਏਜੰਟ ਆ ਅੱਛਾ ਏਜੰਟ ਹੀ ਕਰਦਾ ਕਿਉਂਕਿ ਰੈਪੂਟੇਸ਼ਨ ਬਣ ਚੁੱਕੀ ਹੋਈ ਨਾ ਕੋਈ ਰੋਜ਼ ਅਖਬਾਰ 'ਚ ਖਬਰ ਲੱਗੀ ਹੁੰਦੀ ਆ ਫਲਾਣਾ ਏਜੰਟ 30 ਲੱਖ ਰੁਪਏ ਲੈ ਕੇ ਫਰਾਰ ਫਲਾਣੇ ਬੰਦੇ ਨੇ ਅਮਰੀਕਾ ਦਾ ਕਹਿ ਕੇ ਉਹਨੂੰ ਮੈਕਸੀਕੋ ਭੇਜਤਾ ਜਾਂ ਕੈਨੇਡਾ ਕਹਿ ਕੇ ਉਹਨੂੰ ਬੈਂਕੋਕ ਭੇਜਤਾ ਮਤਲਬ ਇਹੋ ਜਿਹੀ ਠੱਗੀਆਂ ਪਰ ਉਹਦੇ 'ਚ ਕਦੀ ਸੋਚਣ ਦੀ ਕੋਸ਼ਿਸ਼ ਕੀਤੀ ਏਜੰਟ ਤਾਂ ਗਲਤ ਹੈਗਾ ਹੀ ਹੈ ਉਹਦਾ ਤਾਂ ਮਤਲਬ ਧੰਦਾ ਹੀ ਠੱਗਣਾ ਮੰਨ ਲਿਆ ਪਰ ਜਿਹੜੇ ਬੰਦੇ ਨੇ ਠੱਗਣ ਲਈ ਮਜਬੂਰ ਕੀਤਾ ਗਲਤੀ ਉਹਦੀ ਵੀ ਨਾਲ ਹੈ ਨਾ ਜਿਸ ਬੰਦੇ ਨੂੰ ਪਤਾ ਵੀ ਮੈਂ ਅੱਜ 30 ਲੱਖ ਰੁਪਏ 40 ਲੱਖ ਰੁਪਏ ਖਰਚ ਕੇ ਅਮਰੀਕਾ ਜਾਂ ਕੈਨੇਡਾ ਜਾਂ ਕਿਤੇ ਪਹੁੰਚਣ ਦੀ ਗੱਲ ਕਰ ਰਿਹਾ ਕੀ ਉਹ ਲੀਗਲ ਰਸਤਾ ਹੋਏਗਾ ਕੀ ਮੈਂ ਵਾਕਈ ਇੱਕ ਕਾਨੂੰਨ ਰਸਤੇ ਨੂੰ ਚੂਜ਼ ਕੀਤਾ ਮੈਂ ਕਾਨੂੰਨ ਕੰਸਲਟੈਂਟ ਦੀ ਸਲਾਹ ਲੈ ਰਿਹਾ ਜਾਂ ਸਿਰਫ 2 ਨੰਬਰ 'ਚ ਪਹੁੰਚਣ ਦੀ ਗੱਲ ਕਰ ਰਿਹਾ ਸੋਚ ਕਿਤੇ ਨਾ ਕਿਤੇ ਗਲਤੀ ਮਾਂ ਪਿਓ ਦੀ ਹੁੰਦੀ ਹੈ ਉਸ ਬੱਚੇ ਦੀ ਹੁੰਦੀ ਜੋ ਠੱਗੀ ਦਾ ਸ਼ਿਕਾਰ ਹੁੰਦਾ ਮੇਰੀ ਗੱਲ ਸ਼ਾਇਦ ਉਹਨਾਂ ਲੋਕਾਂ ਨੂੰ ਬੁਰੀ ਲੱਗੇ ਜਿਨ੍ਹਾਂ ਨਾਲ ਠੱਗੀ ਹੋਈ ਹੈ ਬਟ ਕਿਤੇ ਆਰਾਮ ਨਾਲ ਇਕੱਲੇ ਬੈਠ ਕੇ ਆਪਣੇ ਆਪ ਨਾਲ ਆਪਣਾ ਉਹ ਐਨਾਲਾਈਜ਼ ਕਰਕੇ ਦੇਖ ਲਿਓ ਵੀ ਤੁਹਾਡੀ ਗਲਤੀ ਨਹੀਂ ਸੀ ਚਲੋ 50% ਨਹੀਂ ਗਲਤੀ ਫਿਰ ਵੀ 30% ਗਲਤੀ ਤੁਹਾਡੀ ਜ਼ਰੂਰ ਸੀ ਜੋ ਤੁਸੀਂ ਉਸ ਕੰਸਲਟੈਂਟ ਦੀ ਗੱਲਾਂ 'ਚ ਆ ਕੇ ਮਨ 'ਚ ਲਾਲਚ ਆ ਗਿਆ ਵੀ ਚਲੋ ਯਾਰ 30 ਲੱਖ ਰੁਪਏ ਦੇ ਕੇ ਅਮਰੀਕਾ ਪਹੁੰਚ ਜਾਂਦੇ ਜਾਂ 15 ਲੱਖ ਦੇ ਕੇ ਕੈਨੇਡਾ ਪਹੁੰਚ ਜਾਂਦੇ ਆ ਤੁਸੀਂ ਵੀ ਤਾਂ ਗਲਤ ਕਰਾਉਣ ਦੀ ਕੋਸ਼ਿਸ਼ ਕੀਤੀ ਹੈ ਨਾ ਅਤੇ ਜੇ ਗਲਤ ਉਹ ਏਜੰਟ ਹੈ ਜਿਹਨੇ ਠੱਗੀ ਮਾਰੀ ਹੈ ਤਾਂ ਗਲਤ ਨਾਲ ਤੁਸੀਂ ਵੀ ਆ ਸੋ ਮੇਰਾ ਇਹ ਮਕਸਦ ਵੀਡੀਓ ਅਪਲੋਡ ਕਰਨ ਦਾ ਜਾਂ ਫੇਸਬੁੱਕ 'ਤੇ ਲਾਈਵ ਹੋਣ ਦਾ ਹੀ ਰਹਿੰਦਾ ਤਾਂ ਕਿ ਆਵਾਮ ਸਿਆਣਾ ਹੋ ਜਾਵੇ ਲੋਕ ਸਿਆਣੇ ਹੋ ਜਾਣ ਅੱਜ ਬੜੀ ਵਧੀਆ ਗੱਲ ਹੈ ਅੱਜ ਹੈਦਰਾਬਾਦ ਤੋਂ ਇੱਕ ਮੁੰਡਾ ਚੱਲ ਕੇ ਆਇਆ ਤਕਰੀਬਨ ਪਿਛਲੇ 15-20 ਦਿਨ ਤੋਂ ਮੇਰੇ ਨਾਲ ਵਟਸਐਪ 'ਤੇ ਗੱਲ ਕਰ ਰਿਹਾ ਸੀ ਮੈਂ ਕਿਹਾ ਬੇਟਾ ਫੋਨ 'ਤੇ ਨਹੀਂ ਮੈਸੇਜ 'ਤੇ ਚੈਟ ਚੂਟ 'ਤੇ ਨਹੀਂ ਗੱਲਾਂ ਹੁੰਦੀਆਂ ਮੇਰੇ ਤੋਂ ਜੇ ਕੋਈ ਜ਼ਿੰਦਗੀ 'ਚ ਸੀਰੀਅਸ ਡਿਸੀਜ਼ਨ ਲੈਣਾ ਤਾਂ ਦਫ਼ਤਰ ਆ ਕੇ ਮਿਲ ਉਹ ਜਿਹੜਾ ਸ਼ੁੱਕਰਵਾਰ ਦੇ ਇੱਥੇ ਜਲੰਧਰ ਆ ਕੇ ਬੈਠਾ ਪਤਨੀ ਕਿਸੇ ਬੱਸ ਸਟੈਂਡ ਲਾਗੇ ਹੋਟਲ ਅੱਡ ਰਿਹਾ ਸੀ ਕਿਉਂਕਿ ਮੈਂ ਨਹੀਂ ਅਵੇਲੇਬਲ ਸੀ ਮੈਂ ਚੰਡੀਗੜ੍ਹ ਸੀ ਜਲੰਧਰ ਆ ਜਾਇਆ ਅੱਜ ਬੰਦਾ ਮੈਨੂੰ ਮੁੰਡਾ ਮਿਲਣ ਆਇਆ 12ਵੀਂ ਮੁੰਡਾ ਪਾਸ ਹੈ 2014-15 12ਵੀਂ ਕੀਤੀ ਹੈ ਇੱਕ ਗਰੀਬ ਕਿਸਾਨ ਦੇ ਪੁੱਤ ਗਰੀਬ ਕਿਸਾਨ ਦਾ ਪੁੱਤ ਹੈ ਅਤੇ ਬਜਟ ਸਿਰਫ 40-50 ਹਜ਼ਾਰ ਰੁਪਈਆ ਉਹਦੇ ਕੋਲ ਹੈਗਾ ਸੋ ਕਿਸੇ ਕੰਟਰੀ ਦਾ ਸਟੱਡੀ ਵੀਜ਼ਾ ਮਿਲਣਾ ਨਹੀਂ ਉਹਨੂੰ ਜੇ ਘੱਟ ਤੋਂ ਘੱਟ ਰਸ਼ੀਆ ਦੀ ਵੀ ਗੱਲ ਕਰਾਂ ਤਾਂ ਵੀ 2.5-3 ਲੱਖ 3.5 ਲੱਖ ਖਰਚਾ ਆ ਜਾਣਾ
ਤੁਹਾਨੂੰ ਕੈਨੇਡਾ ਦਾ ਵਰਕ ਪਰਮਿਟ ਲਵਾ ਦਾਂਗੇ ਅਤੇ ਤੁਸੀਂ ਜਿਹੜੀ ਟੋਟਲ 3 ਲੱਖ ਰੁਪਏ ਫੀਸ ਆ ਉਹ ਤਨਖਾਹ 'ਚੋਂ ਘਟਾਉਣੀ ਆ। ਹੁਣ ਤੁਸੀਂ ਆਪ ਸਿਆਣੇ ਦੇ ਯਾਰ, ਇਸ ਟਾਈਮ ਲਗਭਗ 100 ਕੁ ਜਣੇ ਵੀਡੀਓ ਵੇਖ ਰਹੇ ਆ, ਅੱਗੇ ਸ਼ੇਅਰ ਕਰੋਗੇ ਤਾਂ 200-300 ਵੀ ਵੇਖ ਲੈਣਗੇ, ਅਤੇ ਜਦੋਂ ਤੱਕ ਲਾਈਵ ਖਤਮ ਕਰਾਂਗੇ ਸ਼ਾਇਦ 4-5 ਹਜ਼ਾਰ ਲੋਕਾਂ ਤੱਕ ਵੀਡੀਓ ਪਹੁੰਚ ਜਾਏ, ਬਾਅਦ 'ਚ ਲੇਟਰ ਆਉਣ ਵੀ 10-15 ਹਜ਼ਾਰ ਤੱਕ ਪਹੁੰਚ ਜਾਏਗੀ। ਹੁਣ ਆਪ ਸੋਚੋ ਵੀ 10 ਹਜ਼ਾਰ ਰੁਪਇਆ ਫੀਸ ਦੇ ਕੇ ਪਲੱਸ ਟੂ ਪਾਸ ਬੰਦਾ, ਜੇ ਕੋਈ ਸਕਿੱਲ, ਕੋਈ ਹੁਨਰ, ਕੋਈ ਤਜਰਬਾ ਨਹੀਂ ਹੈਗਾ, ਜੇ ਕੈਨੇਡਾ ਇੱਦਾਂ ਵਰਕ ਪਰਮਿਟ ਦੇ ਵੀਜ਼ੇ ਦੇਣ ਲੱਗ ਪਏ ਤਾਂ ਪੰਜਾਬ ਤਾਂ ਕੀ ਪੂਰੇ ਹਿੰਦੁਸਤਾਨ 'ਚ ਇੱਦਾਂ ਦੇ ਹਜ਼ਾਰਾਂ ਲੱਖਾਂ ਕਰੋੜਾਂ ਲੋਕ ਨੇ ਜੋ ਲੱਖਾਂ ਰੁਪਇਆ ਝੋਲੇ 'ਚ ਪਾਈ ਫਿਰਦੇ ਨੇ ਕੈਨੇਡਾ ਜਾਣ ਲਈ, ਜਿਹੜੇ ਕਹਿੰਦੇ ਸਾਨੂੰ ਬਸ ਇੱਕ ਵਾਰ ਅੱਧੇ ਘੰਟੇ ਦਾ ਵੀਜ਼ਾ ਲਵਾ ਦਿਓ, ਭਾਵੇਂ ਬਸ ਲਵਾ ਦਿਓ, ਅੱਛਾ ਤਨਖਾਹ ਵੀ ਮੁੜ ਕੇ, ਪੈਸੇ ਵੀ ਤਨਖਾਹ 'ਚੋਂ ਕੱਟੇ ਜਾਣਗੇ। ਕਿੰਨਾ ਕੁ ਵੱਡਾ ਉੱਥੇ ਉਸ ਬੰਦੇ ਕੋਲ ਇਹੋ ਜਿਹਾ ਰੋਕਟ ਸਾਇੰਸ ਦਾ ਔਰ ਕੋਈ ਤਜਰਬਾ ਹੈ ਜਿਹੜੀ ਉਹਨਾਂ ਨੇ ਅਮੈਰੀਕਾ 'ਚ ਸਾਇੰਸ ਨਾਸਾ ਵਾਲਿਆਂ ਨੂੰ ਚਾਹੀਦੀ, ਉਹਦੀ ਲੋੜ ਹੈ, ਸਾਇੰਟਿਸਟ ਬਹੁਤ ਵੱਡਾ ਹੈਗਾ। ਸੋ ਉਦੋਂ ਬੰਦੇ ਨੂੰ ਸਮਝਣ ਦੀ ਲੋੜ ਆ ਕਿ ਮੈਨੂੰ ਕਿਤੇ ਨਾ ਕਿਤੇ ਠੱਗੀ ਦਾ, ਬਲੀ ਦਾ ਸ਼ਿਕਾਰ ਬਣਾਇਆ ਜਾ ਰਿਹਾ। ਸੋ ਉਹਨੂੰ ਉਸ ਤਰੀਕੇ ਨਾਲ ਸਮਝਾਇਆ, ਚਾਹ ਪਾਣੀ ਪਿਆ, ਮੈਂ ਕਿਹਾ ਕਾਕਾ ਕੁਛ ਨਹੀਂ ਹੈਗਾ ਇਹੋ ਜਿਹਾ ਕੁਛ, ਜੇ ਨਹੀਂ ਪੈਸੇ ਹੈਗੇ ਤਾਂ ਇੱਥੇ ਆਪਣੀ ਕੋਈ ਜੋਬ, ਕੋਈ ਕੰਮ ਧੰਦਾ, ਕੋਈ ਅੱਗੇ ਪੜ੍ਹਾਈ ਸ਼ੁਰੂ ਕਰ ਲਾ, ਬਾਹਰਲੇ ਮੁਲਕਾਂ ਜਾ ਕੇ ਇਹਦੀ ਸਾਰੀ ਜ਼ਿੰਦਗੀ ਨਹੀਂ ਬੈਠੀ, ਇੱਥੇ ਬੜੀ ਵਧੀਆ ਜ਼ਿੰਦਗੀ ਹੈਗੀ। ਸੋ ਬਾਹਰ ਭੇਜਣ ਦੀ ਸਲਾਹ ਦੇਣਾ ਬੜਾ ਵੱਡਾ ਪੁੰਨ ਵਾਲਾ ਕੰਮ ਹੈ, ਬਟ ਜੇ ਚੰਗੀ ਦਿੰਦੇ ਆ ਤਾਂ। ਅੱਜ ਮੇਰੇ ਦਫ਼ਤਰ 'ਚ ਤਕਰੀਬਨ 40-45 ਬੰਦੇ ਜਲੰਧਰ ਦਫ਼ਤਰ 'ਚ ਆਏ, ਕਿ 40-45 ਬੰਦੇ ਥੋੜ੍ਹੀ ਸਾਰੀ ਐਲੀਜੀਬਲ ਸੀਗੇ, ਸਿਰਫ ਉਹਨਾਂ ਲੋਕਾਂ ਨੂੰ ਸਲਾਹ ਦਿੱਤੀ ਗਈ ਜਿਹੜੇ ਐਲੀਜੀਬਲ ਸੀ। ਉਹ ਵਿਚਾਰਾ ਦੂਰੋਂ ਚੱਲ ਕੇ ਆਇਆ, ਪਹਿਲਾਂ 10 ਕੁ ਮਿੰਟ ਤੋਂ ਵਿਚਾਰਾ ਹੈਰਾਨ ਪਰੇਸ਼ਾਨ ਹੋ ਗਿਆ ਕਿ ਮੈਂ ਇੰਨੀ ਦੂਰੋਂ ਚੱਲ ਕੇ ਆਇਆ ਅਤੇ ਸਰਦਾਰ ਨੇ ਮੈਨੂੰ ਮਨਾ ਕਰ ਦਿੱਤਾ, ਬਟ ਫਿਰ ਉਹਨੂੰ ਹੌਲੀ ਹੌਲੀ ਜੋ 20-25 ਮਿੰਟ ਅੱਧਾ ਘੰਟਾ ਮੇਰੇ ਨਾਲ ਬੈਠਾ, ਉਹਨੂੰ ਸਮਝਾਇਆ ਗਿਆ, ਉਹ ਸੱਚਾਈ ਪਤਾ ਲੱਗੀ ਕਿ ਵਾਕਈ ਮੈਂ ਜੇ ਐਲੀਜੀਬਲ ਹੁੰਦਾ ਤਾਂ ਫਿਰ ਹੋਰ ਵੀ ਮੇਰੇ ਆਂਢ ਗੁਆਂਢ 'ਚ ਬਥੇਰੇ ਬੰਦੇ ਐਲੀਜੀਬਲ ਆ, ਹਰ ਕੋਈ ਬੰਦਾ 15-15 ਹਜ਼ਾਰ ਖਰਚ ਕੇ ਕੈਨੇਡਾ ਦਾ ਵਰਕ ਪਰਮਿਟ ਲੈ ਲੇਗਾ। ਸੋ ਸੱਚਾਈ ਤੋਂ ਵਾਕਫ ਹੋਣਾ ਬੜਾ ਜ਼ਰੂਰੀ ਹੈ। ਸੋ ਕਹਿਣ ਲਈ ਜੇ ਤੁਹਾਨੂੰ ਮੇਰੀਆਂ ਗੱਲਾਂ ਚੰਗਾ ਲੱਗਦੀਆਂ ਦੋਸਤੋ, ਤਾਂ ਇਹ ਵੀਡੀਓ ਉਹਨਾਂ ਲੋਕਾਂ ਤੱਕ ਅੱਗੇ ਸ਼ੇਅਰ ਜ਼ਰੂਰ ਕਰੋ ਜਿਨ੍ਹਾਂ ਨੂੰ ਇੱਕ ਚੰਗੀ ਸਲਾਹ ਦੀ ਲੋੜ ਹੈ, ਤਾਂ ਕਿ ਕਿਸੇ ਮਾਂ ਦੇ ਪੁੱਤ ਦੀ ਜ਼ਿੰਦਗੀ ਖਰਾਬ ਹੋਣ ਤੋਂ ਬਚਾਈ ਜਾ ਸਕੇ, ਕਿਸੇ ਪਿਓ ਦੀ ਖੂਨ ਪਸੀਨੇ ਦੀ ਮਿਹਨਤ ਦੀ ਕਮਾਈ ਕਿਸੇ ਠੱਗ ਟਰੈਵਲ ਏਜੰਟ ਦੇ ਹੱਥਾਂ 'ਚ ਜਾਣ ਤੋਂ ਬਚਾਈ ਜਾ ਸਕੇ। ਗੁਰਦੁਆਰੇ ਜਾ ਕੇ, ਮੰਦਰ ਜਾ ਕੇ, ਮਸਜਿਦਾਂ 'ਚ ਜਾ ਕੇ ਚਾਦਰ ਚੜ੍ਹਾਉਣ ਦੇ ਨਾਲ ਜਾਂ ਚਰਚ ਜਾ ਕੇ ਕੈਂਡਲ ਜਲਾਉਣ ਦੇ ਨਾਲ ਨਹੀਂ ਰੱਬ ਮਿਲਣਾ, ਰੱਬ ਦਿਲ 'ਚ ਵੱਸਦਾ ਲੋਕਾਂ ਦੇ, ਅਤੇ ਦਿਲ 'ਚੋਂ ਦੁਆ ਲੈਣ ਨਾਲ ਮਿਲਣਾ। ਮੇਰਾ ਵੀ ਅੱਜ ਜਿਹੜਾ ਬਿਜ਼ਨਸ ਹੈ ਉਹ ਪੈਸੇ ਕਮਾਉਣ ਦਾ ਘੱਟ ਅਤੇ ਦੁਆ ਲੈਣ ਦਾ ਜ਼ਿਆਦਾ। ਤੁਹਾਡੇ ਸਾਰਿਆਂ ਦੇ ਪਿਆਰ ਨਾਲ ਅੱਜ ਸੁਖਚੈਨ ਰਾਹੀ ਜਾਂ ਆਰਐਸ ਗੋਬਲ ਇਸ ਮੁਕਾਮ 'ਤੇ ਪਹੁੰਚ ਚੁੱਕੀ ਹੈ ਕਿ ਜਲੰਧਰ ਤੋਂ ਦਫ਼ਤਰ ਸ਼ੁਰੂ ਕਰਕੇ ਮੁੜ ਕੇ ਮੋਹਾਲੀ 'ਤੇ ਮੁੜ ਕੇ ਨਵਾਂ ਸ਼ਹਿਰ 'ਤੇ ਮੁੜ ਕੇ ਮੈਲਬਨ 'ਤੇ ਮੁੜ ਕੇ ਕੈਨੇਡਾ 'ਚ ਦਫ਼ਤਰ ਖੋਲ੍ਹੇ ਗਏ ਆ। 3 ਬੰਦੇ ਨੇ ਟੀਮ ਤੋਂ ਅੱਜ 100 ਬੰਦੇ ਨੇ ਟੀਮ ਕੰਮ ਕਰਦੀ ਪਈ ਹੈ, ਔਰ ਅੱਜ ਕਿੱਥੇ 2 ਵੀਜ਼ੇ ਅਤੇ ਕਿੱਥੇ ਅੱਜ 2000 ਤੋਂ ਉੱਪਰ ਵੀਜ਼ੇ ਲਵਾ ਚੁੱਕੇ ਆ, ਇਹ ਸਿਰਫ ਤੁਹਾਡੀ ਬਦੌਲਤ ਹੋਇਆ। ਸੋ ਤੁਹਾਡੀ ਸਪੋਰਟ ਦੀ ਬੜੀ ਲੋੜ ਹੈ, ਜੇ ਚੰਗਾ ਕੰਮ ਕਰਦੇ ਹਾਂ ਤਾਂ ਮੈਨੂੰ ਹੌਸਲਾ ਅਫਜ਼ਾਈ ਕਰੋ ਤਾਂ ਕਿ ਮੈਂ ਹੋਰ ਡਬਲ ਸਪੀਡ ਨਾਲ ਦੌੜ ਸਕਾਂ, ਅਤੇ ਜੇ ਮੈਂ ਕਿਤੇ ਕੁਛ ਗਲਤ ਕਰ ਰਿਹਾ ਤਾਂ ਮੈਨੂੰ ਨਾਲ ਦੱਸ ਦਿਓ ਸਰ ਆਹ ਵੀ ਗਲਤ ਕਰ ਦੇਵੇ, ਤਾਂ ਕਿ ਮੈਂ ਆਪਣੇ ਨੂੰ ਉੱਥੇ ਕੰਟਰੋਲ ਕਰ ਸਕਾਂ। ਮੇਰੇ ਖਾ ਕਾਫੀ ਫਲੋਸਫੀ ਝਾੜਤੀ, ਹੁਣ ਪੁਆਇੰਟ 'ਤੇ ਆਈਏ। ਕਾਫੀ ਲੋਕ ਕਹਿੰਦੇ ਨੇ ਯਾਰ ਬੜਾ ਲੈਕਚਰ ਦੇਣ ਲੱਗ ਪਿਆ, ਬੜੇ ਦਿਨਾਂ ਬਾਅਦ, ਕੋਈ ਟੋਪਿਕ ਅੱਜ ਨਹੀਂ ਛੂਹਿਆ ਗਿਆ, ਅੱਜ ਜਨਰਲ ਡਿਸਕਸ਼ਨ ਦੀ ਗੱਲ ਕੀਤੀ ਗਈ ਸੀ, ਪਰ UK ਬਾਰੇ ਜ਼ਰੂਰ ਗੱਲ ਕਰਾਂਗੇ। ਵਿਦਆਊਟ ਆਇਲਸ ਜਿਹੜੇ ਬੱਚੇ ਜਾਣਾ ਚਾਹੁੰਦੇ ਉਹਨਾਂ ਬਾਰੇ ਕੀ UK ਵਿਦਆਊਟ ਆਇਲਸ, 2 ਪੁਆਇੰਟ ਗੱਲਾਂ ਕਰਨੀਆਂ ਕਿ UK ਵਿਦਆਊਟ ਆਇਲਸ ਕਿੰਨਾ ਬੱਚਿਆਂ ਦੇ ਲਈ ਹੈ, ਗੈਪ ਕਿੰਨਾ ਅਸੈਪਟੇਬਲ ਆ, ਅਤੇ ਜਿਹੜੇ ਐਡਵਰਟੀਜ਼ਮੈਂਟ ਦਾ ਦੌਰ ਚੱਲ ਰਿਹਾ ਉਹ ਤੋਂ ਬਚਣ ਦੀ ਲੋੜ ਕਿਵੇਂ। ਅੱਜ ਦੀ ਤਰੀਕ ਵਿੱਚ ਅੱਜ ਅਸੀਂ 8 ਜੁਲਾਈ 'ਚ ਬੈਠੇ ਹਾਂ, ਤਾਂ 8 ਜੁਲਾਈ ਤੱਕ ਆਰਐਸ ਗੋਬਲ ਦਾ UK ਦੇ ਸਟੂਡੈਂਟ ਵੀਜ਼ੇ ਦਾ ਸਕਸੈਸ ਰੇਟ 100% ਆ। ਜਿਨ੍ਹਾਂ ਬੱਚਿਆਂ ਨੇ ਵਿਦਆਊਟ ਆਇਲਸ ਸਾਡੇ ਕੋਲ ਕੇਸ ਅਪਲਾਈ ਕੀਤੇ, ਕਈਆਂ ਦੇ ਵੀਜ਼ੇ ਆ ਚੁੱਕੇ, ਕਈਆਂ ਦੀ ਫਾਈਲਸ ਹਾਈ ਕਮਿਸ਼ਨ 'ਚ ਆ, ਕਈਆਂ ਦੀਆਂ ਕੈਸ ਲੈਟਰ ਉਹਨੂੰ ਤਿਆਰ ਆ, ਕਈਆਂ ਦੀਆਂ ਆਫਰ ਲੈਟਰ ਉਹਨੂੰ ਤਿਆਰ ਆ। ਹੁਣ ਤੱਕ ਸਕਸੈਸ ਰੇਟ 100% ਚੱਲ ਰਿਹਾ, ਉਹਦਾ ਕਾਰਨ ਇਹ ਹੈ ਕਿ ਅੱਜ ਤੱਕ ਬੱਚੇ ਨੂੰ ਕਿਸੇ ਡਿਪਲੋਮੇ 'ਚ ਜਾਂ ਕਿਸੇ ਕਾਲਜ 'ਚ ਦਾਖਲਾ ਨਹੀਂ ਕਰਾਇਆ ਗਿਆ, ਬੱਚੇ ਨੂੰ ਕੇਵਲ ਔਰ ਕੇਵਲ ਬੈਚਲਰ ਔਰ ਮਾਸਟਰ ਡਿਗਰੀ 'ਚ ਦਾਖਲਾ ਕਰਾ ਕੇ ਯੂਨੀਵਰਸਿਟੀ 'ਚ ਐਡਮਿਸ਼ਨ ਕਰਵਾਈ ਗਈ। ਹਾਂ ਠੀਕ ਆ, ਆਫ ਲੈਟਰ ਹਫ਼ਤੇ 10 ਦਿਨ 'ਚ ਨਹੀਂ, 15 ਦਿਨ 'ਚ ਆ ਗਈ, ਕੈਸ ਲੈਟਰ ਨੂੰ ਵੀ ਟਾਈਮ ਲੱਗ ਗਿਆ, ਇੰਟਰਵਿਊ ਕਲੀਅਰ ਕਰਨ ਨੂੰ ਵੀ 1.5 ਮਹੀਨਾ ਲੱਗ ਗਿਆ, ਤਾਂ ਜਿਹੜਾ ਕੇਸ 15 ਦਿਨ ਦਾ ਸੀ ਉਹਨੂੰ 45 ਦਿਨ ਲੱਗ ਗਏ ਹੋਣਗੇ। ਸੋ 1.5-2 ਮਹੀਨੇ ਦਾ ਟਾਈਮ ਲੱਗ ਜਾਂਦਾ ਪੂਰੇ ਪ੍ਰੋਸੈਸ ਨੂੰ ਕਲੀਅਰ ਕਰਨ ਵਿੱਚ, ਬਟ ਜੇ ਹਾਈ ਕਮਿਸ਼ਨ ਦੀ ਗੱਲ ਕਰਾਂ ਤਾਂ 5-6 ਦਿਨ ਦੇ ਵਿੱਚ ਵੀਜ਼ੇ ਦੇ ਰਿਹਾ, ਫਾਸਟ ਟਰੈਕ ਜੇ ਤੁਸੀਂ ਆਪਣੀ ਫਾਈਲ ਲਗਾ ਰਹੇ ਹੋ ਤਾਂ। ਜਿਸ ਵਿਦਿਆਰਥੀ ਦੇ +2 ਦੇ ਵਿੱਚੋਂ 60% ਨੰਬਰ ਹੈ ਉਹਨੂੰ ਆਇਲਸ ਕਰਨ ਦੀ ਲੋੜ ਨਹੀਂ, ਉਹ ਬਿਨਾਂ ਆਇਲਸ ਤੋਂ 6 ਬੈਂਡ ਦੇ ਬਰਾਬਰ ਦੀ ਯੋਗਤਾ ਜਾਂ ਕਾਬਲੀਅਤ ਰੱਖਦਾ। ਸੋ ਉਹ ਵਿਦਿਆਰਥੀ ਆਪਣੇ ਅੰਗਰੇਜ਼ੀ ਦੇ ਨੰਬਰਾਂ ਦੇ ਬਿਹਾਫ 'ਤੇ ਜੋ +2 ਤੋਂ 60% ਉੱਪਰ ਹੈ, ਓਵਰਆਲ ਨਹੀਂ, ਓਵਰਆਲ ਚਾਹੇ 55% ਹੀ ਹੋਣ, ਅੰਗਰੇਜ਼ੀ 'ਚੋਂ ਅਗਰ 60% ਨੰਬਰ ਹੈ ਤੁਸੀਂ ਕਿਸੇ ਚੰਗੀ ਯੂਨੀਵਰਸਿਟੀ 'ਚ ਦਾਖਲਾ ਲੈ ਸਕਦੇ ਹੋ। ਯੂਨੀਵਰਸਿਟੀ ਤੁਹਾਡੀ ਸਕਾਈਪ 'ਤੇ ਜਾਂ ਟੈਲੀਫੋਨਿਕਲੀ ਤੁਹਾਨੂੰ ਇੰਟਰਵਿਊ ਲੈਂਦੀ ਹੈ, ਤੁਹਾਡੀ ਅੰਗਰੇਜ਼ੀ ਚੈੱਕ ਕਰਨ ਦੀ ਕੋਸ਼ਿਸ਼ ਕਰਦੀ ਕਿ ਵਾਕਈ ਬੱਚੇ ਦੇ ਅਗਰ 60% ਨੰਬਰ ਹੈ ਕਿ ਇਹਦੇ ਕੋਲ 6 ਬੈਂਡ ਦੇ ਬਰਾਬਰ ਦੀ ਅੰਗਰੇਜ਼ੀ ਹੈਗੀ ਹੈ। ਜਿਹੜਾ ਬੱਚਾ ਸਾਡੇ ਕੋਲ ਇੰਗਲਿਸ਼ ਵਿੱਚ ਵੀਕ ਆਉਂਦਾ, ਅਸੀਂ ਉਹਨੂੰ ਪਹਿਲਾਂ 10-15 ਦਿਨ ਸਪੋਕਨ ਦੀਆਂ ਕਲਾਸਾਂ ਲਗਵਾਈ ਦੀਆਂ, ਉਹਨੂੰ ਇੰਟਰਵਿਊ ਦੀ ਤਿਆਰੀ ਕਰਵਾਈ ਦੀ ਹੈ, ਜਦੋਂ ਬੱਚਾ 15 ਦਿਨ 'ਚ 20 ਦਿਨ 'ਚ ਤਿਆਰ ਹੋ ਜਾਂਦਾ ਫਿਰ ਯੂਨੀਵਰਸਿਟੀ ਤੋਂ ਟਾਈਮ ਲੈ ਕੇ ਉਹਦੀ ਇੰਟਰਵਿਊ ਫਿਕਸ
तकरीबन फीस जी जाती है 3,000 pounds तो लैके 7-8 हज़ार pounds तक जाती है। किसी यूनिवर्सिटी फीस 3,000 pounds है, जिवें यूनिवर्सिटी ऑफ वॉलवरहैम्पटन की गल करा किसी की 5,000 है, किसी 7,000, किसी 8,000 pounds फीस है। वो फीस भरन बाद यूनिवर्सिटी तुहानू कैश लैटर इशू करती है, जो तुसी हाई कमीशन च केस लगाना है तुहानू बाकी की रिमेनिंग फीस और उत्थों दा लिविंग एक्सपेंस दिखाने पैंदे ने, जो कि रफ आइडिया तकरीबन 14-15 lakh rupees बनता है 28 दिन पुराना। सो स्टूडेंट नीड टू शो 28 days ओल्ड फंडस विच वुड बी अप्रोक्सीमेटली 14-15 lakh rupees। वो फंड दिखाने तो बाद तुसी अपनी इंश्योरेंस करा के फाइल अंबैसी लगाते हो, अंबैसी 5-6 दिन रिजल्ट दे रही जो तुसी फास्ट ट्रैक अंबैसी केस लगा रहे हो। 24-25 हज़ार रुपया फीस है जो तुसी नॉर्मल केस लगाते हो, मैं मतलब 35-35 हज़ार रुपया फीस है जो फास्ट ट्रैक तुसी लगाते हो अंबैसी फीस। तो 5 दिन के वीज़े लग के आ रहे, पहला यूनिवर्सिटी जरूर थोड़ा टाइम लग जाता कंडीशन ऑफ लेटर या कंडीशन ऑफ लेटर लैंड। सो अगर यहोजी प्रोफाइल रखते हो तो पढ़ाई 2-4 साल का गैप है, वो जस्टिफिकेशन हैगी हैं, फिर यूके का वीज़ा लैन के हकदार हो। पर जे तुसी अज 2010 12वीं की, अज 2019 पढ़न चले हो सितंबर बैच में, 9 साल का गैप है, और 9 साल किया कुछ नहीं, वेले बह के तुसी घर च मंजे तोड़े या फिल्मा वेखियां या वारागर्दी की है, नहीं वीज़ा मिलना। वीज़ा लैना तो यूनिवर्सिटी पहले दिखाना पैना कि मैं 2010 तो लैके 19 तक किया की है, पढ़ाई की फेल हो गया, बीमार से, घर च पैसे नहीं सी, फिजिकली कोई प्रॉब्लम पै गई, घर च कोई यहोजी मिसहैपनिंग होगी जिसके करके नहीं पढ़ सके, पैसे कुछ भी, ए बी सी जो सच है, सच अगर बयान कर दियो यूनिवर्सिटी नू और एमएससी नू, वीज़ा जरूर मिलेगा। जाली डॉक्यूमेंट बना के कुछ पुट्ठा सीधा करके गुमराह करने की कोशिश करोगे, सीधा 10 साल का बैन लवाओगे। सो अज फेक पेपर ला के 10 साल का बैन लवाना चंगा है कि अज कंट्री वो वाली चूज़ कर लो जिथे तुहानू वीज़ा मिल सकता है, जिद चाह के अपना टाइम तो पैसा खराब ना करो। सो 2-4 साल का गैप है, जस्टिफिकेशन हैगी है, कोई समस्या नहीं। ग्रैजुएट हो तो भी 60-65% नंबर अंग्रेजी है, वो भी बच्चा विदाउट टैल्स अपने स्पाउस के नाल जा सकता है, स्पाउस उत्थे जाके काम कर सकता है, स्टूडेंट पार्ट टाइम पढ़ाई करता 20 घंटे नाल हफ्ते के काम कर सकता है। कई बच्चों स्कॉलरशिप की ऑप्शन अवेलेबल है जिहड़े नंबर 70-80% उपर है। सो अगर इन्हां तमाम जानकारियां का एक कंकलूजन कढ़ के सलाह मशवरा करना चाहते हो कि कहड़ी यूनिवर्सिटी कहड़े कोर्स में यूके पढ़न जाया जा सकता स्पाउस के नाल या स्पाउस तो बिना, मेरे जलंधर मोहाली और नवांशहर दफ्तर च मेरी एक्सपर्ट काउंसलर की मैनेजर की टीम बैठी है, उन्होंने जाके मिले जा सकता है। मेरे नाल अपना अपॉइंटमेंट फिक्स करना चाहते हो, मेरे हेल्पलाइन नंबर 70509 70509, इस नंबर पर कॉल करके अपॉइंटमेंट लैके मिले जा सकता है, ताकि तुम अपनी जिंदगी एक चंगे मुकाम पर लैके जाना चाहते हो तो एक चंकी सलाह दी जा सके। मेरे को वीज़ा लैन नहीं आयो, मेरे को चंकी सलाह लैन आयो, वीज़ा चंकी सलाह ने अपने आप दे देना। जे सलाह मेरी चंकी लगी ताकि प्रोफाइल के मुताबिक बजट के मुताबिक तुम कंट्री कोर्स यूनिवर्सिटी चूज़ कर ली, वीज़ा लैण तो दुनिया की कोई ताकत नहीं रोक सकती। एक सियाणा कंसल्टेंट, एक तजर्बेकार कंसल्टेंट एक चंकी सलाह दे सकता है, पर कदे वीज़ा नहीं दे सकता। वीज़ा वो दित्ती हुई सलाह नाल मिलना है, पर यहो जी तुसी सलाह माड़ी लई तो फिर कंसल्टेंट थोड़ी वीज़ा रिफ्यूज़ करवाना, वो तुहाडे उस लई हुई सलाह दे तजर्बे ने वीज़ा रिफ्यूज़ करवाना। सो यूके बारे कोई सवाल पूछना चाहते हो, कैनेडा च सितंबर इनटेक च अप्लाई करना चाहते हो, स्टिल वी हैव 4 colleges जिस हैमिल्टन, ब्रैम्पटन, मिसीसागा, टोरोंटो का कैंपस है, इतने पढ़ के तुसी सितंबर इनटेक च अप्लाई कर सकते हो। जिहड़े बच्चे पहले रिफ्यूज़ हो चुके हैं GAC उही चल पेगा, विदड्रॉ करने की लोड़ नहीं, मैडिकल उही चल पेगा। मैं एक दिन के ऑफ लैटर लैके दूंगा और एक दिन के LOA लैके दूंगा, तीजे दिन फाइल तुहाडी एम्बैसी पै जाएगी जे तुहाडा GAC ऑलरेडी पहले डन हो चुका है। तो जो GAC नहीं पहला होया तो 5-6 दिन का टाइम तुसी GAC ले लो, तो भी 10 दिन के फाइल एम्बैसी पै जाएगी। पहला एक बार रिफ्यूज़ हो चुके हो, ओवरऑल 6 band किसी एक मॉड्यूल चु 5.5 रह गए हैं, तो भी घबराने की लड़ नहीं, फीस कॉलेज की जाएगी वीज़ा लगन तो बाद। पर जे अपनी मर्जी का कोई कॉलेज लैना कि मैं फलाने कॉलेज दाखला चाहिए, फीस तुम साल की अपने कोलों भरनी पेगी, GAC अपने कोलों भरना पेगा, असं आपकी कंपनी की फीस लवेंगे वीज़ा लगन तो बाद। सच मैं तुम्हें वीडियो दस चुका कि 20 वीज़ा लगन तो बाद का सच की है, जो बारे डिटेल कोई जानकारी चाहते हो तो यूट्यूब पर जाके या फेसबुक पर जाके ट्रुथ अबाउट फीस आफ्टर वीज़ा फैक्ट की हैगा, तुम वो वीडियो जरूर देख सकते हो। ਤੁਹਾਡੇ ਸਵਾਲਾਂ ਦੇ ਜਵਾਬ ਆਪਾਂ ਦੇ ਦਈਏ, ਕਈਆਂ ਦੇ ਚੰਗੇ ਕਈਆਂ ਦੇ ਮਾੜੇ ਹੋਣਗੇ, ਸਭ ਦੇ ਪੜਾਂਗੇ। ਸਾਰਿਆਂ ਨੂੰ ਗੁੱਡ ਈਵਨਿੰਗ, ਜਿਨ੍ਹਾਂ ਨੇ ਗੁੱਡ ਈਵਨਿੰਗ ਜਾਂ ਨਮਸਤੇ ਸਤਿ ਸ਼੍ਰੀ ਅਕਾਲ ਲਿਖੀ ਉਹ ਸਾਰਿਆਂ ਨੂੰ ਇਕੱਠੀ ਸਤਿ ਸ਼੍ਰੀ ਅਕਾਲ। ਨਵ ਅਰੋੜਾ ਸਰ, ਜਪਾਨ ਸਟੱਡੀ ਵੀਜ਼ਾ ਟੂ PR ਪ੍ਰੋਸੈਸ ਟੈਲ ਮੀ, ਜਪਾਨ 'ਚ ਅਗਰ 4-5 ਸਾਲ ਦਾ ਗੈਪ ਹੈ ਪੜ੍ਹਾਈ ਦਾ ਤਾਂ ਜਸਟੀਫਾਈ ਕਰ ਸਕਦੇ ਹੋ, ਕੇਸ ਲੱਗ ਜਾਏਗਾ। ਜਨਵਰੀ ਇਨਟੇਕ ਹੈ, 1 saal ਦਾ ਲੈਂਗੁਏਜ ਕੋਰਸ ਹੈ, ਜੇ ਗ੍ਰੈਜੂਏਸ਼ਨ ਕੀਤੀ ਹੈ 1 saal ਦੀ ਲੈਂਗੁਏਜ ਕੋਰਸ ਖਤਮ ਕਰਨ ਤੋਂ ਬਾਅਦ ਉੱਥੇ ਜੋਬ ਲੱਭ ਕੇ ਵਰਕ ਪਰਮਿਟ ਲੈ ਸਕਦੇ ਹੋ। ਜੇ +2 ਕੀਤੀ ਹੈ ਤਾਂ 1 saal ਦੇ ਲੈਂਗੁਏਜ ਕੋਰਸ ਤੋਂ ਬਾਅਦ ਉੱਥੇ 2 saal ਦਾ ਕੋਈ ਵੋਕੇਸ਼ਨਲ ਡਿਪਲੋਮਾ ਕਰਨਾ ਜ਼ਰੂਰੀ ਹੈ। ਜਨਵਰੀ ਇਨਟੇਕ ਸਾਡੇ ਕੋਲ ਅਵੇਲੇਬਲ ਆ, 30 July ਲਾਸਟ ਡੇਟ ਆ ਜੇ ਜਨਵਰੀ 'ਚ ਅਪਲਾਈ ਕਰਨਾ ਚਾਹੁੰਦੇ ਹੋ, ਅਤੇ ਮੇਰੇ ਦਫ਼ਤਰਾਂ 'ਚ ਜਲੰਧਰ ਮੋਹਾਲੀ ਨਵਾਂਸ਼ਹਿਰ 'ਚ ਆ ਕੇ ਮਿਲਿਆ ਜਾ ਸਕਦਾ। ਹਾਪੀ ਸਿੱਧੂ ਵੈਰੀ ਗੁੱਡ ਈਵਨਿੰਗ, ਪ੍ਰੀਤ ਐਂਜਲ ਗੁੱਡ ਈਵਨਿੰਗ, ਗੌਰਵ ਵਰਮਾ ਸਤਿ ਸ਼੍ਰੀ ਅਕਾਲ, ਸੋਨੀਆ ਗੁੱਡ ਈਵਨਿੰਗ, ਅਨੁਰਾਧਾ ਗੁੱਡ ਈਵਨਿੰਗ, ਵੀਰਪਾਲ, ਨਵਨੀਤ,
ਗੁੱਡ ਈਵਨਿੰਗ ਰਮਨ, ਵੈਰੀ ਗੁੱਡ ਈਵਨਿੰਗ ਰਮਨ, ਕੈਂਟ ਸਦਾਨੀ ਗੁੱਡ ਈਵਨਿੰਗ, ਭਾਵਨਾ ਗੁੱਡ ਈਵਨਿੰਗ, ਰੀਆ ਸ਼ਰਮਾ ਗੁੱਡ ਈਵਨਿੰਗ, ਅਮਰਦੀਪ ਕੀ ਹਾਲ ਆ ਸਰ ਜੀ? ਯੂਕੇ ਵਿੱਚ ਸਟੂਡੈਂਟ ਵੀਜ਼ਾ ਦੀ ਫਾਈਲ ਆਨਲਾਈਨ, ਯੂਕੇ ਵਿੱਚ ਸਟੂਡੈਂਟ ਵੀਜ਼ਾ ਦੀ ਫਾਈਲ ਆਨਲਾਈਨ ਜਾਂ ਪੇਪਰ ਫਾਈਲ ਵਿੱਚ ਕਦੇ ਜ਼ਿਆਦਾ ਸਕਸੈਸ ਰੇਟ ਹੈ? ਐਂਡ ਸਰ ਯੂਕੇ ਪੇਪਰ ਫਾਈਲ ਚੰਡੀਗੜ੍ਹ ਅੰਬੈਸੀ ਪ੍ਰੋਸੈਸ ਕਰਦੀ ਹੈ ਸਰ? ਅੰਬੈਸੀ ਓਨਲੀ ਫੰਡ ਵੇਖਦੀ ਹੈ ਅਮਰਦੀਪ ਜੀ, ਇਹ 'ਚ ਆਨਲਾਈਨ ਫਾਈਲ ਨਹੀਂ ਲੱਗਦੀ ਆ ਬਿਲਕੁਲ, ਜਿਹੜੀ ਤੁਹਾਡੀ ਲਾਜਮੈਂਟ ਹੁੰਦੀ ਪਹਿਲਾਂ ਆਨਲਾਈਨ ਹੁੰਦੀ, ਬਟ ਤੁਹਾਨੂੰ ਫਾਈਲ ਜਮ੍ਹਾਂ ਕਰਾਉਣ ਖੁਦ ਅੰਬੈਸੀ ਜਾਣਾ ਪੈਂਦਾ, ਵੀ ਐੱਫ ਐੱਸ ਜਾਣਾ ਪੈਂਦਾ, ਜਲੰਧਰ ਵਿੱਚ ਵੀ ਹੈ, ਚੰਡੀਗੜ੍ਹ ਵਿੱਚ ਵੀ ਹੈ, ਅਤੇ ਉਹਦੇ 'ਚ ਤੁਹਾਨੂੰ ਉੱਥੇ ਜਾ ਕੇ ਓਰੀਜਨਲ ਡਾਕੂਮੈਂਟਸ ਨਾਲ ਦਿਖਾਉਣੇ ਪੈਂਦੇ ਨੇ, ਫਾਈਲ ਲਾਉਣ ਲਈ ਖੁਦ ਜਾਣਾ ਪੈਂਦਾ, ਫਿੰਗਰਪ੍ਰਿੰਟ ਤੁਹਾਡੇ ਹੁੰਦੇ ਨੇ, ਅਤੇ ਇਹਦੇ 'ਚ ਆਨਲਾਈਨ ਨਹੀਂ ਕੁਛ ਹੋ ਪਾਏਗਾ। ਐਂਡ ਜੇ ਰਹੀ ਗੱਲ ਤੁਹਾਡੀ ਫੰਡ ਦੀ, ਅੰਬੈਸੀ ਫੰਡ ਵੀ ਚੈੱਕ ਕਰਦੀ ਹੈ, ਤੁਹਾਡਾ ਜੋਬ ਐਕਸਪੀਰੀਅੰਸ ਵੀ ਚੈੱਕ ਕਰਦੀ, ਸਭ ਕੁਛ ਚੈੱਕ ਕਰਦੀ ਕਿ ਬਾਕੀ ਬੱਚੇ ਜੋ ਪੇਪਰ ਲਾਏ, ਦਸਤਾਵੇਜ਼ ਲਗਾਏ ਆ, ਉਹ ਜੈਨੂਨ ਆ ਕਿ ਨਹੀਂ। ਗੁੱਡ ਈਵਨਿੰਗ ਗਗਨਦੀਪ, ਗੁਰਸ਼ਰਨ ਸਿੱਧੂ, ਨਿਊਜ਼ੀਲੈਂਡ ਡਿੰਗ, ਨਿਊਜ਼ੀਲੈਂਡ ਦੀ ਕੀ ਰਿਕੁਆਇਰਮੈਂਟ ਆ ਫੋਰ ਸਟੱਡੀ ਵੀਜ਼ਾ? ਪਲੱਸ ਟੂ ਵਾਲੇ ਬੱਚਿਆਂ ਲਈ 5.5 ਓਵਰਆਲ, 5 ਇਨ ਈਚ, ਗ੍ਰੈਜੂਏਟ ਵਿਦਿਆਰਥੀਆਂ ਦੇ ਲਈ 6 ਓਵਰਆਲ, 5.5 ਈਚ ਰਿਕੁਆਇਰਮੈਂਟ ਹੈ। ਐਂਡ ਫੰਡਸ ਤੁਹਾਡੇ ਕੋਲ ਤਕਰੀਬਨ 14 ਤੋਂ 15 ਲੱਖ ਰੁਪਏ 6 ਮੰਥਸ ਹੋਲਡ ਚਾਹੀਦਾ। ਜੇ ਪਲੱਸ ਟੂ ਕੀਤੀ ਹੈ ਤਾਂ 7-8 ਲੱਖ ਰੁਪਏ ਹੋਰ ਐਡ ਕਰ ਲਓ, ਉਹ ਪੁਰਾਣਾ, ਉਹ ਨਵਾਂ ਵੀ ਚੱਲ ਜਾਏਗਾ। ਗ੍ਰੈਜੂਏਸ਼ਨ ਕੀਤੀ ਹੈ ਤਾਂ 16-17 ਲੱਖ ਰੁਪਏ ਚਾਹੀਦਾ, 6 ਮੰਥਸ ਹੋਲਡ। ਗੁਰਸ਼ਰਨ ਸਿੱਧੂ ਨਿਊਜ਼ੀਲੈਂਡ ਦਾ ਮੈਂ ਜਵਾਬ ਦੇ ਚੁੱਕਿਆ ਤੁਹਾਨੂੰ, ਜੇ ਚੰਗਾ ਲੱਗਾ ਤਾਂ ਪਲੀਜ਼ ਵੀਡੀਓ ਸ਼ੇਅਰ ਕਰਕੇ ਆਪਣੇ ਦੋਸਤਾਂ ਤੱਕ ਪਹੁੰਚਾ ਦਿਓ। ਹੈਪੀ ਢੇਸੀ ਕਹਿੰਦੇ ਭੂਮਿਕਾ ਜ਼ਿਆਦਾ ਹੋ ਗਈ, ਚਲੋ ਮਾਫ਼ੀ ਵੀਰੇ, ਜ਼ਿਆਦਾ ਬੋਲ ਦਿੱਤਾ, ਮੈਨੂੰ ਲੱਗਦਾ ਸ਼ਾਇਦ ਤੁਹਾਡਾ ਸਮਾਂ ਵੇਸਟ ਹੋਇਆ, ਕਿ ਤੁਹਾਨੂੰ ਮੈਨੂੰ ਲੱਗਦਾ ਇਹੋ ਜਿਹਾ ਸਮਾਂ ਵੇਸਟ ਨਹੀਂ ਕਰਨਾ ਚਾਹੀਦਾ, ਕੋਈ ਹੋਰ ਆਪਣਾ ਜਿੱਥੇ ਤੁਹਾਨੂੰ ਲੱਗਦਾ ਕਿ ਸਮਾਂ ਤੁਹਾਡਾ ਕੰਮ ਆ ਸਕਦਾ ਉਧਰ ਪਾਸੇ ਵੇਖੋ, ਫੇਸਬੁੱਕ 'ਤੇ ਆਪਣਾ ਸਮਾਂ ਖਰਾਬ ਨਾ ਕਰੋ, ਇਹ ਵੀਡੀਓ ਸ਼ਾਇਦ ਤੁਹਾਡੇ ਲਈ ਨਹੀਂ ਆ। ਰੋਹਨ ਰਾਓ, ਇੰਸਟੈਂਟ ਬਿਜ਼ਨਸ ਸਕੂਲ ਫਰਾਂਸ ਜਾਣੇ ਦੀ ਰਿਕੁਆਇਰਮੈਂਟ, ਇਨਸੀਡ ਬਿਜ਼ਨਸ ਸਕੂਲ, ਤੁਸੀਂ ਜਿਸ ਸਕੂਲ ਦਾ ਨਾਮ ਲਿਖਿਆ, ਇਹ ਸਕੂਲ ਸਾਡੇ ਕੋਲ ਨਹੀਂ ਹੈ ਜੀ ਫਰਾਂਸ ਦੇ ਵਿੱਚ, ਪਰ ਤੁਸੀਂ ਆਪਣੀ ਪ੍ਰੋਫਾਈਲ ਅਗਰ ਮੈਨੂੰ ਦੱਸ ਦਿਓ ਤਾਂ ਮੈਂ ਫਰਾਂਸ ਦੀ ਤੁਹਾਡੀ ਰਿਕੁਆਇਰਮੈਂਟ ਜ਼ਰੂਰ ਪੂਰੀ ਕਰਵਾ ਸਕਦਾ ਕਿ ਤੁਸੀਂ ਐਲੀਜੀਬਲ ਹੋ ਕਿ ਨਹੀਂ। ਕਈ ਯੂਨੀਵਰਸਿਟੀ ਸਕੂਲ ਕਾਲਜ ਦੇ ਵਿੱਚ ਆਈਲਟਸ ਦੀ ਰਿਕੁਆਇਰਮੈਂਟ ਹੈ ਫਰਾਂਸ ਦੇ ਲਈ, ਕਈਆਂ ਦੇ ਵਿੱਚ 5.5 ਤੋਂ 6 ਬੈਂਡ ਰਿਕੁਆਇਰਡ ਹੈ, ਕਿਸੇ 'ਚ ਨਹੀਂ ਰਿਕੁਆਇਰ। 3500 ਤੋਂ ਲੈ ਕੇ 5000 ਯੂਰੋ ਤੱਕ ਫੀਸ ਪਹਿਲਾਂ ਜਾਂਦੀ ਹੈ। ਜੇ ਵੱਡੀਆਂ ਯੂਨੀਵਰਸਿਟੀ ਦੀ ਗੱਲ ਕਰਾਂ ਤਾਂ 10 ਤੋਂ 12 ਹਜ਼ਾਰ ਯੂਰੋ ਫੀਸ ਜਾਂਦੀ ਹੈ, 12 ਤੋਂ 15 ਲੱਖ ਰੁਪਏ ਫੰਡ ਸ਼ੋਅ ਕਰਨੇ ਪੈਂਦੇ ਨੇ। ਇਸ ਟਾਈਮ ਜਨਵਰੀ ਦਾ ਇੰਟੇਕ ਸਾਡੇ ਕੋਲ ਫਰਾਂਸ ਲਈ ਚੱਲ ਰਿਹਾ। ਗੁਰਸ਼ਰਨ ਸਿੱਧੂ ਫੋਰ ਸਟੱਡੀ ਵੀਜ਼ਾ, ਸਟੱਡੀ ਵੀਜ਼ਾ ਲਈ ਕੀ ਪੁੱਛ ਰਹੇ ਹੋ ਗੁਰਸ਼ਰਨ? ਉਹਦੇ ਬਾਰੇ ਮੈਨੂੰ ਪੂਰਾ ਸਵਾਲ ਪੁੱਛੋ, ਇੱਕ ਸਵਾਲ 'ਚ ਮੈਂ ਤੁਹਾਨੂੰ ਦੱਸ ਦਿੰਦਾ। ਇਹ ਹੈਪੀ ਟੇਸੀ ਨੂੰ ਜੇ ਕੋਈ ਪ੍ਰੋਬਲਮ ਆ ਤਾਂ 98-722-77-877 ਮੇਰਾ ਨੰਬਰ ਆ, ਇਸ ਨੰਬਰ 'ਤੇ ਫੋਨ ਕਰ ਲਵੇ, ਮੈਂ ਉਹਨੂੰ ਹਰ ਗੱਲ ਦਾ ਜਵਾਬ ਓਪਨਲੀ ਬੈਠ ਕੇ ਦੇ ਸਕਦਾ। ਨਾਓ ਆਈ ਵਾਂਟ ਟੂ ਹੈਵ ਅ ਸਕੋਲਰਸ਼ਿਪ ਫੋਰ ਮਾਈ ਬ੍ਰਦਰ ਬਿਕੋਜ਼ ਆਈ ਸਟਿਲ ਡੂ ਨੋਟ ਫਿਨਿਸ਼ ਸਕੂਲ, ਆਈ ਕਮ ਆਊਟ ਟੂ ਵਰਕ ਟੂ ਸੈਂਡ ਮਾਈ ਬ੍ਰਦਰ ਟੂ ਸਟੱਡੀ, ਆਈ ਨੀਡ ਟੂ ਅਸੈਸ ਹਿਜ਼ ਕੇਸ ਡੀਅਰ, ਸੋ ਕਾਈਂਡਲੀ ਸੈਂਡ ਯੂਅਰ ਬ੍ਰਦਰ ਟੂ ਮਾਈ ਆਫਿਸ ਸੋ ਦੈਟ ਆਈ ਕੈਨ ਅਸੈਸ ਹਿਜ਼ ਕੇਸ, ਔਰ ਯੂ ਕੈਨ ਮੈਨਸ਼ਨ ਹਿਜ਼ ਪ੍ਰੋਫਾਈਲ, ਵਟਸ ਇਜ਼ ਅਕੈਡਮਿਕ ਪ੍ਰੋਫਾਈਲ, ਹਾਊ ਮਚ ਬੈਂਡਸ ਹੀ ਹੈਜ਼ ਇਨ ਆਈਲਟਸ, ਸੋ ਦੈਟ ਆਈ ਕੈਨ ਗਾਈਡ ਹਿਮ ਅ ਬੈਟਰ ਵੇ। ਓਕੇ, ਸੋ ਫੋਰ ਮੋਰ ਡਿਟੇਲਸ ਯੂ ਕੈਨ ਕਾਲ ਐਟ 7050970509, ਮਾਈ ਟੀਮ ਵਿਲ ਗਾਈਡ ਯੂ ਅਕੋਰਡਿੰਗਲੀ, ਅਕੋਰਡਿੰਗ ਟੂ ਯੂਰ ਬਜਟ, ਅਕੋਰਡਿੰਗ ਟੂ ਯੂਰ ਬ੍ਰਦਰਸ ਪ੍ਰੋਫਾਈਲ। ਥੈਂਕ ਯੂ ਸੋ ਵੈਰੀ ਮਚ ਫੋਰ ਮੈਸੇਜ। ਗਗਨਦੀਪ ਸਿੰਘ, ਸਰ ਇਫ ਐਨੀ ਪਰਸਨ ਗੋਟ ਰਿਫਿਊਜ਼ਲ ਇਨ ਪਾਸ ਦੈਨ ਹੀ ਔਰ ਸ਼ੀ ਕੈਨ ਗੋ ਔਨ ਸਪਾਊਸ ਵੀਜ਼ਾ, ਵੁੱਡ ਇਟ ਇਫੈਕਟ ਵੀਜ਼ਾ ਗ੍ਰਾਂਟ ਬਿਕੋਜ਼ ਔਫ ਪਾਸ ਰਿਫਿਊਜ਼ਲ ਔਰ ਸਪਾਊਸ? ਤੁਸੀਂ ਕਿਸ ਕੰਟਰੀ ਦੀ ਗੱਲ ਕਰ ਰਹੇ ਹੋ ਗਗਨਦੀਪ? ਇਹ ਜ਼ਿਆਦਾ ਇੰਪੋਰਟੈਂਟ ਹੈ ਮੈਨੂੰ ਜਾਣਨਾ, ਇਸ ਤੋਂ ਪਹਿਲਾਂ ਕਿ ਮੈਂ ਜਵਾਬ ਦੇਵਾਂ, ਜੇ ਯੂਕੇ ਤੋਂ ਪਹਿਲਾਂ ਰਿਫਿਊਜ਼ ਹੋ ਤਾਂ ਦੁਬਾਰਾ ਪ੍ਰੋਬਲਮ ਆ ਸਕਦੀ ਹੈ, ਆਸਟ੍ਰੇਲੀਆ ਤੋਂ ਪਹਿਲਾਂ ਰਿਫਿਊਜ਼ ਹੋ ਤਾਂ ਦੁਬਾਰਾ ਪ੍ਰੋਬਲਮ ਆ ਸਕਦੀ ਹੈ, ਪਰ ਜੇ ਅਸੀਂ ਗੱਲ ਕਰੀਏ ਕੈਨੇਡਾ ਦੀ ਜਾਂ ਅਸੀਂ ਗੱਲ ਕਰੀਏ ਨਿਊਜ਼ੀਲੈਂਡ ਦੀ ਜਾਂ ਗੱਲ ਕਰੀਏ ਯੂਰਪ ਦੀ ਤਾਂ ਇਹ ਪ੍ਰੋਬਲਮ ਘੱਟ ਹੈ। ਤਰਨਦੀਪ ਸਿੰਘ, ਸਰ ਆਫਟਰ ਪਲੱਸ ਟੂ ਓਵਰਆਲ 6-2.5 ਵਾਲਿਆਂ ਦੇ ਵੀਜ਼ਾ ਆ ਰਹੇ ਨੇ, 70-75% ਸਕਸੈਸ ਰੇਟ ਆ ਤਰਨਦੀਪ ਜੀ, ਸਾਡੇ ਕੋਲ ਇਹੋ ਜਿਹੇ 6-7 ਪ੍ਰਾਈਵੇਟ ਪਬਲਿਕ ਫੰਡਡ ਕਾਲਜ ਅਵੇਲੇਬਲ ਆ ਜਿਨ੍ਹਾਂ 'ਚ ਫੀਸ ਤੁਸੀਂ ਵੀਜ਼ਾ ਲੱਗਣ ਤੋਂ ਬਾਅਦ ਭਰ ਸਕਦੇ ਹੋ, ਜੀ ਏ ਸੀ ਤੁਸੀਂ ਆਪ ਕਰਾਉਣਾ, ਅਤੇ 70-75% ਵੀਜ਼ਾ ਚਾਂਸ ਨੇ, ਜੇ ਤੁਹਾਡੇ ਨੰਬਰ 60% ਹੈਗੇ ਆ ਤਾਂ ਵੀਜ਼ਾ ਅਪਲਾਈ ਕੀਤਾ ਜਾ ਸਕਦਾ, ਅਤੇ ਜੇ ਨਹੀਂ ਰਿਸਕ ਲੈਣਾ ਚਾਹੁੰਦੇ ਕਿਉਂਕਿ ਅੰਬੈਸੀ ਫੀਸ ਖਰਾਬ ਹੋਏਗੀ, ਅਤੇ ਹਾਂ 10,000 ਦਾ ਨੁਕਸਾਨ ਤੁਹਾਡਾ ਜ਼ਰੂਰ ਹੋਏਗਾ, ਦੁਬਾਰਾ ਫਿਰ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਆਈਲਟਸ ਇੰਪਰੂਵ ਕਰਕੇ ਕਰਿਓ, ਬਟ ਜੇ ਸਾਡੇ ਕੋਲ ਆ ਕੇ ਆਈਲਟਸ ਕਰਨਾ ਚਾਹੁੰਦੇ ਹੋ, ਅਸੀਂ ਬਿਨਾਂ ਫੀਸ ਲਏ, ਬਿਨਾਂ ਆਈਲਟਸ ਦੀ ਕੋਚਿੰਗ ਦੀ ਫੀਸ ਲਏ ਆਈਲਟਸ ਕਰਾਵਾਂਗੇ ਤੁਹਾਨੂੰ, ਅਤੇ ਜੇ ਪੈਸੇ ਪਹਿਲਾਂ ਲਵਾਂਗੇ ਵੀ ਤਾਂ ਉਹ ਵੀ ਆਈਲਟਸ ਦੇ ਪੈਸੇ ਆਪਣੀ ਟੋਟਲ ਫੀਸ ਵਿੱਚ ਲੈਸ ਕਰ ਦਾਂਗੇ ਬਾਅਦ 'ਚ ਤੁਹਾਨੂੰ, ਕਿਉਂਕਿ ਜਿਹੜੇ ਬੱਚੇ ਸਾਡੇ ਕੋਲ ਰਿਫਿਊਜ਼ ਹੁੰਦੇ ਆ ਅਸੀਂ ਉਹਨਾਂ ਕੋਲ ਇੱਕ ਵਾਰ ਪਹਿਲਾਂ ਐਪਲੀਕੇਸ਼ਨ ਫੀਸ ਲਈ ਹੁੰਦੀ, ਉਹਨਾਂ ਨੂੰ ਅਸੀਂ ਆਈਲਟਸ ਦੀ ਫੀਸ ਨਹੀਂ ਲੈਂਦੇ, ਜੇ ਬੱਚਾ ਸਾਡੇ ਕੋਲੋਂ ਨਹੀਂ ਪਹਿਲਾਂ ਅਪਲਾਈ ਕੀਤਾ ਉਹਦੇ ਕੋਲ ਆਈਲਟਸ ਦੀ ਫੀਸ ਲਈ ਦੀ ਹੈ, ਬਾਅਦ 'ਚ ਉਹਨੂੰ ਆਈਲਟਸ ਦੀ ਫੀਸ ਵਾਪਸ ਕਰ ਦਿੱਤੀ ਹੈ, ਸੋ ਜੇ ਸਾਡੇ ਕੋਲ ਆਈਲਟਸ ਕਰਨਾ ਚਾਹੁੰਦੇ ਹੋ ਤੁਹਾਨੂੰ ਮਹੀਨੇ ਡੇਢ ਮਹੀਨੇ 6 ਬੈਂਡ ਈਚ ਕਰਾ ਕੇ ਕੈਨੇਡਾ ਵੀਜ਼ਾ ਲਵਾਇਆ ਜਾ ਸਕਦਾ, ਕੋਈ ਘਬਰਾਉਣ ਦੀ ਲੋੜ ਨਹੀਂ ਤਰਨਦੀਪ ਸਿੰਘ, ਬਾਕੀ ਜੇ ਇਨਫੋਰਮੇਸ਼ਨ ਨਹੀਂ ਚੰਗੀ ਲੱਗੀ ਤਾਂ ਇੱਕ ਵਾਰ ਦਫ਼ਤਰ ਆ ਕੇ ਮਿਲ ਲਓ, ਡਿਟੇਲ 'ਚ ਬੈਠ ਕੇ ਫੇਸ ਟੂ ਫੇਸ ਗੱਲ ਕਰ ਲਾਂਗੇ, ਜੋ ਤੁਹਾਡੀ ਬੈਟਰ ਹੋਏਗਾ ਆਈਲ ਡੂ ਫੋਰ ਦੈਟ।
ਰੁਪਿੰਦਰ ਢੀਂਡਸਾ ਕਹਿੰਦੇ ਸਰ ਮੈਂ ਯੂਕੇ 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 ਸੀ ਉਹਨਾਂ ਤੋਂ ਪਤਾ ਕੀਤਾ ਸੀ ਉਹ ਕਹਿੰਦੇ ਯੂਕੇ ਸਟੱਡੀ ਵੀਜ਼ਾ 'ਚ ਵਰਕ ਪਰਮਿਟ ਨਹੀਂ ਮਿਲਦਾ ਆਫਟਰ ਸਟੱਡੀ ਇੰਡੀਆ ਵਾਪਸ ਆਉਣਾ ਪੈਂਦਾ ਉਹਨਾਂ ਨੇ ਵੀ ਉੱਧਰ ਟੀ ਵੀ 'ਤੇ ਪ੍ਰੋਗਰਾਮ ਚੱਲਦਾ ਸੀ ਉਹਨਾਂ ਨੂੰ ਫੋਨ ਕਰਕੇ ਪੁੱਛਿਆ ਉਹਨਾਂ ਨੇ ਕਿਹਾ ਕਿ ਅਜੇ ਵਰਕ ਪਰਮਿਟ ਨਹੀਂ ਹੋਇਆ 30 ਮਾਰਚ ਨੂੰ ਰੂਲ ਬਦਲ ਚੁੱਕੇ ਦੋਸਤ ਜਿਹੜੇ ਬੱਚੇ ਡਿਗਰੀ ਕੰਪਲੀਟ ਕਰ ਰਹੇ ਨੇ ਯੂਨੀਵਰਸਿਟੀ ਤੋਂ ਉਹਨਾਂ ਨੂੰ 6 ਮਹੀਨੇ ਦਾ ਜੋਬ ਸੈਟ ਵੀਜ਼ੇ ਦੀ ਜਿਹੜੀ ਹੈ ਪ੍ਰੋਵੀਜ਼ਨ ਉਹ ਸ਼ੁਰੂ ਹੋ ਚੁੱਕੀ ਹੈ ਉਹਦਾ ਕੋਈ ਲਿੰਕ ਚਾਹੀਦਾ ਹੋਵੇ ਮੈਨੂੰ ਤਾਂ ਮੇਰੇ ਕੋਲ ਆ ਕੇ ਦਫ਼ਤਰੋਂ ਲਿਆ ਜਾ ਸਕਦਾ ਸੁਣਨ 'ਚ ਆਇਆ ਕਿ ਦਸੰਬਰ ਵਿੱਚ ਉਹ ਜਿਹੜਾ ਪੜ੍ਹਾਈ ਤੋਂ ਬਾਅਦ ਦਾ 2 ਸਾਲ ਦਾ ਵਰਕ ਪਰਮਿਟ ਸ਼ੁਰੂ ਹੋਣ ਜਾ ਰਿਹਾ ਖੈਰ ਉਹ ਉਮਲਾ ਸਮਾਂ ਦੱਸੇਗਾ ਬਟ ਅੱਜ ਦੀ ਤਰੀਕ ਵਿੱਚ ਜਿਹੜਾ ਬੱਚਾ ਡਿਗਰੀ ਕੰਪਲੀਟ ਕਰਦਾ ਯੂਕੇ ਦੀ ਯੂਨੀਵਰਸਿਟੀਜ਼ ਤੋਂ ਉਹਨੂੰ ਪਾਰਟ ਟਾਈਮ 20 ਘੰਟੇ ਕੰਮ ਕਰਨ ਦੀ ਪਰਮਿਸ਼ਨ ਵੀ ਹੁੰਦੀ ਹੈ ਅਤੇ ਪੜ੍ਹਾਈ ਤੋਂ ਬਾਅਦ 6 ਮਹੀਨੇ ਦਾ ਜੋਬ ਸਰਚ ਵੀਜ਼ਾ ਵੀ ਮਿਲਦਾ ਪਿਆ ਬਾਕੀ ਜੇ ਕੋਈ ਡਾਊਟ ਹੋਵੇ ਤਾਂ ਮੇਰੇ ਦਫ਼ਤਰ ਆ ਕੇ ਯੂਕੇ ਦੀ ਵੈਬਸਾਈਟ ਦਾ ਲਿੰਕ ਲੈ ਕੇ ਉਹ ਨਿਊਜ਼ ਚੈੱਕ ਕੀਤੀ ਜਾ ਸਕਦੀ ਹੈ ਪ੍ਰਵੀਨ ਖਟਕੜ ਲਵ ਯੂ ਸਰ ਲੱਗੇ ਰਹੋ ਆਪਾਂ ਤੁਹਾਡੇ ਨਾਲ ਹਾਂ ਥੈਂਕ ਯੂ ਪ੍ਰਵੀਨ ਜੀ ਥੈਂਕ ਯੂ ਸੋ ਵੈਰੀ ਮੱਚ ਫੋਰ ਯੂਰ ਸਪੋਰਟ ਥੈਂਕ ਯੂ ਫੋਰ ਯੂਰ ਲਵ ਥੈਂਕ ਯੂ ਫੋਰ ਯੂਰ ਰਿਸਪੈਕਟ ਥੈਂਕ ਯੂ ਸੋਨੀਆ ਸ਼ਰਮਾ ਥੈਂਕ ਯੂ ਬਲਜੀਤ ਵਰਵਾਲ ਸਰ ਮੇਰੇ ਨਾਲ ਵੀ ਫਰੋਡ ਹੋਇਆ ਹੈ ਬਲਜੀਤ ਨਵਾਲ ਜੀ ਤੁਸੀਂ ਪੰਜਾਬ 'ਚ ਕੋਈ ਪਹਿਲੇ ਇਹੋ ਜਿਹੇ ਬੰਦੇ ਨਹੀਂ ਜਿਹਨਾਂ ਫਰੋਡ ਹੋਇਆ ਮੈਨੂੰ ਤਾਂ ਪੰਜਾਬ 'ਚ ਹਰ 10 ਬੰਦਿਆਂ ਪਿੱਛੇ 7 ਬੰਦਿਆਂ ਨਾਲ ਫਰੋਡ ਹੋਇਆ ਪਰ ਉਹ 'ਚ ਗਲਤੀ ਤੁਹਾਡੀ ਆਪਣੀ ਵੀ ਹੋਏਗੀ ਕਿਤੇ ਨਾ ਕਿਤੇ ਤੁਸੀਂ ਵੀ ਗੱਲਾਂ 'ਚ ਆ ਕੇ ਬਿਨਾਂ ਚੈੱਕ ਕੀਤੇ ਬਿਨਾਂ ਵੈਰੀਫਿਕੇਸ਼ਨ ਕੀਤੇ ਆਪਣੇ ਮਨ 'ਚ ਵੀ ਤੁਹਾਡੇ ਲਾਲਚ ਆਇਆ ਹੋਏਗਾ ਤਾਂ ਹੀ ਸ਼ਾਇਦ ਤੁਹਾਨੂੰ ਠੱਗੀ ਹੋਈ ਹੈ ਬਟ ਆਮ ਸੋਰੀ ਜੇ ਮੇਰੀ ਗੱਲ ਦਾ ਗੁੱਸਾ ਲੱਗਾ ਬੁਰਾ ਲੱਗਾ ਪਰ ਉਹ 'ਚ ਬਰਾਬਰ ਦੇ ਭਾਗੀਦਾਰ ਠੱਗੀ 'ਚ ਤੁਸੀਂ ਵੀ ਨਾਲ ਖੁਦ ਦੇ ਅੱਗੇ ਤੋਂ ਸੰਭਲ ਕੇ ਚੱਲੋ ਗੱਲ ਚੰਗੀ ਲੱਗੀ ਤਾਂ ਲੋਕਾਂ ਤੱਕ ਸ਼ੇਅਰ ਕਰੋ ਤਾਂ ਕਿ ਉਹ ਠੱਗੀ ਨੂੰ ਹੋਰ ਕਿਸੇ ਤੁਹਾਡੇ ਭੈਣ ਭਰਾ ਕਿਸੇ ਦੋਸਤ ਨਾਲ ਨਾ ਹੋ ਸਕੇ ਲਵੀ ਲੁਬਾਣਾ ਸਰ ਅਗਰ ਆਪਾਂ ਡਿਗਰੀ ਪ੍ਰੋਗਰਾਮ ਚਾਹੁੰਦੇ ਹਾਂ ਆਸਟ੍ਰੇਲੀਆ ਵਿੱਚ ਪ੍ਰਾਈਵੇਟ ਕਾਲਜ ਵੀਜ਼ਾ ਸਕਸੈਸ ਰੇਸ਼ੋ 70-80% ਸਕਸੈਸ ਰੇਟ ਆ ਕਾਲਜ ਦਾ ਐਂਡ 80-90% ਸਕਸੈਸ ਰੇਟ ਆ ਯੂਨੀਵਰਸਿਟੀ ਦਾ ਜੇ ਤੁਹਾਡੀ ਅਕੈਡਮਿਕ ਪ੍ਰੋਫਾਈਲ 60% ਉੱਪਰ ਆ ਪੜ੍ਹਾਈ 'ਚ ਗੈਪ ਨਹੀਂ ਹੈ 6 ਵੰਡਾਇਲਸ ਵਿੱਚੋਂ ਹੈਗੇ ਆ ਦੈਨ ਅਪਲਾਈ ਕਰਨਾ ਲਵੀ ਲੁਬਾਣਾ ਜੀ ਆਈ ਹੈਵ ਗਿਵਨ ਯੂ ਮਾਈ ਰਿਪਲਾਈ ਐਂਡ ਇਫ ਯੂ ਲਾਈਕ ਦਾ ਰਿਪਲਾਈ ਯੂ ਕੈਨ ਸ਼ੇਅਰ ਮਾਈ ਵੀਡੀਓ ਟੂ ਯੋਰ ਫਰੈਂਡਸ ਤਾਂ ਕਿ ਉਹਨਾਂ ਤੱਕ ਵੀ ਆਵਾਜ਼ ਪਹੁੰਚ ਸਕੇ ਹਰਮਨ ਸਿੰਘ ਸਰ ਓਵਰਆਲ 6 ਬੈਂਡ ਨਾਲ ਵੀਜ਼ਾ ਦੇ ਕਿੰਨੇ ਚਾਂਸ ਹੁੰਦੇ ਨੇ ਕੈਨੇਡਾ ਦੇ ਜੇ 1-5 ਨੇ ਫਿਰ ਤਾਂ ਮੰਨ ਕੇ ਚਲੋ ਵੀ 99% ਚਾਂਸਿਸ ਹੈ ਜੇ ਓਵਰਆਲ 2-5 ਹੈ ਤਾਂ ਫਿਰ 80-85% ਚਾਂਸਿਸ ਹੈ ਜੇ 6 ਈਚ ਹੈ ਤਾਂ ਆਰ ਐਸ ਗੋਲ ਦਾ ਸਕਸੈਸ ਰੇਟ 100% ਹੈ ਜੇ ਤੁਹਾਡਾ 6 ਈਚ ਨਾਲ ਐਸ ਡੀ ਐਸ ਵਿੱਚ ਕੇਸ ਲੱਗ ਰਿਹਾ ਫਿਰ ਵੀਜ਼ਾ ਰਿਫਿਊਜ਼ ਨਹੀਂ ਹੋ ਰਿਹਾ ਸੋ ਬਾਕੀ ਜੇ ਤੁਹਾਡਾ ਕੇਸ ਕਿਸ ਕੰਸਲਟੈਂਟ ਕੋਲ ਲੱਗਾ ਤੁਹਾਡਾ ਕਾਲਜ ਕਿਹੜਾ ਹੈ ਤੁਹਾਡਾ ਕੋਰਸ ਕਿਹੜਾ ਹੈ ਤੁਹਾਡੀ ਕਵਰਿੰਗ ਲੈਟਰ ਐਸ ਓ ਪੀ 'ਚ ਕੀ ਲਿਖਿਆ ਗਿਆ ਫਾਈਲ ਕਿਵੇਂ ਪ੍ਰਪੇਅਰ ਕੀਤੀ ਗਿਟ ਆਲ ਡਿਪੈਂਡ ਅਪੋਨ ਫਾਈਲਿੰਗ ਜੋ ਉਸ ਕੰਸਲਟੈਂਟ ਦੀ ਉਸ ਕੰਪਨੀ ਦੀ ਫਾਈਲਿੰਗ ਟੀਮ ਦੀ ਮੁਹਾਰਤ ਅਤੇ ਐਕਸਪਰਟ ਟੀਮ 'ਤੇ ਡਿਪੈਂਡ ਕਰਦਾ ਹਰਜੋਤ ਰੱਤੂ ਥੈਂਕ ਯੂ ਜੀ ਉਪਨੀਤ ਸਿੰਘ ਜੀ ਕੀ ਹਾਲ ਆ ਠੀਕ ਠਾਕ ਹੋ ਬੜੇ ਚਿਰ ਬਾਅਦ ਵੀਡੀਓ ਵੇਖਣ ਲੱਗੇ ਹੋ ਕੋਈ ਜਵਾਬ ਨਹੀਂ ਆਇਆ ਤੁਹਾਡਾ ਕੋਈ ਕਮੈਂਟ ਨਹੀਂ ਆਇਆ ਲੈ ਰਾਜਾ ਵਰੈਤੀਆ ਅਮਨ ਵਿਰਕ ਥੈਂਕ ਯੂ ਰਕੇਸ਼ ਵਰਮਾ ਹੈਲੋ ਬਿਲਾਲ ਚੌਧਰੀ ਆਮ ਫਰੋਮ ਪਾਕਿਸਤਾਨ ਕੈ ਯੂ ਹੈਲਪ ਮੀ ਆਊਟ ਅਸਲਾਮ ਵਾਲੇਕੁਮ ਬਿਲਾਲ ਚੌਧਰੀ ਜੀ ਕਿਆ ਹਾਲ ਹੈ ਆਪਕੇ ਠੀਕ ਹੋ ਔਰ ਪਾਕਿਸਤਾਨ ਮੇਂ ਸਭ ਕੈਸਾ ਚੱਲ ਰਿਹਾ ਹੈ ਯੈਸ ਡੈਫੀਨੇਟਲੀ ਆਈ ਕੈਨ ਹੈਲਪ ਯੂ ਬ੍ਰਦਰ ਕੈਸੀ ਹੈਲਪ ਚਾਹਤੇ ਹੋ ਆਪ ਮੁਝੇ ਬਤਾਓ ਹਾਊ ਕੈਨ ਹੈਲਪ ਯੂ ਸਾਹਿਲ ਬੇਦੀ ਸਰ ਆਸਟ੍ਰੇਲੀਆ ਦੇ ਰਿਕੁਆਇਰਮੈਂਟ ਆਫਟਰ ਪਲੱਸ ਟੂ 1 ਸਾਲ ਤੋਂ ਜ਼ਿਆਦਾ ਸਟੱਡੀ ਗੈਪ ਨਾ ਹੋਵੇ ਆਇਲਸ ਓਵਰਆਲ 6 ਬੈਂਡਸ ਨੋਟ ਲੈਸ ਦੈਨ 5.5 ਔਰ ਪਲੱਸ ਟੂ 'ਚੋਂ 60% ਨੰਬਰ ਰਿਕੁਆਇਰਡ ਹੈ ਅਗਰ ਤੁਸੀਂ ਆਸਟ੍ਰੇਲੀਆ ਅਪਲਾਈ ਕਰਨਾ ਚਾਹੁੰਦੇ ਹੋ ਕਪਿਲ ਰਾਣਾ ਕਹਿੰਦੇ ਸਟੂਡੈਂਟ ਵੀਜ਼ਾ ਸਪੈਲਿੰਗ ਤਾਂ ਠੀਕ ਲਿਖ ਲਓ ਗਲਤੀ ਹੋ ਗਈ ਹੁਣ ਵੀਰੇ ਮੈਂ ਹੁਣ ਮੈਨੂੰ ਅੰਗਰੇਜ਼ੀ ਉਨੀ ਕੁ ਆਉਂਦੀ ਹੈ ਤਾਂ ਗਲਤੀ ਹੋ ਗਈ ਹੋਏਗੀ ਚਲੋ ਤੁਸੀਂ ਸਿਆਣੇ ਹੋ ਚੰਗਾ ਤੁਸੀਂ ਸਾਨੂੰ ਸੁਧਾਰ ਦਿੱਤਾ ਥੈਂਕ ਯੂ ਸੋ ਵੈਰੀ ਮੱਚ ਕਪਿਲ ਰਾਣਾ ਜੀ ਫੋਰ ਯੋਰ ਸੁਜੈਸ਼ਨ ਜੇ ਸਪੈਲਿੰਗ ਗਲਤ ਲਿਖੇ ਗਏ ਆ ਕਾਲੀ ਕਾਲੀ ਤਾਂ ਮੈਂ ਤੁਹਾਡੀ ਨਕਲ ਕਰ ਲਾਂਗਾ ਸਟੂਡੈਂਟ ਦੇ ਸਪੈਲਿੰਗ STUDENT ਹੁੰਦੇ ਮੈਨੂੰ ਪਤਾ ਲੱਗ ਗਿਆ ਅਤੇ ਡੈਫੀਨੇਟਲੀ ਮੈਂ ਉਹਨੂੰ ਚੇਂਜ ਕਰ ਦਾਂਗਾ ਇਸ ਲਾਈਵ ਸੈਸ਼ਨ ਤੋਂ ਬਾਅਦ ਅਤੇ ਜਿਹਨੂੰ ਸਪੈਲਿੰਗ ਗਲਤ ਦਾ ਗੁੱਸਾ ਲੱਗਾ ਉਹਨੂੰ ਹੱਥ ਜੋੜ ਕੇ ਮਾਫ਼ੀ ਦੇਖਿਆ ਹੁਣ ਬੰਦਾ ਇੱਦਾਂ ਹੀ ਸਿੱਖਦਾ ਹੁਣ ਜੇ ਮੇਰੇ ਕੋਲ ਕਾਲੀ ਕਾਲੀ ਕੁਛ ਨਹੀਂ ਸਹੀ ਲਿਖਿਆ ਗਿਆ ਤਾਂ ਉਹ ਭਾਗੂ ਸਾਹਿਬ ਨੇ ਨਾਲ ਹੀ ਗਲਤੀ ਕੱਢ ਦਿੱਤੀ ਕਿਉਂਕਿ ਦੁਨੀਆ ਦਾ ਦਸਤੂਰ ਹੈ ਕਿ ਆਪਾਂ ਪੋਜ਼ਿਟਿਵ ਚੀਜ਼ ਬਹੁਤ ਘੱਟ ਫੜਦੇ ਹਾਂ ਨੈਗੇਟਿਵ ਚੜ ਚੱਕਦੇ ਹਾਂ ਪਿਛਲੇ 20-25 ਮਿੰਟ ਜਿਹੜਾ ਮੈਂ ਸੰਘ ਪੜ ਪੜ ਕੇ ਰੋਲਾ ਪਾਇਆ ਉਹ 'ਚੋਂ ਚੰਗੀ ਗੱਲ ਨਹੀਂ ਲੱਗੀ ਮਿਸਟਰ ਕਪਿਲ ਰਾਣਾ ਨੂੰ ਕੋਈ ਬਟ ਸਟੂਡੈਂਟ ਦੇ ਸਪੈਲਿੰਗ ਗਲਤ ਲਿਖਿਆ ਗਿਆ ਕਾਲੀ ਕਾਲੀ ਉਹ ਜ਼ਰੂਰ ਲੱਗੀ ਬਟ ਐਨੀਵੇਜ਼ ਥੈਂਕ ਯੂ ਫੋਰ ਯੋਰ ਸੁਜੈਸ਼ਨ ਆਈ ਟੇਕ ਕੇਅਰ ਆਫ ਇਨ ਫਿਊਚਰ ਕਿ ਮੈਂ ਧਿਆਨ ਨਾਲ ਚੈੱਕ ਕਰਕੇ ਫਿਰ ਪੋਸਟ ਕਰਾਂ ਬਟ ਡੈਫੀਨੇਟਲੀ ਇਸ ਲਾਈਵ ਸੈਸ਼ਨ ਤੋਂ ਬਾਅਦ ਜਦੋਂ ਮੈਂ ਖਤਮ ਕਰਾਂਗਾ ਤਾਂ ਮੈਂ ਉਹ ਵੀਡੀਓ ਦੇ ਜਾ ਕੇ ਐਡਿਟ ਜ਼ਰੂਰ ਕਰ ਦਾਂਗਾ ਸਪੈਲਿੰਗ ਥੈਂਕ ਯੂ ਕਪਿਲ ਜੀ ਥੈਂਕ ਯੂ ਸੁਪ੍ਰੀਤ ਸਿੰਘ ਕਹਿੰਦੇ ਜੀ ਰਾਈ ਸਰ ਲੋਕਾਂ ਨੂੰ ਏਜੰਟ ਅਤੇ ਕੰਸਲਟੈਂਟ ਦਾ ਮਤਲਬ ਸਮਝਾਉਣਾ ਹਰ ਕਿਸੇ ਦੀ ਗੱਲ ਦੀ ਬਸ ਨਹੀਂ ਗ੍ਰੇਟ ਥੈਂਕ ਯੂ ਜੀ ਗੱਲ ਸਹੀ ਹੈ ਦੋਸਤ ਨਹੀਂ ਲੋਕਾਂ ਨੂੰ ਸਮਝ ਪਤਾ ਲੱਗ ਪਾ ਰਿਹਾ ਬਟ ਮੇਰੇ ਰੋਲਾ ਪਾਉਣ ਦੇ ਨਾਲ ਵੀ ਕੁਛ ਨਹੀਂ ਹੋਣ ਡਿਆ ਨਾ ਹਾਲੇ ਵੀ ਸਿਰਫ 10-15% ਆਵਾਮ ਹੀ ਜਾਗ ਪਾਇਆ ਹਾਲੇ ਵੀ 85% 90% ਲੋਕ ਸੁੱਤੇ ਪਏ ਆ
ਬਟ ਚਲੋ ਜਿੰਨੇ ਲੋਕ ਵੀਡੀਓ ਹੁਣ ਹਰ ਵਾਰ ਹਰ ਹਫ਼ਤੇ ਵੀਡੀਓ ਨਾਲ ਵਿਊਰਸ ਵੱਧ ਰਹੇ ਆ, ਸ਼ੇਅਰ ਵੱਧ ਤੋਂ ਵੱਧ ਹੋ ਰਹੀ ਹੈ, ਜਿੰਨੀ ਆਵਾਜ਼ ਲੋਕਾਂ ਤੱਕ ਪਹੁੰਚੇਗੀ ਸ਼ਾਇਦ ਮੈਂ ਲੋਕਾਂ ਤੱਕ ਆਵਾਜ਼ ਪਹੁੰਚਾ ਸਕਾਂ ਕਿ ਸਹੀ ਔਰ ਗਲਤ ਦਾ ਫੈਸਲਾ ਕਿਵੇਂ ਕਰ ਸਕਦੇ ਹੋ, ਏਜੰਟ ਔਰ ਕੰਸਲਟੈਂਟ 'ਚ ਫਰਕ ਕਿਵੇਂ ਮਹਿਸੂਸ ਕਰ ਸਕਦੇ ਹੋ, ਇਹ ਤਾਂ ਆਉਣਾ ਸਮਾਂ ਦੱਸੇਗਾ। ਬਟ ਕੀਪ ਵਾਚਿੰਗ ਮਾਈ ਵੀਡੀਓਜ਼, ਸਪੋਰਟ ਕਰਦੇ ਰਹੋ, ਸ਼ੇਅਰ ਕਰਦੇ ਰਹੋ, ਚੰਗੀਆਂ ਗੱਲਾਂ ਲਈ ਮੈਨੂੰ ਉਤਸ਼ਾਹਿਤ ਕਰਦੇ ਰਹੋ, ਜੇ ਕੋਈ ਗੱਲ ਮਾੜੀ ਲੱਗਦੀ ਤਾਂ ਮੈਨੂੰ ਨਾਲ ਨਾਲ, ਜਿਵੇਂ ਭਾਈ ਸਾਹਿਬ ਨੇ ਕੀਤਾ ਹੁਣੇ ਕਿ ਸਪੈਲਿੰਗ ਗਲਤ ਲਿਖੇ ਸਟੂਡੈਂਟ ਦੇ, ਅਤੇ ਮੈਂ ਵੀ ਮੈਸੇਜ ਇਗਨੋਰ ਨਹੀਂ ਕੀਤਾ, ਮੈਂ ਵੀ ਮੈਸੇਜ ਪੜ੍ਹਿਆ, ਭਾਵੇਂ ਨੈਗੇਟਿਵ ਕਮੈਂਟ ਸੀਗਾ ਜੋ ਵੀ ਆ, ਪਰ ਮੈਨੂੰ ਕੁਛ ਸਿਖਾਉਣ ਲਈ ਮੇਰੇ ਭਰਾ ਨੇ ਮੈਨੂੰ ਦੱਸਿਆ ਅਤੇ ਮੈਨੂੰ ਸਮਝਣਾ ਚਾਹੀਦਾ। ਮੈਂ ਤਾਂ ਹਲੇ ਸਿੱਖ ਰਿਹਾ ਜੀ, ਮੈਨੂੰ ਹਲੇ ਆਪ ਕੁਛ ਨਹੀਂ ਆਉਂਦਾ, ਮੈਂ ਤਾਂ ਲਰਨਿੰਗ ਸਟੇਜ 'ਤੇ ਆ, ਤੁਹਾਡੇ ਵਰਗੇ ਲੋਕਾਂ ਤੋਂ ਕੁਛ ਸਿੱਖ ਸਕਦਾ। ਥੈਂਕ ਯੂ ਸਿਖਾਉਣ ਦੇ ਲਈ। ਗੁਰਦੀਪ ਸੰਧੂ, ਗੁੱਡ ਈਵਨਿੰਗ ਜੀ। ਹੈਪੀ ਢੇਸੀ ਜੀ, ਮੇਰਾ ਨੰਬਰ ਤੁਹਾਨੂੰ ਦਿੱਤਾ ਅਤੇ ਜਵਾਬ ਤਾਂ ਮੈਂ ਤੁਹਾਨੂੰ ਜ਼ਰੂਰ ਦਊਂਗਾ, ਬਟ ਚਲੋ ਐਨੀਵੇਜ਼, ਰੱਬ ਤੁਹਾਨੂੰ ਫਿਰ ਵੀ ਸਮਤ ਬਖਸ਼ੇ, ਬੁੱਧੀ ਬਖਸ਼ੇ, ਚੰਗੀ ਅਕਲ ਬਖਸ਼ੇ, ਤਾਂ ਕਿ ਚੰਗੀਆਂ ਗੱਲਾਂ ਸੋਚ ਸਕੋ। ਥੈਂਕ ਯੂ। ਜਸਪਾਲ ਸਿੰਘ, ਹੈਲੋ ਜੀ, ਹੈਲੋ। ਹੈਰੀ ਅਟਵਾਲ, ਅੱਛਾ ਜੀ। ਅੰਕੁਸ਼ ਸ਼ਰਮਾ ਕਹਿੰਦੇ, ਹੈਲੋ ਸਰ, ਮੇਰੀ ਵਾਈਫ ਦੀ ਸਟੱਡੀ 2013 ਲਾਸਟ ਈਅਰ, ਪਲੱਸ ਟੂ ਔਰ ਜੋਬ ਐਕਸਪੀਰੀਅੰਸ 3 ਸਾਲ ਦਾ। ਓਕੇ, ਪਲੱਸ ਟੂ ਕੀਤੀ ਹੈ। ਆਇਲਸ ਦੇ ਕਿੰਨੇ ਬੈਂਡ ਤੁਸੀਂ ਦੱਸ ਦਿਓ? ਜੇ ਆਇਲਸ ਨਹੀਂ ਕੀਤੀ ਫਿਰ ਤਾਂ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਨਹੀਂ ਹੋਣਾ। ਜੇ ਯੂਕੇ ਦਾ ਕਰਨਾ ਚਾਹੁੰਦੇ ਹੋ, ਪਲੱਸ ਟੂ 'ਚ ਇੰਗਲਿਸ਼ ਨੂੰ ਨੰਬਰ 60% ਚੈੱਕ ਕਰ ਲਓ। ਜਿਹੜਾ ਜੋਬ ਦਾ 3 ਸਾਲ ਦਾ ਐਕਸਪੀਰੀਅੰਸ ਹੈਗਾ ਉਹ ਨਾਲ ਲਗਾ ਕੇ ਜਸਟੀਫਿਕੇਸ਼ਨ ਲਾ ਕੇ ਵੀਜ਼ਾ ਲਿਆ ਜਾ ਸਕਦਾ ਯੂਕੇ ਦਾ। ਬਟ ਸਪਾਊਸ ਨਾਲ ਨਹੀਂ ਜਾਏਗਾ ਜੀ, ਪਲੱਸ ਟੂ ਵਾਲੇ ਬੱਚੇ ਦੇ ਨਾਲ, ਗ੍ਰੈਜੂਏਸ਼ਨ ਵਾਲੇ ਦੇ ਨਾਲ ਸਪਾਊਸ ਨਾਲ ਜਾਏਗਾ। ਕਿਸ ਕੰਟਰੀ ਠੀਕ ਰਹੇਗਾ? ਅੰਕੁਸ਼ ਸ਼ਰਮਾ ਕੀ ਕਹਿ ਰਹੇ? ਅੱਛਾ ਹਾਂ, ਯੂਕੇ 'ਚ ਹੋ ਸਕਦਾ ਡੀਅਰ ਅੰਕੁਸ਼ ਜੀ। ਬਾਕੀ ਪ੍ਰੋਫਾਈਲ ਲਿਆ ਕੇ ਇੱਕ ਵਾਰ ਮੇਰੇ ਦਫ਼ਤਰ 'ਚ ਵਿਜ਼ਿਟ ਕਰ ਲਿਓ। ਜੇ ਆਇਲਟਸ ਕੀਤਾ ਤਾਂ ਫਿਰ ਕੈਨੇਡਾ, ਕੈਨੇਡਾ ਹੋ ਸਕਦਾ, ਆਸਟ੍ਰੇਲੀਆ ਨਹੀਂ ਹੋਏਗਾ। ਨਿਊਜ਼ੀਲੈਂਡ ਹੋ ਸਕਦਾ, ਅਗਰ ਜਸਟੀਫਿਕੇਸ਼ਨ ਹੈਗੀ 6 ਮਹੀਨੇ ਪੁਰਾਣੇ ਫੰਡਸ ਹੈਗੇ ਨੇ। ਯੂਕੇ 'ਚ ਹੋ ਸਕਦਾ ਆਪਣੀ ਜੋਬ ਦੇ ਐਕਸਪੀਰੀਅੰਸ ਦੇ ਬੇਸਿਸ 'ਤੇ ਬਿਨਾਂ ਆਇਲਟਸ ਤੋਂ, ਜੇ ਨੰਬਰ ਤੁਹਾਡੇ 60% ਪਲੱਸ ਟੂ 'ਚ ਇੰਗਲਿਸ਼ ਵਿੱਚੋਂ ਹੈਗੇ ਤਾਂ। ਵੈਭਵ ਸ਼ਰਮਾ, ਸਰ ਮੈਂ ਨਿਊਜ਼ੀਲੈਂਡ ਦਾ ਅਪਲਾਈ ਕੀਤਾ ਫਰੋਮ ਯੋਰ ਆਫਿਸ, ਆਈ ਵਾਂਟ ਟੂ ਨੋ ਦੈਟ ਮੇਰੇ ਇੰਟਰਵਿਊ ਕਦੋਂ ਆਉਣਾ, ਮੇਰੀ ਫਾਈਲ ਅੰਬੈਸੀ 'ਚ ਐਂਡ ਆਈ ਵਾਂਟ ਟੂ ਨੋ ਦੈਟ ਮੇਰੀ ਇੰਟਰਵਿਊ ਕਦੋਂ ਆ, ਮੈਂ ਵੀਜ਼ ਮੇਰਾ ਪਲੀਜ਼ ਸਰ ਪਤਾ ਕਰੋ, ਐਂਡ ਪਤਾ ਕਰੋ, ਐਂਡ ਮੇਰੀ ਫਾਈਲ 7 ਮਈ ਨੂੰ ਸਬਮਿਟ ਹੋਈ ਵਾ ਅੰਬੈਸੀ, ਮੇਰਾ ਫਾਈਲ ਨੰਬਰ ਬਾਰ ਬਾਰ। ਓਕੇ, ਵੈਭਵ ਸ਼ਰਮਾ ਜੀ, ਤੁਹਾਨੂੰ ਸ਼ਾਇਦ ਪਤਾ ਲੱਗ ਹੀ ਗਿਆ ਹੋਵੇਗਾ, ਸਭ ਨੂੰ ਪਤਾ, ਮੈਂ ਟੀ ਵੀ 'ਚ ਪਿਛਲੇ ਹਫ਼ਤੇ ਬੋਲਿਆ ਸੀ, ਨਿਊਜ਼ੀਲੈਂਡ ਅੰਬੈਸੀ ਦੇ ਵਿੱਚ ਤੁਸੀਂ ਤਾਂ ਮਈ ਨੂੰ ਫਾਈਲ ਲਾਈ ਆ, ਹਲੇ ਲਗਭਗ ਅਪ੍ਰੈਲ ਦੇ ਰਿਜ਼ਲਟ ਵੀ ਪੈਂਡਿੰਗ ਪਏ ਨੇ, ਕਿਉਂਕਿ ਇੱਕ ਸੈਕਸ਼ਨ ਬੰਦ ਕਰ ਦਿੱਤਾ ਨਿਊਜ਼ੀਲੈਂਡ ਹਾਈ ਕਮਿਸ਼ਨ ਨੇ, ਹੁਣ ਸਾਰੀਆਂ ਫਾਈਲਸ ਇੱਕੋ ਪਾਸੇ ਜਾ ਰਹੀਆਂ, ਰਸ਼ ਬਹੁਤ ਜ਼ਿਆਦਾ ਹੋ ਚੁੱਕਾ, ਐਪਲੀਕੇਸ਼ਨ ਨੂੰ 3-3, 4-4 ਮਹੀਨੇ ਲੱਗ ਰਹੇ ਨੇ। ਸੋ ਜਿਹੜੇ ਵੀ ਨਿਊਜ਼ੀਲੈਂਡ ਦੀ ਅਪਲਾਈ ਕਰਨਾ ਚਾਹੁੰਦੇ ਨੇ, ਚਾਹੇ ਸਾਡੇ ਕੋਲ ਅਪਲਾਈ ਕੀਤਾ, ਚਾਹੇ ਕਿਸੇ ਕੰਸਲਟੈਂਟ ਤੋਂ ਅਪਲਾਈ ਕੀਤਾ, ਜਾਂ ਅੱਗੇ ਫਿਊਚਰ 'ਚ ਅਪਲਾਈ ਕਰਨਾ, ਇਹ ਮੰਨ ਕੇ ਚਲੋ ਵੀ ਹੁਣ ਅੰਬੈਸੀ ਦੇ ਵਿੱਚ ਘੱਟੋ ਘੱਟ, ਕਿਉਂਕਿ ਆਫਲੇਟਰ ਤਾਂ 1-2 ਦਿਨ 'ਚ ਆ ਜਾਏਗੀ, ਬਾਕੀ ਸਾਰੀਆਂ ਫੋਰਮੈਲਿਟੀ ਇੱਕ ਹਫ਼ਤੇ 'ਚ ਕਲੀਅਰ ਹੋ ਕੇ ਅੰਬੈਸੀ 'ਚ ਪੈ ਜਾਣਗੀ ਫਾਈਲ। ਬਟ ਅੰਬੈਸੀ 'ਚ ਘੱਟੋ ਘੱਟ 3-4 ਮਹੀਨੇ ਦਾ ਸਮਾਂ ਲੱਗ ਰਿਹਾ ਅੱਜ ਦੀ ਡੇਟ 'ਚ, ਜੇ ਤੁਸੀਂ ਨਿਊਜ਼ੀਲੈਂਡ ਦਾ ਸਟੱਡੀ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ। ਸੋ ਹਾਲੇ ਕੁਛ ਨਹੀਂ ਕਿਹਾ ਜਾ ਸਕਦਾ ਵੈਬ, ਵੇਟ ਕਰੋ, ਆਪਣੀ ਇੰਟਰਵਿਊ ਦੀ ਤਿਆਰੀ ਰੱਖੋ, ਤੁਹਾਨੂੰ ਕਿਸੇ ਟਾਈਮ ਵੀ ਅੰਬੈਸੀ 'ਚੋਂ ਤੁਹਾਡੇ ਪ੍ਰੋਫਾਈਲ ਜੋ ਵਿੱਚ ਸਾਡੀ ਲਗਾਈ ਗਈ ਹੈ, ਜੋ ਐਸ ਓ ਪੀ 'ਚ ਤੁਸੀਂ ਲਿਖਿਆ ਉਹਦੇ ਮੁਤਾਬਕ ਤੁਹਾਨੂੰ ਕਾਲ ਆ ਸਕਦੀ ਹੈ। ਤਲਵਿੰਦਰ ਸਿੰਘ, ਸਰ ਰਸ਼ੀਆ ਦਾ ਵੀਜ਼ੇ ਦਾ ਕੀ ਰੇਟ ਚੱਲ ਰਿਹਾ ਜੀ? ਵੀਜ਼ੇ ਦਾ ਰੇਟ ਨਹੀਂ ਚੱਲ ਰਿਹਾ ਵੀਰੇ, ਪੜ੍ਹਾਈ ਦੀ ਫੀਸ ਦਾ ਰੇਟ ਹੁੰਦਾ, 3 ਲੱਖ ਤੋਂ ਲੈ ਕੇ 4 ਲੱਖ ਤੱਕ ਖਰਚਾ। ਤੁਸੀਂ ਫੀਸ ਕਿੰਨੇ ਚਿਰ ਦੀ ਭਰਨਾ ਚਾਹੁੰਦੇ ਹੋ, ਅਕੋਮੋਡੇਸ਼ਨ ਕਿੰਨੇ ਚਿਰ ਦੀ ਲੈਣਾ ਚਾਹੁੰਦੇ ਹੋ, ਟਿਕਟ ਨਾਲ ਚਾਹੀਦੀ ਕਿ ਨਹੀਂ ਚਾਹੀਦੀ, ਅੰਬੈਸੀ ਫੀਸ ਐਡ ਕਰਨੀ ਨਹੀਂ ਕਰਨੀ, ਕੁੱਲ ਮਿਲਾ ਕੇ 3.25-3 ਲੱਖ ਤੋਂ ਲੈ ਕੇ 4-4.5 ਲੱਖ ਤੱਕ ਖਰਚਾ ਹੈ ਰਸ਼ੀਆ ਪੜ੍ਹਨ ਜਾਣ ਦਾ। 10ਵੀਂ ਵਾਲਾ ਬੱਚਾ ਅਪਲਾਈ ਕਰ ਸਕਦਾ, 10-12 ਸਾਲ ਦਾ ਗੈਪ ਸੈਪਟੇਬਲ ਆ, ਫੀਸ ਵੀਜ਼ਾ ਲੱਗਣ ਤੋਂ ਬਾਅਦ ਜਾਏਗੀ, ਕੋਈ ਪੈਸਾ ਪਹਿਲਾਂ ਨਹੀਂ ਜਾਣਾ। ਪ੍ਰਭ ਸਿੰਘ ਕਹਿ ਰਹੇ ਜੀ, ਰਾਈ ਸਰ, ਉਹਨਾਂ ਠੱਗ ਏਜੰਟ ਦੀ ਵੀ ਕਲਾਸ ਲਾਓ, ਲਾ ਦਿਓ ਜਿਹੜੇ ਆਫਟਰ ਵੀਜ਼ਾ 14 ਲੱਖ 'ਚ ਇੱਕ ਸਮੈਸਟਰ ਦੀ ਫੀਸ ਦੇ ਰਹੇ ਨੇ ਯੂਕੇ ਸਟੱਡੀ ਵੀਜ਼ਾ ਵਿੱਚ, ਔਰ ਵੀਜ਼ਾ ਤਾਂ ਦੂਰ ਦੀ ਗੱਲ, ਸਮੈਸਟਰ ਡਿਊਰੇਸ਼ਨ ਵੀ ਨਹੀਂ ਪਤਾ। ਪ੍ਰਭ ਜੀ, ਤੁਹਾਡੇ ਸਵਾਲ ਦਾ ਜਵਾਬ ਮੈਂ ਆਈ ਥਿੰਕ ਪਹਿਲਾਂ ਦੇ ਚੁੱਕਿਆ, ਅੱਜ ਮੈਂ ਕੱਲ੍ਹ ਆ ਰਿਹਾ ਸੀ ਚੰਡੀਗੜ੍ਹ ਤੋਂ, ਪਰਸੋਂ ਤੋਂ ਬਥੇਰੇ ਮੈਨੂੰ ਰਸਤੇ ਬੋਰਡ ਲੱਗੇ ਦਿਖੇ, ਯੂਕੇ ਸਟੱਡੀ ਵੀਜ਼ਾ ਸੈਮੀਨਾਰ ਅਤੇ ਫਲਾਣਾ ਅਤੇ ਢੀਂਗ ਅਤੇ ਫੀਸ ਵੀਜ਼ਾ ਲੱਗਣ ਤੋਂ ਬਾਅਦ ਲਵਾਂਗੇ, ਅਤੇ ਹੁਣ ਇੱਕ ਯੂਨੀਵਰਸਿਟੀ 'ਚ ਫੀਸ ਪਹਿਲਾਂ ਜਾਣੀ, ਫਿਰ ਉਹ ਏਜੰਟ ਆਪਣੇ ਕੋਲੋਂ ਕਿੱਥੋਂ ਭਰੂਗਾ? ਮਤਲਬ ਉਹੀ ਗੱਲ ਜਿਹੜੀ ਮੈਂ ਕੈਨੇਡਾ 'ਚ ਦੱਸੀ ਹੈ ਕਿ ਫੀਸ ਆਫਟ ਵੀਜ਼ਾ ਸੱਚ ਕੀ ਹੈ, ਉਹੀ ਯੂਕੇ ਵਿੱਚ ਵੀ ਇੱਕ ਪ੍ਰਾਈਵੇਟ ਕਾਲਜ ਦਾਖਲਾ ਕਰਾ ਦੇਣਗੇ, ਬਿਨਾਂ ਪੈਸੇ ਦਿੱਤੇ ਫੀਸ ਪੇਡ ਦੀ ਜਾਲੀ ਲੈਟਰ ਨਾਲ ਲਾ ਕੇ ਵੀਜ਼ਾ ਅਪਲਾਈ ਕਰ ਦੇਣਗੇ, 10 ਪਿੱਛੇ 2 ਕੁ ਵੀਜ਼ੇ ਆ ਕੇ ਦਿਖਾ ਕੇ ਫੇਸਬੁੱਕ 'ਤੇ, ਅਤੇ ਬਾਕੀ ਹੋਰ 200 ਬੰਦੇ ਨੂੰ ਗੁੰਮਰਾਹ ਕਰ ਲੈਣਗੇ। ਜਿਹੜੇ 8 ਬੰਦੇ ਨੂੰ 10-10 ਸਾਲ ਦਾ ਬੈਨ ਲੱਗਿਆ ਉਹਦੇ ਬਾਰੇ ਕਿਸੇ ਨੇ ਗੱਲ ਨਹੀਂ ਕਰਨੀ, ਇਹ ਤਾਂ ਹੁਣ ਲੋਕਾਂ ਨੂੰ ਸਿਆਣੇ ਹੋਣਾ ਪੈਣਾ ਨਾ, ਕਿ ਲੋਕਾਂ ਨੇ ਦੇਖਣਾ ਕਿ ਮੈਂ ਮਤਲਬ ਆਪਣਾ ਫਿਊਚਰ, ਆਪਣਾ ਭਵਿੱਖ ਕਿਹੜੇ ਬੰਦੇ ਹੱਥ ਫੜਾਉਣਾ। ਸੋ ਬੜੀਆਂ ਠੱਗੀਆਂ ਦਾ ਦੌਰ ਚੱਲ ਰਿਹਾ ਦੋਸਤੋ, ਆਪਣੇ ਆਪ ਨੂੰ ਬਚਾਉਣ ਦੀ ਲੋੜ ਆ। ਮੇਰੇ ਦਫ਼ਤਰ 'ਚ ਆਉਣ ਤੋਂ ਪਹਿਲਾਂ ਹੋਰ 10 ਬੰਦਿਆਂ ਦਫ਼ਤਰ 'ਚ ਪਹਿਲਾਂ ਵਿਜ਼ਿਟ ਕਰਕੇ ਫਿਰ ਮੇਰੇ ਕੋਲ ਆਓ, ਫਿਰ ਫਰਕ ਪਤਾ ਲੱਗੇਗਾ ਕਿ ਆਰ ਐਸ ਕੋਲ ਬਾਕੀ ਦੀ ਲੋਕਾਂ ਨਾਲ ਕੀ ਫਰਕ ਆ। ਠੀਕ ਹੈ, ਸਾਡੇ ਕੋਲ ਵੀ ਗਲਤੀਆਂ ਹੋ ਸਕਦੀਆਂ, ਸਾਡੇ ਕੋਲੋਂ ਵੀਜ਼ੇ ਵੀ ਰਿਫਿਊਜ਼ ਹੁੰਦੇ ਆ, ਅਸੀਂ ਵੀ ਕੋਈ ਰੱਬ ਨਹੀਂ ਹੈਗੇ, ਦੁਨੀਆ ਦੀ ਕੋਈ ਸੁਪਰੀਮ ਪਾਵਰ ਨਹੀਂ ਸਾਡੇ ਕੋਲ ਹੈਗੀ, ਇਨਸਾਨ ਗਲਤੀ ਨਾਲ
ਕਰੇ ਨਾਈਸ, ਥੈਂਕ ਯੂ ਜੀ। ਉਪਨੀਤ ਸਿੰਘ ਕੀ ਹਾਲ ਆ? ਠੀਕ ਹੈ। ਰਾਜਵਿੰਦਰ ਕੌਰ ਸਰ, AIPP ਕੈਨੇਡਾ ਪੀਅਰ ਪ੍ਰੋਗਰਾਮ ਕਰਦੇ ਹੋ? ਬਿਲਕੁਲ ਕਰਦੇ ਹਾਂ ਜੀ। ਅਟਲੈਂਟਿਕ ਜਿਹੜਾ ਹੈ ਪਾਇਲਟ ਪ੍ਰੋਗਰਾਮ ਅਸੀਂ ਸ਼ੁਰੂ ਕਰਦੇ ਹਾਂ, ਤੁਸੀਂ ਇਹਦੇ ਲਈ ਵੀ ਸਲਾਹ ਲੈਣਾ ਚਾਹੁੰਦੇ ਹੋ ਤਾਂ ਆਪਣੀ ਪ੍ਰੋਫਾਈਲ ਸਾਨੂੰ ਸੈਂਡ ਕਰ ਦਿਓ। ਤਨੂੰ ਸਰੀਨ, ਗੁੱਡ ਈਵਨਿੰਗ ਜੀ। ਦੀਪ ਪੰਡਿਤ ਸਰ, ਕੈਨੇਡਾ ਦਾ ਵਰਕ ਪਰਮਿਟ ਮਿਲ ਸਕਦਾ? ਜੇ ਤੁਸੀਂ ਟਰੱਕ ਡਰਾਈਵਰ ਹਾਂ, ਦੁਬਈ ਦੇ ਵਿੱਚ ਸ਼ੈਫ ਦਾ ਤੁਹਾਡੇ ਕੋਲ 2 ਸਾਲ ਦਾ ਤਜਰਬਾ ਹੈ, ਨਰਸਿੰਗ ਦੀ ਪ੍ਰੋਫਾਈਲ ਨਾਲ ਬਿਲੋਂਗ ਕਰਦੇ ਹੋ ਜਾਂ IT ਪ੍ਰੋਫੈਸ਼ਨਲ ਐਕਸਪਰਟ ਹੋ, ਦੈਨ ਵਰਕ ਪਰਮਿਟ ਹੈ। ਅਦਰਵਾਈਜ਼ +2 ਵਾਲੇ ਲਈ ਜਾਂ ਨੋਰਮਲ BAMA ਵਾਲੇ ਕੋਈ ਵਰਕ ਪਰਮਿਟ ਨਹੀਂ ਹੈ। ਐਂਡ ਉਹ ਵੀ ਅਸੀਂ ਇੰਡੀਆ ਆਫਿਸ ਤੋਂ ਨਹੀਂ ਡੀਲ ਕਰਦੇ, ਸਾਡੇ ਕੈਨੇਡਾ 'ਚ ਇਮੀਗ੍ਰੇਸ਼ਨ ਲਾਇਰ ਦੀ ਟੀਮ ਬੈਠੀ ਹੈ। ਤੁਸੀਂ ਆਪਣਾ ਸਾਨੂੰ CV ਸੈਂਡ ਕਰ ਦਿਓ, ਅਪਡੇਟਡ ਇਨਕੁਆਇਰੀ RSGlobal@gmail.com 'ਤੇ। ਮੇਰੀ PR ਦੀ ਜਿਹੜੀ ਟੀਮ ਹੈ, ਇਮੀਗ੍ਰੇਸ਼ਨ ਲਾਇਰ ਦੀ ਟੀਮ ਹੈ, ਦੇ ਵਿਲ ਕੰਟੈਕਟ ਯੂ ਵਿਦਇਨ 48 ਆਵਰਸ। ਦਕਸ਼ ਭਾਟੀਆ, ਸਤਿ ਸ਼੍ਰੀ ਅਕਾਲ ਭਾਅ ਜੀ, ਮੈਂ ਕੈਨੇਡਾ ਜਾਣਾ ਚਾਹੁੰਦਾ। ਓਕੇ, ਪ੍ਰੋਫਾਈਲ ਕੀ ਹੈ ਮੇਰੇ ਵੀਰ? 10ਵੀਂ 10 'ਚ 12ਵੀਂ 13 'ਚ NIE ਓਪਨ ਬੋਰਡ ਤੋਂ ਕੀਤੀ ਹੈ। +2 'ਚ ਫੇਲ ਹੋ ਗਿਆ ਹੋਵੇਗਾ 2012 'ਚ, ਆਈ ਥਿੰਕ, ਤਾਂ 13 'ਚ ਕੀਤੀ ਦਿੱਲੀ ਬੋਰਡ ਤੋਂ। BSc ਫਿਜ਼ਿਕ ਮਿਸਟਰੀ ਮੈਥ 2016 ਸਨਰਾਈਜ਼ ਯੂਨੀਵਰਸਿਟੀ ਵਿਦਆਊਟ ਆਈਲਟਸ। ਇਹ ਵੀ ਤੁਸੀਂ ਡਿਗਰੀ ਕਰਦਾ ਬਣਵਾਈ ਹੈ ਕਦੋਂ? ਪਤਾ ਨਹੀਂ ਬਣਵਾਈ ਹੈ ਕਿ ਨਹੀਂ, ਕਿਉਂਕਿ ਨੋਰਮਲੀ ਜੇ ਪੰਜਾਬ ਦੇ ਰਹਿਣ ਵਾਲੇ ਹੋ ਤਾਂ ਫਿਰ ਸਨਰਾਈਜ਼ ਯੂਨੀਵਰਸਿਟੀ ਡਿਗਰੀ ਕਰਨ ਦੀ ਕੀ ਲੋੜ ਸੀ? ਐਂਡ ਫੰਡਸ ਓਵਰ 8 ਤੋਂ 10 ਲੱਖ ਦੀ ਅਵੇਲੇਬਿਲਟੀ ਹੈ ਦੋਸਤ। ਇਹ ਯੂਨੀਵਰਸਿਟੀ ਤੁਹਾਡੀ ਆਸਟ੍ਰੇਲੀਆ 'ਚ ਨਹੀਂ ਚੱਲਣੀ, ਕੈਨੇਡਾ 'ਚ ਤੁਸੀਂ ਅਪਲਾਈ ਕਰ ਸਕਦੇ ਹੋ। ਆਇਲਟਸ ਨੂੰ 6 ਪੁਆਇੰਟ ਓਵਰਆਲ 5.5 ਈਚ ਚਾਹੀਦੇ ਨੇ। ਜੇ 6 ਈਚ ਹੈਗੇ ਆ, 6.5 ਓਵਰਆਲ ਆ, ਫਿਰ ਤਾਂ ਵੀਜ਼ਾ ਚਾਂਸ ਬਹੁਤ ਅੱਛੇ ਆ। ਪਰਸੈਂਟੇਜ ਕਿੰਨੀ ਗ੍ਰੈਜੂਏਸ਼ਨ ਜੋ ਵੀ ਤੁਸੀਂ ਦੱਸ ਦਿਓ। ਬਾਕੀ ਇਸ ਤੋਂ ਇਲਾਵਾ ਮੇਰੇ ਕੋਲ 30 ਕੰਟਰੀ ਦੇ ਆਪਸ਼ਨ ਆ, ਲਾਟਵੀਆ ਕਰ ਸਕਦੇ ਹੋ, ਜਰਮਨੀ ਅਪਲਾਈ ਕਰ ਸਕਦੇ ਹੋ, ਜਪਾਨ ਦਾ ਵੀਜ਼ਾ ਅਪਲਾਈ ਕਰ ਸਕਦੇ ਹੋ, ਦੁਬਈ 'ਚ ਪੜ੍ਹ ਕੇ ਇੱਕ ਪ੍ਰੋਫੈਸ਼ਨਲ ਸ਼ੈਫ ਬਣ ਸਕਦੇ ਹੋ, ਸਿੰਗਾਪੁਰ 'ਚ 1 ਸਾਲ ਦਾ PG ਡਿਪਲੋਮਾ ਕਰਕੇ ਫਰਦਰ ਆਸਟ੍ਰੇਲੀਆ ਪੜ੍ਹਨ ਜਾ ਸਕਦੇ ਹੋ। ਸੋ ਮਨੀ ਆਪਸ਼ਨਸ ਯੂ ਹੈਵ। ਕਮ ਐਂਡ ਮੀਟ ਮੀ ਇਨ ਮਾਈ ਆਫਿਸ ਜਲੰਧਰ, ਮੋਹਾਲੀ ਔਰ ਨਵਾਂ ਸ਼ਹਿਰ, ਸੋ ਦੈਟ ਮੀ ਔਰ ਮਾਈ ਟੀਮ ਕੈਨ ਗਾਈਡ ਯੂ ਇਨ ਅ ਬੈਟਰ ਵੇ ਅਕੋਰਡਿੰਗ ਟੂ ਯੋਰ ਪ੍ਰੋਫਾਈਲ ਔਰ ਅਕੋਰਡਿੰਗ ਟੂ ਯੋਰ ਬਜਟ। ਥੈਂਕ ਯੂ ਦਕਸ਼ ਭਾਟੀਆ ਜੀ, ਥੈਂਕ ਯੂ। ਸ਼ਾਂਤੀ ਦੇਵੀ, ਫਰਾਈਡੇ ਸਰ ਚੰਡੀਗੜ੍ਹ ਹੁੰਦੇ ਹੋ ਸਰ? ਬਿਲਕੁਲ ਸ਼ਾਂਤੀ ਦੇਵੀ ਜੀ, ਫਰਾਈਡੇ ਵਾਲੇ ਦਿਨ ਮੈਂ ਮੋਹਾਲੀ ਆਫਿਸ ਹੁੰਦਾ, ਮੈਨੂੰ ਮਿਲਿਆ ਜਾ ਸਕਦਾ ਉਸ ਦਿਨ। ਦੀਪ ਪੰਡਿਤ, ਕੈਨੇਡਾ ਵਰਕ ਪਰਮਿਟ ਦਾ ਸਰ ਕੀ ਖਰਚਾ? ਜੀ ਵਰਕ ਪਰਮਿਟ ਦਾ ਕੋਈ ਖਰਚਾ ਨਹੀਂ ਦੋਸਤ, ਅਸੀਂ ਇੱਦਾਂ ਵਰਕ ਪਰਮਿਟ ਨਹੀਂ ਡੀਲ ਕਰਦੇ, ਨਾ ਹੀ ਅਸੀਂ ਆਥੋਰਾਈਜ਼ ਆ, ਨਾ ਹੀ ਅਸੀਂ ਵਰਕ ਪਰਮਿਟ ਨੂੰ ਡੀਲ ਕਰਦੇ ਹਾਂ। ਅਸੀਂ PR ਨੂੰ ਜ਼ਰੂਰ ਡੀਲ ਕਰਦੇ ਹਾਂ, ਉਹਦੇ ਲਈ ਆਪਣਾ ਆਪਣਾ CV ਸੈਂਡ ਕਰਵਾ ਦਿਓ, ਮੈਂ ਉਸ CV ਨੂੰ ਅਸੈਸ ਕਰਾ ਕੇ ਮੇਰੀ ਟੀਮ ਤੁਹਾਨੂੰ ਗਾਈਡ ਕਰ ਸਕਦੀ ਕਿ ਤੁਸੀਂ ਕਿਵੇਂ PR 'ਤੇ ਉੱਥੇ ਆ ਸਕਦੇ ਹੋ। ਰਣਜੀਤ ਸਿੰਘ, ਲੁਧਿਆਣਾ, ਵੈਰੀ ਗੁੱਡ ਸਰ, ਯੂਰਪ ਵਰਕ ਵੀਜ਼ਾ ਬਾਰੇ ਵੀ ਕੋਈ ਜਾਣਕਾਰੀ ਦੇਣਾ ਅਗਰ ਹੈ ਤਾਂ? ਅਸੀਂ ਕਿਸੇ ਯੂਰਪ ਦੇ ਵਰਕ ਵੀਜ਼ਾ ਨੂੰ ਡੀਲ ਨਹੀਂ ਕਰਦੇ ਦੋਸਤ, ਕਿਉਂਕਿ ਪ੍ਰੋਫਾਈਲ ਐਲੀਜੀਬਲ ਨਹੀਂ ਹੁੰਦੀਆਂ। ਬਟ ਫਿਰ ਵੀ ਜੇ ਤੁਸੀਂ ਟਰੱਕ ਡਰਾਈਵਰ ਹੋ, ਦੁਬਈ ਦੇ ਗਲਫ ਕੰਟਰੀ ਦਾ ਕੋਈ ਐਕਸਪੀਰੀਅੰਸ ਹੈ, ਨਰਸਿੰਗ ਦਾ ਐਕਸਪੀਰੀਅੰਸ ਹੈ ਜਾਂ IT ਦਾ ਐਕਸਪੀਰੀਅੰਸ ਹੈ, ਤਾਂ ਤੁਸੀਂ ਮੇਰੇ ਦਫ਼ਤਰ 'ਚ ਮੇਰੇ ਨਾਲ ਸੰਪਰਕ ਕਰ ਸਕਦੇ ਹੋ, ਮੈਂ ਤੁਹਾਨੂੰ PR ਦਾ ਜ਼ਰੂਰ ਰਸਤਾ ਤੂੰ ਦੱਸਦਾ ਸਦਾ। ਆਹਲ ਜੈਸ, ਆਫਟਰ ਗ੍ਰੈਜੂਏਸ਼ਨ ਆਈ ਕਵਾਇਰਡ 6 ਪੁਆਇੰਟ, ਕੈਨ ਆਈ ਐਲੀਜੀਬਲ ਫੋਰ ਆਸਟ੍ਰੇਲੀਆ ਸਟੱਡੀ ਵੀਜ਼ਾ? ਲਿਸਨਿੰਗ 6, ਰੀਡਿੰਗ 5.5, ਸਪੀਕਿੰਗ 6, ਰਾਈਟਿੰਗ 5.5? ਯੈਸ ਆਫਕੋਰਸ, ਅਗਰ ਤੁਸੀਂ ਗ੍ਰੈਜੂਏਸ਼ਨ ਰੀਸੈਂਟਲੀ ਪਾਸ ਆਊਟ ਕੀਤੀ ਹੈ, ਤੁਸੀਂ ਆਫਕੋਰਸ ਯੂਨੀਵਰਸਿਟੀ ਮਾਸਟਰ ਡਿਗਰੀ ਦਾਖਲ ਲੈ ਕੇ ਜਾ ਸਕਦੇ ਹੋ, ਬਟ ਐਲੀ ਕੋਰਸ ਨਾਲ ਜੂ ਲੱਗੇਗਾ 10 ਹਫ਼ਤਿਆਂ, ਕਿਉਂਕਿ ਤੁਹਾਡੇ 2 'ਚੋਂ 5.5 ਹੈ। ਦੀਪ ਪੰਡਿਤ ਸਰ, ਕੈਨੇਡਾ ਫੈਮਿਲੀ ਵੀਜ਼ਾ ਦਾ ਕੀ ਖਰਚਾ ਹੈ? ਫੈਮਿਲੀ ਵੀਜ਼ਾ ਕਿਹੜਾ ਚਾਹ ਰਹੇ ਹੋ? ਟੂਰਿਸਟ ਵੀਜ਼ਾ ਪੂਰੇ ਪਰਿਵਾਰ ਦਾ, 1 ਜਣੇ ਦੀ ਫੀਸ ਲਗਭਗ 10-12 ਹਜ਼ਾਰ ਰੁਪਏ ਆਉਂਦੀ ਹੈ ਐਮਬੈਸੀ ਦੀ, ਤੁਸੀਂ ਗੁਣਾ ਕਰ ਲਓ ਜਿੰਨੇ ਮੈਂਬਰ ਤੁਹਾਡੇ ਪੂਰੇ ਹੈਗੇ ਨੇ, ਉਸ ਹਿਸਾਬ ਨਾਲ ਤੁਸੀਂ ਕੈਨੇਡਾ ਫੈਮਿਲੀ ਵੀਜ਼ਾ ਲੈ ਸਕਦੇ ਹੋ। ਫਤਿਹ, ਨਿਊਜ਼ੀਲੈਂਡ ਵਾਲਾ PT ਐਲੀਜੀਬਲ ਫੋਰ ਕੈਨੇਡਾ? ਯੈਸ, ਬਟ ਫੋਰ ਸਮ ਕਾਲਜਸ, ਫੋਰ ਸਮ ਯੂਨੀਵਰਸਿਟੀਜ਼, ਨੋਟ ਆਲ ਆਰ ਅਸੈਪਟਿੰਗ PT। ਇਫ ਯੂ ਵਨ ਅਪਲਾਈ ਵਿਦ ਔਨ ਦਾ ਬੇਸਿਸ ਆਫ PT ਸਕੋਰ, ਯੂ ਕੈਨ ਕਮ ਐਂਡ ਮੀਟ ਮੀ ਟਮੋਰੋ ਇਨ ਮਾਈ ਜਲੰਧਰ ਆਫਿਸ, ਆਈਲ ਬੀ ਅਵੇਲੇਬਲ ਟਿਲ 10 to 2। ਸੁਖਮਨਪ੍ਰੀਤ, ਸੁਖਨਪ੍ਰੀਤ ਸਿੰਘ ਧਾਲੀਵਾਲ ਸਰ, ਯੂਨੀਵਰਸਿਟੀ ਆਫ ਵਿਨੀਪੈਗ ਵਧੀਆ ਯੂਨੀਵਰਸਿਟੀ ਹੈ, ਬਹੁਤ ਅੱਛੀ ਹੈ ਯਾਰ, ਵੈਲ ਰਿਪਿਊਟਡ ਯੂਨੀਵਰਸਿਟੀ ਹੈ, ਅਗਰ ਉਹ 'ਚ ਤੁਹਾਨੂੰ ਦਾਖਲਾ ਮਿਲ ਰਿਹਾ ਤਾਂ ਬੜਾ ਅੱਛਾ। ਬਟ ਕੋਰਸ ਤੁਸੀਂ ਕਿਹੜਾ ਕਰਨਾ ਚਾਹ ਰਹੇ ਹੋ, ਕਿ ਯੂਨੀਵਰਸਿਟੀ ਪੜ੍ਹਾਈ ਕੰਪਲੀਟ ਕਰੋਗੇ ਸਹੀ, ਇਹ ਪਹਿਲਾਂ ਆਪਣੇ ਮਨ ਨਾਲ ਸਲਾਹ ਮਸ਼ਵਰਾ ਜ਼ਰੂਰ ਕਰ ਲਿਓ, ਅਦਰਵਾਈਜ਼ ਯੂਨੀਵਰਸਿਟੀ ਇਜ਼ ਗੁੱਡ। ਕਮਰ ਧਾਲੀਵਾਲ ਕਹਿੰਦੇ ਰਹੇ ਹਮ ਸੁਖਨ ਵਧੀਆ ਵਾ, ਹੈਂ ਸੁੱਖਾਂ ਵਧੀਆ ਵਾ, ਆਈ ਡੋਂਟ ਅੰਡਰਸਟੈਂਡ ਕੀ ਲਿਖਿਆ ਯਾਰ। ਚੰਨਾ ਗੁਰਚਰਨ, ਹੈਲੋ ਬ੍ਰੋ ਫਰੋਮ ਫਿਰੋਜ਼ਪੁਰ, ਹੈਲੋ ਜੀ, ਕੀ ਹਾਲ ਹੈ, ਠੀਕ ਹੋ? ਜਪਾਨ ਮੰਗਵਾਉਣਾ ਆਫ ਲੈਟਰ ਕਨਵਰ, ਸੁਖਮਨਪ੍ਰੀਤ ਧਾਲੀਵਾਲ ਜੀ, ਆਈ ਡੋਂਟ ਅੰਡਰਸਟੈਂਡ ਤੁਸੀਂ ਕੀ ਮੈਨੂੰ ਪੁੱਛਣਾ ਚਾਹ ਰਹੇ ਹੋ। 70509 70509 ਨੰਬਰ 'ਤੇ ਕਾਲ ਕਰਕੇ ਤੁਸੀਂ ਸਲਾਹ ਮਸ਼ਵਰਾ ਕਰ ਲਓ, ਜਾਂ ਆਪ ਸਵਾਲ ਪ੍ਰੋਪਰ ਲਿਖੋ ਕੀ ਚਾਹੁੰਦੇ ਹੋ। ਫਤਿਹ, ਨਿਊਜ਼ੀਲੈਂਡ ਵੱਲੋਂ ਜਵਾਬ ਦੇ ਚੁੱਕਾ ਕਿ PT ਅਸੈਪਟੇਬਲ ਹੈਗੀ, ਬਟ ਨੋਟ ਆਲ ਕਾਲਜਸ, ਸਮ ਯੂਨੀਵਰਸਿਟੀਜ਼ ਕਾਲਜ ਅਸੈਪਟ ਕਰਦੇ ਨੇ, ਕਈ ਨਹੀਂ ਕਰਦੇ। ਜਨਰਲ ਆਇਲਟ 6 ਪੁਆਇੰਟ ਓਵਰਆਲ ਸਟੱਡੀ, GNM 3 ਈਅਰ ਐਕਸਪੀਰੀਅੰਸ, ਵਰਕ ਪਰਮਿਟ ਔਰ PR ਅਪਲਾਈ ਹੋ ਸਕਦਾ। ਇੱਥੋਂ ਡਾਇਰੈਕਟਲੀ 1 ਸਾਲ ਦਾ ਸਟੱਡੀ ਵੀਜ਼ਾ ਹੈ ਜੀ, ਜਾਂ GNM ਕੀਤੀ 3 ਸਾਲ ਦਾ ਐਕਸਪੀਰੀਅੰਸ, ਓਵਰਆਲ 6 ਬੈਂਡ ਹੈ। ਡਾਕਟਰ ਇੰਦਰਜੀਤ ਚੀਮਾ, ਇੰਦਰਜੀਤ ਲੰਮਾ, ਤੁਹਾਡੇ ਲਈ ਸਵਾਲ ਦਾ ਜਵਾਬ ਹੈ। ਆਸਟ੍ਰੇਲੀਆ ਦਾ ਸਪੈਸ਼ਲ ਪ੍ਰੋਗਰਾਮ ਅਸੀਂ ਸ਼ੁਰੂ ਕੀਤਾ ਜੀ, ਜੋ 2-3 ਦਿਨ ਤੋਂ ਅਸੀਂ TV 'ਚ ਵੀ ਬੋਲ ਰਹੇ ਹਾਂ। ਕੋਈ ਵੀ ਸਟੂਡੈਂਟ ਜਿਹਨੇ GNM ਕੀਤੀ ਹੈ, ਉਹ ਕੋ 1 ਸਾਲ ਦਾ ਜੋਬ ਐਕਸਪੀਰੀਅੰਸ ਹੈ, ਜਾਂ ਜਿਹਨੇ BSc ਨਰਸਿੰਗ ਕੀਤੀ ਹੈ, ਜਾਂ ਪੋਸਟ ਬੇਸਿਕ BSc ਨਰਸਿੰਗ ਕੀਤੀ, ਉਹ ਕੋ ਘੱਟੋ ਘੱਟ 6 ਮੰਥ ਦਾ ਕਲੀਨਿਕਲ ਐਕਸਪੀਰੀਅੰਸ ਹੈ, ਓਵਰਆਲ 6 ਬੈਂਡ ਹੈ, 5.5 ਈਚ ਹੈ, ਉਹ 1 ਸਾਲ ਦਾ ਪ੍ਰੋਫੈਸ਼ਨਲ ਨਰਸ ਦਾ ਡਿਪਲੋਮਾ ਕਰਕੇ ਉੱਥੇ ਫਰਦਰ
ਆਪਣਾ ਆਰ ਐਨ ਦਾ ਟੈਸਟ ਕਲੀਅਰ ਕਰਕੇ ਆਪਣੀ ਪੀ ਆਰ ਫਾਈਲ ਕਰ ਸਕਦੇ ਆ। ਸੋ ਯੈਸ, ਜਿਸ ਬਾਰੇ ਤੁਸੀਂ ਪੁੱਛਿਆ ਡਾਕਟਰ ਇੰਦਰਜੀਤ ਲੰਮਾ ਜੀ, ਉਹ ਐਲੀਜੀਬਲ ਨੇ ਆਸਟ੍ਰੇਲੀਆ ਪੜ੍ਹਨ ਜਾਣ ਦੇ ਲਈ। ਇੱਥੋਂ ਡਾਇਰੈਕਟਲੀ ਵਰਕ ਪਰਮਿਟ ਨਹੀਂ ਹੋ ਪਾਏਗਾ। ਜੇ ਪੀ ਆਰ ਦਾ ਕਰਨਾ ਚਾਹੁੰਦੇ ਉਹਦੀ 6 ਮੰਥ ਚਾਹੀਦੇ ਆਪਾਂ ਨੂੰ, ਐਂਡ ਉਹਦੀ ਡਿਟੇਲ ਤੁਸੀਂ ਮੇਰੇ ਆਫਿਸ ਆ ਕੇ ਲੈ ਸਕਦੇ ਹੋ। ਕੰਵਰ ਧਾਲੀਵਾਲ, ਮੰਗਵਾ ਲਾਂ ਕੋਈ ਚੱਕਰ ਨਹੀਂ। ਕਾਹਦਾ ਚੱਕਰ ਪੁੱਛ ਰਹੇ ਹੋ ਕੰਵਰ ਧਾਲੀਵਾਲ ਜੀ, ਹਮ ਸੁੱਖਣ ਵਾਲੋ। ਹਾਂ, ਜੇ ਵਿਨੀ ਪੈਕ ਦਾ ਕਰਨਾ ਚਾਹੁੰਦੇ ਹੋ ਕਰ ਲਓ ਜੀ ਫਾਈਲਿੰਗ। ਬਾਕੀ ਤੁਹਾਡਾ ਕੰਸਲਟੈਂਟ ਕੀ ਹੈ, ਕੰਸਲਟੈਂਟ ਦੀ ਐਕਸਪੀਰੀਅੰਸ ਕੀ ਹੈ, ਇਹਦੇ ਬਾਰੇ ਮੈਂ ਕੋਈ ਕਮੈਂਟ ਨਹੀਂ ਕਰ ਸਕਦਾ। ਸਰ, ਮੈਂ ਅੰਮ੍ਰਿਤਸਰ ਤੋਂ ਹਾਂ। ਸੁਖਨਦੀਪ ਸਿੰਘ ਸੰਧੂ ਕਹਿੰਦੇ, ਮੇਰੀ ਵਾਈਫ ਦੀ ਕੁਆਲੀਫਿਕੇਸ਼ਨ ਸਭ ਡਿਟੇਲਸ ਲਿਖੀ, ਮੇਰੀ ਵਾਈਫ ਐਂਡ ਡਾਟਰ 4 ਈਅਰ ਦੀ ਪ੍ਰੀਵੀਅਸ ਰਿਫਿਊਜ਼ਲ ਦਸੰਬਰ 'ਚ ਟੂਰਿਸਟ ਵੀਜ਼ਾ। ਬੜਾ ਤਕੜਾ ਮੈਸੇਜ ਪਾਇਆ ਯਾਰ, ਓਕੇ, ਇੰਨਾ ਲੰਬਾ ਮੈਸੇਜ। ਦਸੰਬਰ 'ਚ ਟੂਰਿਸਟ ਵੀਜ਼ਾ, ਬਾਕੀ ਸਾਰੀ ਡਿਟੇਲਸ ਥੱਲੇ ਨੇ। ਓਕੇ, ਕੁਆਲੀਫਿਕੇਸ਼ਨ ਡੀ ਫਾਰਮੇਸੀ 2 ਈਅਰ ਡਿਪਲੋਮਾ ਕੰਪਲੀਟਡ ਇਨ 2010, ਕੰਟੀਨਿਊ ਜੋਬ। ਓਕੇ, ਜੋਬ ਇਨ ਐਨ ਜੀ ਓ ਨੇਮ ਆਲ ਇੰਡੀਆ ਪਿੰਗਲਵਾੜਾ ਚੈਰੀਟੇਬਲ ਸੁਸਾਇਟੀ, ਰਜਿਸਟਰਡ ਵਰਕ ਐਜ ਫਾਰਮਾਸਿਸਟ, ਹੈਂਡਲ ਮੈਂਟਲ ਪੇਸ਼ੈਂਟ ਐਟਸੈਟਰਾ, 8 ਈਅਰ ਐਕਸਪੀਰੀਅੰਸ ਇਨ ਫਾਰਮਾਸਿਟੀਕਲ। ਮੇਰੀ ਵਾਈਫ ਦੀ ਜਨਰਲ ਆਇਲਟਸ ਵਿੱਚ 5.5 ਬੈਂਡ ਵੀ ਨੇ, 6 ਇਨ ਸਪੀਕਿੰਗ ਅਨਦਰ 5.5। ਪ੍ਰੋਫਾਈਲ ਵਿੱਚ ਹੁਣ ਓਵਰਆਲ 5.5 ਬੈਂਡਸ ਨਾਲ ਤਾਂ ਨਹੀਂ ਹੋਣਾ ਦੋਸਤ, ਓਵਰਆਲ ਘੱਟੋ ਘੱਟ 6 ਬੈਂਡ ਚਾਹੀਦੇ। ਜੇ ਉਹਨਾਂ ਨੇ ਡੀ ਫਾਰਮੇਸੀ ਕੀਤੀ ਤਾਂ ਆਪਸ਼ਨ ਥੋੜ੍ਹੀ ਅਵੇਲੇਬਲ ਆ, ਬਟ ਸਟਿਲ ਗੈਪ ਜੋ ਤੁਹਾਡਾ ਹੈ ਉਹ 'ਚ ਤੁਸੀਂ ਜੋਬ ਕੀਤੀ ਉਹਦੇ ਬੇਸਿਸ ਦੇ ਉੱਤੇ ਆਇਲਟਸ 6 ਬੈਂਡ ਈਚ ਲੈ ਕੇ ਅੱਗੇ ਫਰਦਰ ਕੈਨੇਡਾ ਦੀ ਐਜੂਕੇਸ਼ਨ ਸਟੱਡੀ ਵੀਜ਼ਾ 'ਤੇ ਅਪਲਾਈ ਕੀਤਾ ਜਾ ਸਕਦਾ। ਜੇ ਤੁਹਾਡੇ ਪੁਆਇੰਟਸ ਬਣਦੇ ਨੇ, ਕਿਉਂਕਿ ਪੁਆਇੰਟਸ ਲਈ ਆਮ ਨੋਟ ਰਾਈਟ ਕਾਇੰਡ ਆਫ ਪਰਸਨ, ਮੈਂ ਤੁਹਾਡੀ ਅਸੈਸਮੈਂਟ ਨਹੀਂ ਕਰ ਸਕਦਾ, ਮੇਰੀ ਇਮੀਗ੍ਰੇਸ਼ਨ ਲੋਇਰ ਦੀ ਟੀਮ ਤੁਹਾਡੀ ਅਸੈਸਮੈਂਟ ਕਰੇਗੀ। ਤੁਸੀਂ ਆਪਦਾ ਔਰ ਆਪਦੀ ਵਾਈਫ ਦਾ ਅਪਡੇਟਡ ਸੀਵੀ ਸਾਨੂੰ ਮੇਲ ਕਰਵਾ ਦਿਓ, ਸੁਖਦੀਪ ਸਿੰਘ ਜੀ, ਇਨਕੁਆਇਰੀ RSGlobal@gmail.com 'ਤੇ। ਆਇਲਟਸ ਜ਼ਰੂਰ ਆਪਾਂ ਨੂੰ 6-7 ਬੈਂਡ ਲੈਣੇ ਪੈਣੇ ਆ, ਉਸ ਤੋਂ ਬਿਨਾਂ ਪੀ ਆਰ ਅਪਲਾਈ ਕਰਨ ਦਾ ਫਾਇਦਾ ਕੋਈ ਨਹੀਂ। ਬਟ ਜੇ ਤੱਕ ਜੋਬ ਐਕਸਪੀਰੀਅੰਸ ਹੈਗਾ ਉਹਦੇ ਬੇਸਿਸ 'ਤੇ ਪੀ ਆਰ ਦੇ ਪੁਆਇੰਟ ਪੂਰੇ ਕੀਤੇ ਜਾ ਸਕਦੇ ਆ ਵਿਦ ਗੁੱਡ ਆਇਲਟਸ ਬੈਂਡਸ 8777 ਦੇ ਨਾਲ। ਪੀ ਟੀ ਜੀ ਫੋਰ ਕੈਨੇਡਾ, ਆਈ ਗੋਟ 55 ਨੰਬਰ, ਲੈਸ ਦੈਨ 52 ਇਨ ਸਪੀਕਿੰਗ 59। ਯੈਸ, ਫਤਿਹ ਨਿਊਜ਼ੀਲੈਂਡ ਵਾਲਾ ਜੀ, ਯੈਸ, ਯੂ ਕੈਨ ਅਪਲਾਈ ਔਨ ਦਾ ਬੇਸਿਸ ਆਫ ਪੀ ਟੀ। ਡੋਂਟ ਵੇਸਟ ਯੋਰ ਟਾਈਮ, ਕਮ ਐਂਡ ਮੀਟ ਮੀ ਇਨ ਮਾਈ ਆਫਿਸ ਜਲੰਧਰ ਮੋਹਾਲੀ ਔਰ ਨਵਾਂ ਸ਼ਹਿਰ। ਸਤਿ ਸ਼੍ਰੀ ਅਕਾਲ ਜਸਕਰਨ ਸਿੰਘ ਜੀ, ਵੈਰੀ ਵੈਰੀ ਸਤਿ ਸ਼੍ਰੀ ਅਕਾਲ ਸਰ। ਆਈ ਹੈਵ ਆਲਰੇਡੀ ਅਪਲਾਈਡ ਥਰੂ ਯੂ ਫੋਰ ਕੈਨੇਡਾ ਕਾਲਜ ਫੋਰ ਅਰਲੀ ਚਾਈਲਡਹੁੱਡ ਐਜੂਕੇਸ਼ਨ ਪਲੱਸ 2 67 5.5 5.5 5.5, ਕੀ ਇਹ ਲੱਗਦਾ ਸਰ ਅਕੋਰਡਿੰਗ ਟੂ ਯੂ? ਹੁਣ ਤੁਸੀਂ ਕਾਲਜ ਲਿਆ ਕੈਨੇਡਾ ਕਾਲਜ ਜੋ ਕਿ ਮੌਂਟਰੀਅਲ ਦੇ ਵਿੱਚ ਹੈ। ਸੋ ਮੌਂਟਰੀਅਲ ਦੇ ਵਿੱਚ ਹਮੇਸ਼ਾ ਓਨਟੈਰੀਓ ਔਰ ਬ੍ਰਿਟਿਸ਼ ਕੋਲੰਬੀਆ ਦੇ ਮੁਕਾਬਲੇ ਵੀਜ਼ਾ ਸਕਸੈਸ ਜ਼ਿਆਦਾ ਰਹਿੰਦਾ, ਬਟ ਸਟਿਲ ਤੁਹਾਡੇ ਇੱਕ ਮੋਡਿਊਲ 'ਚੋਂ 7, 1 'ਚੋਂ 6.5, 2 'ਚੋਂ 5.5 ਹੈ। ਆਲਰੇਡੀ ਸਭ ਨੂੰ ਦੱਸਿਆ ਵੀ ਗਿਆ, ਤੁਹਾਨੂੰ ਵੀ ਦੱਸ ਦੇਣਾ, ਵੀਜ਼ਾ ਚਾਂਸ 80-85% ਆ। ਰੈਸਟ ਅਗਰ ਇਨ ਕੇਸ ਵੀਜ਼ਾ ਨਹੀਂ ਵੀ ਲੱਗਦਾ, ਘਬਰਾਉਣ ਦੀ ਫਿਰ ਵੀ ਲੋੜ ਨਹੀਂ। ਜਿਹੜੇ 2-5 ਇਹਨੂੰ ਇੰਪਰੂਵ ਕਰਕੇ ਫਿਰ ਦੁਬਾਰਾ ਇਸੇ ਕਾਲਜ ਵਿੱਚ ਇਸੇ ਫੀਸ ਨਾਲ ਇਸੇ GSC ਨਾਲ ਕੇਸ ਲੌਂਚ ਕੀਤਾ ਜਾ ਸਕਦਾ। ਬਾਕੀ ਹੋਪ ਫੋਰ ਦਾ ਬੈਸਟ, ਕਿਉਂਕਿ ਕਿਊਬਿਕ 'ਚ ਕੇਸ ਲੱਗਾ ਤਾਂ ਵੈਸੇ ਟੋਰੋਂਟੋ ਦੇ ਮੁਕਾਬਲੇ ਜਾਂ ਵੈਨਕੂਵਰ ਦੇ ਮੁਕਾਬਲੇ ਵੀਜ਼ਾ ਚਾਂਸ ਜ਼ਿਆਦਾ ਰਹਿੰਦੇ ਨੇ। ਜੇ ਨੰਬਰ ਵੀ ਤੁਹਾਡੇ 64% ਤਾਂ ਵੀ ਹੋਪ ਕਿ ਵੀਜ਼ਾ ਲੱਗ ਕੇ ਆਉਣਾ ਚਾਹੀਦਾ। ਸੁਖਦੀਪ ਸਿੰਘ ਸੰਧੂ, ਸਰ ਮੈਂ ਸਰ ਮੁਮਤਾਜ਼ ਅਲੀ, ਵੈਰੀ ਗੁੱਡ, ਥੈਂਕ ਯੂ ਜੀ। ਸਰ ਮੈਂ ਅੰਮ੍ਰਿਤਸਰ ਤੋਂ ਹਾਂ, ਮੇਰੀ ਵਾਈਫ। ਓਕੇ, ਇਹਦਾ ਜਵਾਬ ਮੈਂ ਦੇ ਚੁੱਕਾ ਸੀ ਨਾ। ਜਤਿੰਦਰ, ਪ੍ਰੈਸ਼ਰ ਗੋਇੰਗ, ਕੀਪ ਗੋਇੰਗ ਸਰ, ਯੂ ਆਰ ਡੂਇੰਗ ਗ੍ਰੇਟ ਜੋਬ, ਥੈਂਕ ਯੂ ਪ੍ਰੈਸ਼ਰ ਸਾਹਿਬ, ਥੈਂਕ ਯੂ ਜੀ। ਪੁਸ਼ਪਿੰਦਰ ਮਾਨ, 2017 ਪਲੱਸ 2 ਪਾਸ ਆਊਟ, 5.5 ਓਵਰਆਲ ਨਿਊਜ਼ੀਲੈਂਡ ਹੋਜੂ, ਬਿਲਕੁਲ ਹੋ ਜਾਏਗਾ ਜੀ। ਤੁਹਾਡੇ ਕੋਲ ਫੰਡਸ ਚਾਹੀਦੇ 14-15 ਲੱਖ ਰੁਪਏ, 6 ਮੰਥਸ ਓਲਡ ਤੁਹਾਡੇ ਜਾਂ ਤੁਹਾਡੇ ਪੇਰੈਂਟਸ ਦੇ ਨਾਂ 'ਤੇ, ਅਤੇ 7-8 ਲੱਖ ਰੁਪਏ ਦੀ ਨਵੀਂ ਵੀ FD ਤੁਹਾਡੇ ਨਾਮ 'ਤੇ ਜਾਂ ਪੇਰੈਂਟਸ ਨਾਮ 'ਤੇ ਅਸੈਪਟ ਹੋ ਜਾਏਗੀ। ਅਤੇ ਜਲੰਧਰ ਨੂੰ ਔਫਿਸ ਆ ਕੇ ਕੱਲ੍ਹ ਨੂੰ ਮਿਲ ਲਓ, ਜਾਂ ਮੋਹਾਲੀ ਜਾ ਕੇ ਮਿਲ ਲਓ, ਜਾਂ ਨਵੇਂਸ਼ਹਿਰ ਜਾ ਕੇ ਮਿਲੋ, ਜੇ ਤੁਹਾਡੀ ਜਿੱਥੇ ਤੁਹਾਡੀ ਤੁਹਾਨੂੰ ਨੇੜੇ ਪੈਂਦਾ ਹੈ। ਨਿਊਜ਼ੀਲੈਂਡ ਲਈ 2017 ਵਾਲੇ ਬੱਚੇ ਦਾ 6.5 ਬੈਂਡ 'ਤੇ ਵੀਜ਼ਾ ਲੱਗ ਜਾਏਗਾ, ਕੋਈ ਸਮੱਸਿਆ ਨਹੀਂ, ਬਟ ਪ੍ਰੋਸੈਸਿੰਗ ਟਾਈਮ ਜ਼ਰੂਰ 3-4 ਮਹੀਨੇ ਦਾ ਹੋ ਚੁੱਕਾ ਹੈ ਹਾਈ ਕਮਿਸ਼ਨ ਅੰਬੈਸੀ ਦੇ ਵਿੱਚ। ਸਰਿਤਾ ਰਾਣੀ, ਹੈਲੋ ਜੀ, ਕਿੱਥੇ ਦਾ ਬੈਟਰ ਹੋਊਗਾ? ਸੁਖਦੀਪ, ਮੈਂ ਜਵਾਬ ਤੁਹਾਨੂੰ ਦੇ ਚੁੱਕਿਆ ਆਲਰੇਡੀ, ਨਿਊਜ਼ੀਲੈਂਡ ਇਮੀਗ੍ਰੇਸ਼ਨ ਨਾਓ ਬਿਜ਼ੀ। ਯੈਸ, ਬਿਜ਼ੀ ਚੱਲ ਰਹੀ ਜੀ। ਮੁਹੰਮਦ ਮਦਨੀ, ਕਿਆ ਹਾਲ ਆ ਜੀ, ਪਾਕਿਸਤਾਨ ਤੋਂ ਆ ਗਏ? ਗੁੱਡ ਆਫਟਰਨੂਨ ਮੁਹੰਮਦ ਅਲ ਮਦਨੀ ਫਰੋਮ ਪਾਕਿਸਤਾਨ ਪੰਜਾਬ। ਅਸਲਾਮ ਵਾਲੇਕੁਮ ਮੁਹੰਮਦ ਅਲੀ, ਵੈਰੀ ਗੁੱਡ ਆਫਟਰਨੂਨ, ਸੋ ਸਭ ਠੀਕ ਠਾਕ ਹੋ? ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ, ਫੇਸਬੁੱਕ ਲਾਈਵ ਦੇ ਨਾਲ ਜੁੜਦੇ ਹੋ ਹਰ ਵਾਰ, ਸ਼ੁਕਰੀਆ। ਸਤਿ ਸ਼੍ਰੀ ਅਕਾਲ ਗੁਰਦਾਸਪੁਰੀਆ ਸਾਹਿਬ, ਲਾਡੀ ਦਿਆਲ ਗੁਰਦਾਸਪੁਰੀਆ। ਵੈਲੀ ਸੰਧੂ ਨੇ ਕਿਸੇ ਏਜੰਟ ਦਾ ਨਾਮ ਲਿਖਿਆ ਜੀ, ਠੱਗਾ ਇੱਕ ਨੰਬਰ ਦਾ। ਚਲੋ, ਮੈਂ ਆਪਣੇ ਲਫਜ਼ਾਂ ਨਾਲ, ਆਪਣੇ ਮੂੰਹ ਨਾਲ ਕਿਸੇ ਨੂੰ ਠੱਗ ਜਾਂ ਕਿਸੇ ਨੂੰ ਸਾਧ ਕਹਿਣ ਵਾਲਾ, ਮੇਰੇ ਕੋਲ ਕੋਈ ਇਹੋ ਜਿਹੀ ਜੁਡੀਸ਼ਰੀ ਪਾਵਰ ਨਹੀਂ ਹੈਗੀ ਕਿ ਮੈਂ ਕਿਸੇ ਨੂੰ ਚੋਰ ਜਾਂ ਕਿਸੇ ਨੂੰ ਸਾਧ ਕਹਿ ਸਕਾਂ। ਜਿਸ ਬੰਦੇ ਦਾ, ਜਿਸ ਨਾਲ ਜਿੱਦਾਂ ਦਾ ਤਜਰਬਾ ਰਹਿੰਦਾ ਉਹਨੂੰ ਉੱਦਾਂ ਦਾ ਲੱਗਦਾ, ਬਟ ਐਨੀਵੇਸ ਉਹ 'ਚ ਕਿਤੇ ਨਾ ਕਿਤੇ ਗਲਤੀ ਤੁਹਾਡੀ ਆਪਦੀ ਵੀ ਹੋਏਗੀ। ਤੁਸੀਂ ਵੀ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਦੇ ਲਾਲਚ ਵਿੱਚ ਆ ਕੇ ਉਸ ਬੰਦੇ ਕੋਲ ਚਲ ਗਏ ਹੋਵੋਗੇ, ਵੀਜ਼ਾ ਰਿਫਿਊਜ਼ ਹੋ ਗਿਆ, ਹੁਣ ਤੁਸੀਂ ਅੱਜ ਨੂੰ ਠੱਗ ਕਹਿ ਰਹੇ ਹੋ, ਅਤੇ ਜੇ ਵੀਜ਼ਾ ਲੱਗ ਗਿਆ ਹੁੰਦਾ ਤੁਸੀਂ ਉਹਨੂੰ ਰੱਬ ਕਹਿਣਾ ਸੀਗਾ। ਚਲੋ, ਐਨੀਵੇਜ਼ ਆਪਣੀ ਵੀ ਕਿਤੇ ਨਾ ਕਿਤੇ ਗਲਤੀ ਹੁੰਦੀ ਦੋਸਤ,
ਆਪ ਨੂੰ ਵੀ ਸਮਝਣ ਦੀ ਲੋੜ ਆ ਕਿ ਮੈਂ ਕਿਸ ਲਾਲਚ ਦੇ ਨਾਲ ਉਸ ਬੰਦੇ ਕੋਲ ਜਾ ਰਿਹਾ। ਐਨੀਵੇਜ਼ ਵੈਲੀ ਸੰਧੂ, ਜੇ ਤੁਸੀਂ ਆਪਣਾ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਮੇਰੇ ਨਾਲ ਸਲਾਹ ਮਸ਼ਵਰਾ ਕਰ ਸਕਦੇ ਹੋ। ਐਂਡ ਆਈ ਹੋਪ ਕਿ ਮੈਂ ਤੁਹਾਨੂੰ ਇੱਕ ਚੰਗੀ ਇਮਾਨਦਾਰੀ ਦੀ ਨਾਲ ਸੱਚੀ ਸੁੱਚੀ ਸਲਾਹ ਦੇਵਾਂ। ਪਰਮਜੀਤ ਸਿੰਘ ਸੈਣੀ ਕਹਿੰਦੇ ਜੀ, ਆਰ ਐਸ ਗਲੋਬਲ ਇਜ਼ ਨੰਬਰ 1 ਆਲ ਓਵਰ ਦ ਵਰਲਡ, ਆਈ ਆਲਰੇਡੀ ਅਪਲਾਈ ਫੋਰ ਜਪਾਨ ਵੀਜ਼ਾ ਫਰੋਮ ਆਰ ਐਸ ਗਲੋਬਲ। ਬਹੁਤ ਵਧੀਆ ਤੁਸੀਂ ਜੋਬ ਕਰਦੇ ਜੇ। ਆਈ ਐਮ ਪਰਮਜੀਤ ਸਰ ਜੀ, ਤੁਹਾਨੂੰ ਮਿਲਿਆ ਸੀ ਪਰਸੋਂ ਜੀ। ਥੈਂਕ ਯੂ ਜੀ, ਥੈਂਕ ਯੂ ਮੇਰੇ ਦੋਸਤ, ਥੈਂਕ ਯੂ ਸੋ ਵੈਰੀ ਮੱਚ, ਥੈਂਕ ਯੂ ਫੋਰ ਯੂ ਐਪਰੀਸੀਏਸ਼ਨ ਵਰਡ। ਜੇ ਤੁਹਾਨੂੰ ਸਾਡੀ ਸਰਵਿਸ ਚੰਗੀ ਲੱਗੀ, ਸ਼ੁਕਰ ਹੈ। ਪਲੀਜ਼ ਹੋਰਨਾਂ ਲੋਕਾਂ ਤੱਕ ਸੁਨੇਹਾ ਜ਼ਰੂਰ ਪਹੁੰਚਾਓ ਕਿ ਅਸੀਂ ਵੀ ਚੰਗਾ ਕੰਮ ਕਰਦੇ ਹਾਂ। ਅਸੀਂ ਉਹਨਾਂ ਠੱਗ ਲੋਕਾਂ ਦੀ ਲਾਈਨ 'ਚ ਨਹੀਂ ਹੈ ਜੋ ਲੋਕਾਂ ਨੂੰ ਠੱਗਣ ਦਾ ਧੰਦਾ ਕਰਦੇ ਨੇ, ਅਸੀਂ ਚੰਗੀ ਸਰਵਿਸ ਦੇਣ ਦੀ ਲਾਈਨ ਵਿੱਚ। ਥੈਂਕ ਯੂ ਪਰਮਜੀਤ ਸੈਣੀ ਜੀ, ਥੈਂਕ ਯੂ। ਸੁਖਦੀਪ ਸੰਧੂ ਕਹਿੰਦੇ ਆ ਗਿਆ ਵੀਜ਼ਾ, ਪੁੱਛ ਲਓ ਜੀ ਇਹਨਾਂ ਨੂੰ, ਹੁਣ ਵੀਜ਼ਾ ਆ ਕਿ ਨਹੀਂ ਆਇਆ ਤਾਂ ਮੈਨੂੰ ਪਤਾ ਨਹੀਂ ਹਾਲੇ। ਸਰ ਸਾਨੂੰ ਕਦੋਂ ਰਿਪਲਾਈ? ਮੈਂ ਕਰ ਚੁੱਕਾ ਰਿਪਲਾਈ ਜੀ, ਤੁਸੀਂ ਮੈਸੇਜ ਸ਼ਾਇਦ ਫਟਾਫਟ ਕਰ ਰਹੇ ਸੀ, ਰਿਪਲਾਈ ਮੈਂ ਸਭ ਨੂੰ ਕਰ ਚੁੱਕਾ ਹਾਂ। ਸੁਖਦੀਪ ਸਿੰਘ ਸੰਧੂ ਦਾ ਅਗਲਾ ਸਵਾਲ ਹੈ, ਸਰ ਮੈਂ ਅੰਮ੍ਰਿਤਸਰ ਤੋਂ ਹਾਂ, ਮੇਰੀ ਪੁੱਛ ਲਿਆ ਸਵਾਲ ਤੁਸੀਂ ਯਾਰ, ਮੈਂ 2 ਵਾਰ ਜਵਾਬ ਦੇ ਚੁੱਕਾ। ਗੌਰਵ ਵਰਮਾ ਸਰ, ਬਲੈਕ ਟਰਬਨ ਵਿੱਚ ਔਸਮ ਲੱਗ ਰਹੇ ਹੋ। ਥੈਂਕ ਯੂ ਜੀ, ਥੈਂਕ ਯੂ ਗੌਰਵ ਵਰਮਾ ਜੀ। ਗੱਲਾਂ ਨਹੀਂ ਚੰਗੀਆਂ ਲੱਗੀਆਂ, ਸਿਰਫ ਟਰਬਨ ਚੰਗੀ ਲੱਗੀ ਯਾਰ। ਮੈਂ ਗੱਲਾਂ ਚੰਗੀਆਂ ਕਰਨ ਲਈ ਮਸ਼ਹੂਰ ਹਾਂ, ਟਰਬਨ ਲਈ ਤਾਂ ਚਲੋ ਹੈਗਾ ਹੈਗਾ ਹੀ ਹੈ। ਵੈਲੀ ਸੰਧੂ ਜੀ, ਜ਼ਿਆਦਾ ਹੀ ਕਲਪੇ ਲੱਗਦੇ ਹੋ ਕਿਸੇ ਇਨਸਾਨ ਤੋਂ। ਚਲੋ ਐਨੀਵੇਸ, ਕੋਈ ਗੱਲ ਨਹੀਂ, ਦਿਲ ਵੱਡਾ ਰੱਖੋ ਆਪਣਾ। ਇੱਕ ਵਾਰ ਗਲਤੀ ਨਾਲ ਕੋਈ ਡਿਸੀਜਨ ਲਿਆ ਗਿਆ, ਹੁਣ ਦੁਬਾਰਾ ਉਸ ਗਲਤੀ ਤੋਂ ਸਿੱਖਣ ਦੀ ਕੋਸ਼ਿਸ਼ ਕਰੋ ਔਰ ਚੰਗੇ ਤਰੀਕੇ ਨਾਲ ਆਪਣਾ ਵੀਜ਼ਾ ਅਪਲਾਈ ਕਰਨ ਦੀ ਕੋਸ਼ਿਸ਼ ਕਰੋ। ਹਨੀ ਟੰਡ, ਹੈਲੋ ਸਰ, ਹੈਲੋ ਜੀ, ਆਸਟ੍ਰੇਲੀਆ ਟੂਰਿਸਟ ਵੀਜ਼ਾ ਗੱਗਾ ਨੰਬਰਦਾਰ, ਸਪੋਂਸਰਸ਼ਿਪ ਹੈਗੀ ਹੈ, 2 ਸਾਲ ਦੀ ਇਨਕਮ ਪਰੂਫ ਔਰ ਬੈਂਕ ਸਟੇਟਮੈਂਟਸ ਨਾਲ ਲਗਾ ਕੇ ਆਪਣਾ ਵੀਜ਼ਾ ਅਪਲਾਈ ਕਰ ਸਕਦੇ ਹੋ। ਵੀਰੇ 4 ਜੁਲਾਈ ਨੂੰ ਅਪਲਾਈ ਕੀਤਾ ਸੀ, ਆ ਜਾਣਾ ਵੀਰੇ ਵੀਜ਼ਾ, ਜਨਵਰੀ ਟੇਕ ਲਿਆ ਹੈ, ਲੈਂਗੁਏਜ ਸਿੱਖਣ ਲਈ ਚੰਡੀਗੜ੍ਹ ਜਾਣਾ 2-3 ਮਹੀਨੇ ਲਈ। ਓਕੇ, ਸੋ ਪਰਮਜੀਤ ਸਿੰਘ ਦਾ ਹਾਲੇ ਵੀਜ਼ਾ ਨਹੀਂ ਜਿਹਾ ਹੈ, ਜੁਲਾਈ ਵਿੱਚ ਹਾਲੇ ਹੁਣ ਅਪਲਾਈ ਕੀਤਾ ਉਹਨੇ, ਇਹਨਾਂ ਨੇ ਜਨਵਰੀ ਇਨਟੇਕ ਹੈ। ਸੋ ਹੋਪਫੁਲੀ ਇਸ ਪਰਮਜੀਤ ਸਿੰਘ ਸੈਣੀ ਦਾ ਅਸੀਂ ਜਨਵਰੀ 'ਚ ਵੀਜ਼ਾ ਅਪਲੋਡ ਕਰ ਦਿਆਂਗੇ, ਅਤੇ ਜਿਨ੍ਹਾਂ ਨੂੰ ਵੀਜ਼ੇ ਦੀ ਵੇਟ ਸੀ ਉਹ ਵੇਖ ਲੈਣ। ਥੈਂਕ ਯੂ ਪਰਮਜੀਤ, ਥੈਂਕ ਯੂ ਮੇਰੇ ਵੀਰ। ਕੀ ਹਾਲ ਆ ਸਰ ਜੀ? ਵਧੀਆ ਜੀ, ਕੀ ਹਾਲ ਕੈਨੇਡਾ 'ਚ? ਕੀ ਆ ਕੈਨੇਡਾ 'ਚ? ਕੁਝ ਨਹੀਂ, ਸਮਨਪ੍ਰੀਤ ਵੜਾਇਆ 'ਚ ਲੱਗਦਾ, ਕੈਨੇਡਾ ਤੋਂ ਬੜੇ ਕਲਪੇ ਦੁਖੀ ਹੋ। ਚਲੋ ਲੋਕਾਂ ਨੂੰ ਸੱਚਾਈ ਦੱਸ ਦਿਓ ਕੈਨੇਡਾ ਦੀ, ਤਾਂ ਕਿ ਬਾਕੀ ਲੋਕ ਫਿਰ ਅਵੇਅਰ ਹੋ ਸਕਣ, ਉਹ ਆਪਣਾ ਸਮਾਂ ਖਰਾਬ ਨਾ ਕਰਨ। ਸਰ 2017 +2 ਪਾਸ ਆਊਟ, ਓਵਰਆਲ 6 ਬੈਂਡ ਐਂਡ 5.5 in 2 ਮੋਡਿਊਲਸ, ਕਿਹੜੀ ਕੰਟਰੀ ਦਾ ਅਪਲਾਈ ਕਰਨਾ ਚਾਹੁੰਦੇ ਹੋ? ਜੇ ਕੈਨੇਡਾ ਕਰਨਾ ਚਾਹੁੰਦੇ ਹੋ ਬੈਟਰ ਹੈ ਕਿ ਆਈਲਟਸ ਇੰਪਰੂਵ ਕਰ ਲਓ। ਅਗਰ ਆਸਟ੍ਰੇਲੀਆ ਕਰਨਾ ਚਾਹੁੰਦੇ ਹੋ, ਨਿਊਜ਼ੀਲੈਂਡ ਕਰਨਾ ਚਾਹੁੰਦੇ ਹੋ, ਯੂਕੇ ਕਰਨਾ ਚਾਹੁੰਦੇ ਹੋ, US ਕਰਨਾ ਚਾਹੁੰਦੇ ਹੋ, ਤੁਸੀਂ ਐਲੀਜੀਬਲ ਹੋ। ਸਰ ਦੱਸੋ ਪਲੀਜ਼। ਪੁਸ਼ਪਿੰਦਰ ਮਾਨ, ਪੁਸ਼ਪਿੰਦਰ ਮਾਨ ਦਾ ਕੀ ਸਵਾਲ ਸੀ? ਪੁਸ਼ਪਿੰਦਰ, ਮੈਂ ਤੁਹਾਨੂੰ ਜਵਾਬ ਆਈ ਥਿੰਕ ਦੇ ਚੁੱਕਾ, ਤੁਸੀਂ ਬਾਅਦ 'ਚ ਫਿਰ ਦੁਬਾਰਾ ਪੁੱਛ ਲਿਆ ਮੈਨੂੰ, ਜਵਾਬ ਮੈਂ ਸਰ ਨੂੰ ਦੇ ਚੁੱਕਾ ਸੀ। ਜਸਬੀਰ ਢਿੱਲੋਂ, ਸਰ ਮੈਂ ਪਰਸਨ ਅਤੇ ਮੈਂ ਪ੍ਰੈਜੈਂਟ 'ਚ ਦੁਬਈ ਵਰਕ ਕਰ ਰਿਹਾ ਐਜ਼ ਅ ਟਰੱਕ ਡਰਾਈਵਰ, ਵੈਰੀ ਗੁੱਡ, 4 ਈਅਰ ਐਕਸਪੀਰੀਅੰਸ ਐਂਡ 5 ਬੈਂਡ ਇਨ ਆਇਲਸ। ਸਰ ਕੈਨੇਡਾ ਦਾ ਵਰਕ ਪਰਮਿਟ ਦਾ ਕੀ ਪ੍ਰੋਸੈਸ ਹੈ? ਸਰ ਮੈਂ ਕੈਨੇਡਾ ਦਾ ਵਰਕ ਪਰਮਿਟ ਡੀਲ ਨਹੀਂ ਕਰਦਾ, ਮੇਰੀ ਇਮੀਗ੍ਰੇਸ਼ਨ ਲੋਇਰ ਦੀ ਟੀਮ ਹੈ, ਮੇਰੇ ਬੀਸੀ ਸਾਗਾ ਆਫਿਸ, ICCRC ਮੈਂਬਰ ਨੇ ਉਹ। ਤੁਸੀਂ ਆਪਣਾ CV ਸਾਨੂੰ ਸੈਂਡ ਕਰ ਦਿਓ, ਮੈਂ ਕੈਨੇਡਾ ਆਫਿਸ ਨੂੰ ਸੈਂਡ ਕਰ ਦਾਂਗਾ, ਦੇ ਵਿਲ ਕੰਟੈਕਟ ਯੂ ਅਪ, ਉਹ ਤੁਹਾਨੂੰ ਫਰਦਰ ਪ੍ਰੋਸੈਸ ਦੱਸ ਦੇਣਗੇ ਕਿ PR ਦਾ ਦੁਬਈ ਤੋਂ ਕੀ ਪ੍ਰੋਸੈਸ ਹੈ, ਤੁਹਾਨੂੰ ਇੰਡੀਆ ਦੀ ਲੋੜ ਨਹੀਂ। ਤੁਹਾਡੀ ਐਲੀਜੀਬਿਲਟੀ ਜੋ ਤੁਹਾਡੀ ਮਿਨੀਮਮ ਹੈ 4.5 ਬੈਂਡ ਦੀ, ਉਹ ਤੁਹਾਡੇ 5 ਬੈਂਡ ਹੈ ਜਨਰਲ 'ਚੋਂ, ਬਿਲਕੁਲ ਯੂ ਆਰ ਐਲੀਜੀਬਲ। 2 ਸਾਲ ਦਾ ਐਕਸਪੀਰੀਅੰਸ ਚਾਹੀਦਾ, ਤੁਹਾਡੇ ਕੋਲ 4 ਸਾਲ ਦਾ ਹੈ, ਤਾਂ ਡੈਫੀਨੇਟਲੀ ਤੁਸੀਂ ਕੈਨੇਡਾ ਮੂਵ ਕਰ ਸਕਦੇ ਹੋ, ਪੱਕੇ ਤੌਰ 'ਤੇ PR ਲਈ ਅਪਲਾਈ ਕਰ ਸਕਦੇ ਹੋ। ਤੁਸੀਂ ਆਪਣਾ ਅਪਡੇਟਡ CV ਮੈਨੂੰ ਮੇਲ ਕਰ ਦਿਓ, inquiry@rsglobal.com ਤੇ, ਜਾਂ ਫਿਰ ਮੇਰੀ ਆਪਣੀ ID ਲੈ ਲਓ, rahi@rsglobalimmigration.com। ਸੋ rahi@rsglobalimmigration.com 'ਤੇ ਤੁਸੀਂ ਮੈਨੂੰ ਆਪਣਾ CV ਸੈਂਡ ਕਰ ਦਿਓ, ਮੇਰੀ ਟੀਮ ਤੁਹਾਨੂੰ 24 to 48 hours ਵਿੱਚ ਕੰਟੈਕਟ ਕਰੇਗੀ, ਦੱਸੇਗੀ ਕਿ ਤੁਹਾਡੀ ਐਲੀਜੀਬਿਲਟੀ ਬਣਦੀ ਹੈ ਜਾਂ ਨਹੀਂ ਬਣਦੀ। ਵੈਸੇ ਐਲੀਜੀਬਿਲਟੀ ਤੁਹਾਡੀ ਬਣ ਰਹੀ ਹੈ ਜੋ ਮੈਂ ਪ੍ਰੋਫਾਈਲ ਤੁਹਾਡੀ ਦੇਖ ਪਾ ਰਿਹਾ। ਜਸ ਹਰੀਕਾ ਕਹਿੰਦੇ ਨੇ, ਸਰ ਆਈ ਹੈਵ ਡਨ ਐਡਵਾਂਸ ਡਿਪਲੋਮਾ ਇਨ ਹੋਸਪਿਟੈਲਿਟੀ ਐਂਡ ਟੂਰਿਜ਼ਮ ਮੈਨੇਜਮੈਂਟ ਫਰੋਮ ਸਿੰਗਾਪੁਰ, ਓਕੇ, ਜਨਵਰੀ 2019, ਗੋਟ 6.5 PT 6 in each, ਵੈਰੀ ਗੁੱਡ ਪ੍ਰੋਫਾਈਲ। ਔਨ ਦਾ ਬੇਸਿਸ ਆਫ ਡਿਪਲੋਮਾ ਵਿਚ ਯੂ ਹੈਵ ਡਨ ਫਰੋਮ ਸਿੰਗਾਪੁਰ, ਯੂ ਕੈਨ ਅਪਲਾਈ ਟੂ ਕੈਨੇਡਾ ਫੋਰ ਯੂਅਰ ਐਡਵਾਂਸ ਡਿਪਲੋਮਾ ਔਰ ਫਰਦਰ ਡਿਪਲੋਮਾ, ਬਿਕੋਜ਼ ਯੂ ਹੈਵ 6 ਬੈਂਡਸ ਇਨ ਈਚ ਮੋਡਿਊਲ, ਸੋ ਯੂ ਕੈਨ ਅਪਲਾਈ ਅੰਡਰ SDS ਕੈਟੇਗਰੀ। ਤੋ ਜਸ ਹਰੀਕਾ ਜੀ, ਡੋਂਟ ਵੇਸਟ ਯੂਰ ਟਾਈਮ, ਇਟਸ ਟਾਈਮ ਟੂ ਟੇਕ ਐਕਸ਼ਨ ਨਾਓ, ਕੱਲ੍ਹ ਨੂੰ ਜਲੰਧਰ ਆਫਿਸ ਆ ਕੇ ਆਪਣਾ ਕੇਸ ਸ਼ੁਰੂ ਕਰੋ। ਆਈ ਹੋਪ ਕਿ ਤੁਹਾਡਾ 100% ਵੀਜ਼ਾ ਲੱਗੇਗਾ, ਕਿਉਂਕਿ ਸਾਡਾ ਸਕਸੈਸ ਰੇਟ 100% ਆ ਜਿਹਨਾਂ ਬੱਚਿਆਂ ਦੇ 6 ਬੈਂਡ ਈਚ ਮੋਡਿਊਲ ਹੈ। ਡਾਇਮੰਡ ਜੱਟ, ਵਾਹ ਜੀ ਵਾਹ, ਇੱਕ ਤਾਂ ਆਈਡੀਆ ਦੇ ਨਾਮ ਬੜੇ ਖਤਰਨਾਕ ਰੱਖੇ ਹੁੰਦੇ, ਡਾਇਮੰਡ ਜੱਟ, ਵਾਹਿਗੁਰੂ ਵਾਹਿਗੁਰੂ। ਸਰ 2017 +2 ਪਾਸ ਆਊਟ ਵਿਦ 78%, ਓਕੇ, ਆਇਲਸ ਨਹੀਂ ਕੀਤਾ ਤਾਂ ਫਿਰ UK ਕਰ ਸਕਦੇ ਹੋ, ਅਗਰ ਨੰਬਰ 60% ਹੈਗੇ ਇੰਗਲਿਸ਼ੋਂ ਤਾਂ ਮੋਰ ਦੈਨ ਵੈਲਕਮ, ਅਗਰ ਕੈਨੇਡਾ ਜਾਣਾ ਚਾਹੋ, ਆਸਟ੍ਰੇਲੀਆ ਜਾਣਾ, ਨੀਡ 6 ਬੈਂਡਸ। ਅੱਛਾ, ਓਵਰਆਲ 6.5 ਬਣ ਇੰਟਰਵਿਊ ਮੋਡਿਊਲ ਕਰ ਸਕਦੇ ਹੋ ਕੈਨੇਡਾ ਅਪਲਾਈ, ਬਟ ਵੀਜ਼ਾ ਚਾਂਸਸ 70-80% ਹੈ। ਅਗਰ ਵੀਜ਼ਾ ਚਾਂਸਸ 100% ਰੱਖਣਾ ਚਾਹੁੰਦੇ ਹੋ ਤਾਂ UK ਅਪਲਾਈ ਕਰ ਲਓ, ਕਿਉਂਕਿ UK 'ਚ ਬਿਨਾਂ ਆਇਲਸ ਤੋਂ ਵੀ ਹੋ ਸਕਦਾ ਹੈ, ਜੇ 6 ਬੈਂਡ ਓਵਰਆਲ 5.5 ਈਚ ਹੈ ਫਿਰ ਤਾਂ ਬੜਾ ਵਧੀਆ ਚਾਂਸ ਹੈ।
12वीं 2017 बैंड साढ़े पांच ओवर। न्यूजीलैंड अप्लाई कर सकते हो पुष्पिंदर मान जी, या फिर लाटवी अप्लाई कर सकते हो, या फिर जापान अप्लाई कर सकते हो, या फिर साउथ कोरिया अप्लाई कर सकते हो। यह जी ऑप्शन साढ़े को अवेलेबल है तो जो तुम साढ़े बैंड के उत्ते वीज़ा अप्लाई करना चाहते हो। स्कॉलरशिप के बारे में बताओ प्लीज़। गौरव गुप्ता जी प्रोफाइल दस दो, मैं स्कॉलरशिप बारे फिर दस पाऊंगा। कुड यू सजेस्ट अबाउट स्कॉलरशिप फॉर जापान? जापान से स्कॉलरशिप फिलहाल साढ़े को नहीं हैगी, लास्ट ईयर सी बट फिलहाल स्कॉलरशिप वाले कॉलेज साढ़े को इस टाइम नहीं है अवेलेबल कोई। जसविंदर शर्मा आत्री नॉर्वे कर दियो सर, स्टडी वीज़ा बिल्कुल कर दे रही, साढ़े पाँच तो छः बैंड की रिक्वायरमेंट है यूनिवर्सिटी की, तुम फरदर जनवरी डे के लिए अपलाई कर सकते हो। साहिल बेदी मेलबर्न च कॉलेज मिल सकता है ओवरऑल छः बैंड से? बिल्कुल मिल सकता जी, तकरीबन साढ़े को तीन योजे कॉलेज मेलबर्न के है, चार कॉलेज सिडनी है, तो जिन्हें तुम ओवरऑल छः बैंड डिग्री भी लै सकते हो। लवजीत सिंह कह रहे जी प्रोसैसिंग पहला कि आफ्टर वीज़ा आपकी? नहीं, साड़ी फीस बड़ी प्रोसैसिंग फीस असी पहले लई दी है, जो स्पैशली ऑस्ट्रेलिया की गल करा या कैनेडा की गल करा उस पहला होंगी है, बाकी बहुत सारी कंट्रीज जिन्हें सिंगापुर है या लिथुआनिया है या बहुत सारी कंट्री साड़ी फीस वीज़ा लगन तो बाद होंगी है, कई फीस वीज़ा लगन तो पहला सी। इट ऑल डिपेंड अपॉन योर केस एंड कंट्री टू कंट्री। आके सलाह मशवरा कर लियो, चंगी लगे सलाह तो अपलाई कर लियो, नहीं तो होर ऑप्शन तक बथेरिया हो सकती हैं। बारहवीं की है सॉफ्टवेयर डिवेलपमेंट का कोर्स हो जाएगा, जो नॉन मेडिकल पढ़े हो प्लस टू तो बिल्कुल सॉफ्टवेयर मैनेजमेंट डिवेलपमेंट का कोर्स मिल जाएगा पुष्पिंदर मान जी। तुम जसविंदर शर्मा तो नॉर्वे स्टडी वीज़ा करते जी करते हैं सर, ऑस्ट्रेलिया अपलाई करना ओवरऑल साढ़े छे छः बैंड ही चाहिए ने, ग्रेजुएशन चाहिए स्टूडेंट की, सर्ट परसन नंबर चाहिए, फिर स्पाउस अपलाई कर सकते हो ऑस्ट्रेलिया। सैम अहूजा सर नैनी वीज़ा विद स्पाउस हों? नहीं, स्पाउस नहीं हों, सिंगल हों, बट वैसे भी नैनी वीज़े की अच्छा सक्सैस बहुत वधिया नहीं है, तो सिंगल अपलाई करो ज़्यादा बैटर। मोहम्मद मदनी मैट्रिक के बाद कौन सी फील्ड चूज़ करनी चाहिए कैनेडा और ऑस्ट्रेलिया स्कॉलरशिप के लिए, मेडिकल और इंजीनियरिंग? बैटर टू चूज़ नॉन मेडिकल जे तुम फिजिक केमिस्ट्री मैथमेटिक्स पढ़ते हो, क्योंकि नॉन मेडिकल वाले स्टूडेंट्स ही बहुत सारी ऑप्शन अवेलेबल होंगे ने स्कॉलरशिप लिए भी एंड चंगे कोर्स लिए भी। सो बैटर जिस बच्चे प्लस दसवीं तो बाद गाइड कर रहे हो सब्जेक्ट रखने लिए उन्होंने नॉन मेडिकल की गाइडेंस दो, बट जे वह इंटरस्ट मैथमैटिक्स फिजिक केमिस्ट्री है तो जो इंटरस्ट नहीं है केवल माँ प्यो के प्रैशर से उन्होंने इंजीनियर बनाने की कोशिश ना करो, नहीं तो हाल फिर उही होएगा जो थ्री एडिड मूवी रैंचो के दोस्त हों, ठीक है। सो बच्चे उस पास पाओ जिस पास आपका इंटरस्ट है। नवजोत सिद्धू कैनेडा ओपन वर्क परमिट के इंटरव्यू हो गए बट डिसीजन नहीं आया जी, वेट कर लो जी 15 तो 20 दिन लगन गए डिसीजन इंटरव्यू होने तो बाद। जसविंदर शर्मा नॉर्वे करते जी, बिल्कुल करते जी, नॉर्वे की सलाह लिए मशवरा करना चाहते ने, नंबर दिता इन्होंने 95016 18 500, इस नंबर पर कॉल तुम आ जाएगी जी। पर गल है कि साढ़े तो अलावा होर कई लोगों की तुम कॉल आई नहीं, जिन्होंने मेरा एजेंटा ने जो कंसल्टेंट्स ने मेरा वीडियो देखना उन्होंने तुम कॉल आ जाए, बट चलो एनीवेज रब सब का भला करे। मिशू कैले सर जापान वीज़ा लैंगुएज कोर्स? बिल्कुल जी, एक साल का लैंगुएज कोर्स में जापान असं बच्चों इनरोल करते हैं फॉर द जनवरी इनटेक। जसवीर शर्मा अत्री थैंक यू वीर जी, थैंक यू। इंद्र चौहान ऑस्ट्रेलिया लैंगुएज कोर्स किन्ने देर का होंगे? ऑस्ट्रेलिया लैंगुएज कोर्स नहीं, उन्होंने एली कोर्स कहते हैं, उस 10 हफ्ते तो उपर अगर एली कोर्स लगता है तो उस वीज़ा चांसिस बहुत ज़्यादा घट जाते हैं, सो कोशिश करो कि 10 हफ्ते उपर एली कोर्स ना लगा हो। सो एक अनाउंसमेंट उन्होंने नर्सिस भी जिन्होंने GNM या BSc नर्सिंग की अपने स्पाउस ना लैके जाना चाहते हैं, वर्क परमिट से एक हफ्ते ऑफरट मिलेगी, एक साल का प्रोफेसनल नर्सिंग का डिप्लोमा है ब्रिस्बेन के, सॉरी मेलबर्न के, सिडनी और पर्थ के। $10,000 सेमेस्टर की फीस है, केवल एक साल की फीस भरनी है, केवल एक सेमेस्टर फीस पहले भर के CEO लैटर ले जा सकती है, स्पाउस नाल जा सकता है, फंडस भी ये तुम नवे भी एक्सैप्ट करा सकते हो अगर तुहाडे को जस्टिफिकेशन के प्रूफ है, एंड स्पाउस नाल वर्क परमिट से जाएगा, एंड 20 साल का गैप 20 साल का जॉब एक्सपीरियंस एक्सैप्टेबल है जो तुम GNM या BSc नर्सिंग की है। सो सितंबर इनटेक लिए 25 जुलाई लास्ट डेट आ गया, तुम ऑस्ट्रेलिया पढ़ के नर्सिंग प्रोफाइल में 1.5 साल तो लैके 2 साल के PR लेना चाहते हो तो RS कोल के जलंधर मोहाली नवांशहर दफ्तर संपर्क किया जा सकता। अज लई धन्यवाद सारा जिन्होंने वीडियो शेयर की, वीडियो देखी, कमेंट किए, थैंक यू सो वेरी मच। नैक्सट वीक एक नवे टॉपिक लैके फिर तुहाडे रूबरू होऊंगा मंडे वाले दिन 4 to 5। काइंडली वीडियो अगर लोगों तक शेयर वध-वध कर दिओ ताकि पंजाब च एक चंगी आवाज़ फैलाई जा सके। धन्यवाद सारा, थैंक यू सो वेरी मच, बाय बाय, टेक केयर, सत श्री अकाल।